ਮੇਰਾ ਬਾਪ ਨੇ ਹੱਥ ਜੋੜੇ ਭਾਜੀ ਇਹ ਬੰਦੇ ਗਾੜੀ, ਮੈਨੂੰ ਅੱਜ ਵੀ ਯਾਦ ਹੁੰਦਾ ਜਦੋਂ ਐਂ ਕਰਕੇ ਭਾਜੀ ਹੱਥ ਜੋੜੇ ਨਾ ਤੇ ਗਾੜੀ ਮੇਰਾ ਵੀ ਰੋਣ ਨਿਕਲਦਾ ਸੀ। ਕਹਿੰਦਾ ਕਿ ਸਾਡੇ ਪੈਸੇ ਦੇ ਦੇ, ਮਿਹਨਤ ਆ ਤੇਰੇ ਗਾੜੀ। ਇਹ ਬੰਦੇ ਨੇ 1 ਮਿੰਟ ਨਹੀਂ ਭਾਜੀ ਉਹ ਟਾਈਮ ਖੜਿਆ ਹੋਣਾ, 1 ਮਿੰਟ ਵੀ ਕੀ ਹੁੰਦਾ। ਅੱਗੇ ਸਗੋਂ ਇਹ ਮੁੱਛਾਂ ਦੇ ਹੱਥ ਫੇਰ ਕੇ ਕਹਿੰਦਾ ਹੁਣ ਆਕੜ ਨਿਕਲ ਗਈ। ਭਾਜੀ ਆਕੜ ਕਾਹਦੀ, ਜਿਹੜਾ ਬੰਦਾ ਪਹਿਲਾਂ ਹੀ ਮਰਿਆ ਹੋਇਆ। ਉਹਦੀ ਆਕੜ ਕਾਹਦੀ ਹੈ ਭਾਜੀ, ਅਸੀਂ ਤਾਂ ਜੋ ਹੈਗਾ ਵੇਚ ਵੱਟ ਕੇ ਭਾਜੀ ਲਾ ਦਿੱਤਾ। ਮੇਰੇ ਤੇ ਭਾਜੀ ਪਹਿਲਾਂ ਦਾਜ ਵਾਲਾ ਪਰਚਾ ਕਰਵਾਇਆ ਇਹਨਾਂ ਨੇ। ਹਾਂਜੀ ਕੰਪਲੇਂਟ ਪਾਈ ਭਾਜੀ। ਉਹ ਤਾਂ ਮੱਲਾਂ ਵਾਲੇ SI ਚੰਗੇ ਸੀ, ਉਹ ਕਹਿੰਦੇ ਕਿ ਬਣਦਾ ਨਹੀਂ, ਕੁੜੀ ਤਾਂ ਬਾਹਰ ਬਲਕਿ ਭੇਜੀ ਹੈ ਇਹਨਾਂ ਨੇ। ਤੁਸੀਂ ਮਤਲਬ ਕਿ ਸਿਆਣੇ ਹੋ ਤੇ ਸਾਰੇ ਪੈਸੇ ਲਾ ਕੇ ਉਹ ਬਹਿ ਗਿਆ, ਉਲਟ ਕਿਵੇਂ ਕਰ ਦਈਏ ਪਰਚਾ। ਇਹ ਬੰਦਿਆਂ ਨੇ ਭਾਜੀ ਮੈਨੂੰ ਕਦੀ ਥਾਣੇ ਚ ਕਵਾੜਾ ਭਾਜੀ, ਇੰਨਾ ਕੁ ਟੌਰਚਰ ਕਰਿਆ ਬਹੁਤ ਜ਼ਿਆਦਾ, ਕੋਈ ਕਸਰ ਨਹੀਂ ਭਾਜੀ ਛੱਡੀ ਹੈ ਨਾ। ਉਹ ਟਾਈਮ ਰੋਟੀ ਦਾ ਹੁੰਦਾ ਜੀ, ਉਹ ਟਾਈਮ ਸਾਡੇ ਘਰੇ ਪੁਲਿਸ ਦਾ ਹੁੰਦਾ। ਦਿਹਾੜੀ 3 ਵਾਰ ਭਾਈ ਪੁਲਿਸ ਪੈਂਦੀ ਰਹੀ। ਮੇਰੇ ਪਿੰਡੋਂ ਪੁੱਛ ਸਕਦੇ ਆ 20 ਕਤਲ ਕੀਤੇ ਹੋਣ ਨਾ ਬੰਦੇ ਨੇ, ਉਹਦੇ ਘਰੇ ਵੀ ਇੰਨੀ ਪੁਲਿਸ ਨਹੀਂ ਜਾਂਦੀ ਜਿੰਨੀ ਮੇਰੇ ਘਰੇ ਆਉਂਦੀ ਰਹੀ ਭਾਜੀ। ਸਾਡਾ ਝੋਨਾ ਭਾਜੀ ਸੁੱਕ ਗਿਆ ਪਾਣੀ ਤੋਂ ਬਿਨਾਂ, ਠੇਕੇ ਤੇ ਪੈਲੀ ਲਈ ਸੀ, ਚੱਲ ਮਾੜੀ ਚੰਗੀ ਭਾਜੀ, ਉਹ ਵੀ ਭਾਜੀ ਸੱਤਿਆਨਾਸ਼ ਇਹ ਬੰਦਿਆਂ ਨੇ ਕਰਵਾਇਆ। ਕੋਈ ਕਸਰ ਨਹੀਂ ਭਾਜੀ ਛੱਡੀ ਕਿਸੇ ਬੰਦੇ, ਜਿਹੜਾ ਥੱਲੇ ਨਹੀਂ ਲਾਇਆ ਇਹਨਾਂ ਨੇ। ਅੱਛਾ ਮੈਂ ਤਾਂ ਟਾਈਮ ਪਾਸ ਵਾਲਾ ਬੰਦਾ, ਚੰਗੀ ਭਲੀ ਰੋਟੀ ਖਾਣਾ। ਮੈਂ ਤਾਂ ਵਿਆਹ ਕਰਾ ਕੇ ਭਾਈ ਪਛਤਾਈ ਜਾਂਦਾ। ਮੈਂ ਤਾਂ ਨਾ ਪਰਮਾਤਮਾ ਮੌਤ ਦੇ ਦੇਣਾ, ਉਹ ਚੰਗੀ ਸੀ। ਮੈਂ ਹੱਥ ਜੋੜਦਾ ਭਾਈ ਦਰਬਾਰ ਸਾਹਿਬ ਗੜੀ ਐ ਕਰਕੇ, ਪਰਮਾਤਮਾ ਜੇ ਮੈਂ ਮਾੜਾ ਕਰਿਆ ਤੂੰ ਦੇਖਦਾ, ਮੇਰਾ ਕੱਖ ਨਾ ਰਵੇ, ਜੇ ਨਾ ਕਰਿਆ ਇਹਨਾਂ ਦਾ ਕੱਖ ਨਾ ਰਵੇ। 32,60,000 ਰੁਪਇਆ ਲੱਗਿਆ ਵਾ, 2 ਲੱਖ 3 ਘੱਟ ਦੇ ਦੇ, ਬਾਕੀ ਮੋੜ ਦੇ ਉਹਨਾਂ ਦੇ। ਕਹਿੰਦਾ ਕੀ ਕਸੂਰ ਆ, ਤੈਨੂੰ ਵੀ ਪਤਾ ਉਹਨਾਂ ਪੈਸੇ ਲਾਏ ਆ। ਕਹਿੰਦਾ ਹਾਂ ਪਤਾ, ਫੇਕੜੀ ਗੱਲ, ਕੀ ਕਰ ਲੈਣਗੇ। ਕਹਿੰਦਾ ਮੇਰਾ ਕੀ ਫੜ ਲੈਣਗੇ ਅੱਗੇ ਭਾਜੀ। ਚਲੋ ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ, ਉਹ ਬੰਦੇ ਦੀ ਇਹ ਟਿਊਨ ਆ। ਸਾਨੂੰ ਪਤਾ ਅਸੀਂ ਕਿਵੇਂ ਮਨਾਉਣੇ ਆ ਬੰਦੇ ਨੂੰ। ਕਹਿੰਦਾ ਸਾਡਾ 2 ਮਿੰਟਾਂ ਦਾ ਕੰਮ ਆ। ਕਹਿੰਦਾ ਤੈਨੂੰ ਨੂੜ ਕੇ ਨਾ, ਕਹਿੰਦਾ ਤੇ ਪੁੱਠਾ ਤਾਂ ਟੰਗਿਆ, ਕਹਿੰਦਾ ਤੇਰੀ ਮਾਂ ਵੀ ਕਹੂਗੀ ਕਿ ਸਾਈਨ ਕਰ ਦੇ। ਮੈਂ ਕਿਹਾ ਭਾਜੀ ਮੈਨੂੰ ਗੁਨਾਹ ਦੱਸੋ ਕੀ ਆ ਮੇਰਾ। ਮੈਂ ਕਿਹਾ ਮੈਂ ਜੇ ਤੇ ਝੂਠਾ ਵਾ ਫਿਰ ਤਾਂ ਮੈਨੂੰ ਟੰਗ ਦਿਓ, ਦੁੱਖ ਕੋਈ ਨਹੀਂ ਹੈ। ਮੈਂ ਕਿਹਾ ਤੁਸੀਂ ਧੱਕਾ ਕਿਵੇਂ ਕਰੀ ਜਾਂਦੇ ਮੇਰੇ ਨਾਲ। ਮੈਨੂੰ ਕਹਿੰਦਾ ਫੈਸਲਾ ਤੂੰ ਕਰਨਾ ਕਿ ਨਹੀਂ ਕਰਨਾ, ਨੀਚੇ ਥੱਲੇ ਆਣ ਕੇ ਭਾਜੀ। ਉਹ ਬੰਦੇ ਨੇ ਭਾਜੀ ਇੰਨਾ ਕੁ ਟੌਰਚਰ ਕਰਿਆ ਨਾ, ਬਹੁਤ ਜ਼ਿਆਦਾ ਭਾਜੀ। ਮੈਨੂੰ ਉਹਨੇ ਭਾਜੀ ਇੱਥੋਂ ਤੱਕ ਇਹ ਗੱਲ ਕਹਿ ਦਿੱਤੀ ਸੀ, ਕਹਿੰਦਾ ਜੇ ਤੂੰ ਫੈਸਲਾ ਨਾ ਕਰੇਗਾ ਨਾ, ਕਹਿੰਦਾ ਤੇਰੇ ਤੇ ਸਮਾਨ ਪਾ ਕੇ, ਸੰਦ ਪਾ ਕੇ, ਕਹਿੰਦਾ ਐਸਾ ਤੈਨੂੰ ਧੱਕੂਗਾ ਸਾਰੀ ਜ਼ਿੰਦਗੀ ਯਾਦ ਕਰੇਗਾ ਭਾਜੀ। ਨਜਾਇਜ਼ ਭਾਜੀ। ਹਾਂ ਪੁਲਿਸ ਸਾਰੀ ਇੱਕੋ ਜਿਹੀ ਵੀ ਨਹੀਂ ਹੈਗੀ, ਚੰਗੀ ਵੀ ਆ, ਚੰਗੇ ਵੀ ਇਨਸਾਨ ਵਧੀਆ ਵਾ, ਪਰ ਭਾਜੀ ਕੁਝ ਇਹੋ ਜਿਹੇ ਇਨਸਾਨ ਵੀ ਹੈਗੇ ਆ ਜਿਹੜਾ ਦੂਜੇ ਜਿਹਨੂੰ ਜਿਹੜਾ ਗਲਤ ਕਰ ਰਿਹਾ ਉਹਦੇ ਨਾਲ ਰਲੇ ਆ। ਆਪ ਨੂੰ ਵੀ ਪਤਾ ਉਹਨੂੰ। ਮੈਂ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਮੈਂ ਤੈਨੂੰ ਪ੍ਰੂਫ ਦਿੰਦਾ, ਤੂੰ ਦੱਸ ਮੇਰੇ 'ਚ ਗਲਤੀ ਕਿ ਉਹਨਾਂ 'ਚ ਗਲਤੀ ਆ। ਭਾਜੀ ਉਹ ਬੰਨੇ ਨਹੀਂ ਹੁੰਦਾ। ਮਾਤਾ ਨੇ ਫੋਨ ਕਰਕੇ ਕਹਿੰਦੀ ਕਿ ਪੁੱਤ ਤੂੰ ਐਂ ਕਰ, ਮਤਲਬ ਕਿ ਪੇਸ਼ ਹੋ ਜਾ। ਕਹਿੰਦੀ ਕਿ ਸਾਡਾ ਖਹਿੜਾ ਨਹੀਂ ਛੱਡਦੇ। ਪੁਲਿਸ ਮਤਲਬ ਘਰੇ ਗੇੜੇ ਮਾਰ ਬਹੁਤ ਭਾਜੀ। ਮੈਂ ਨਾ ਇੰਨੀ ਕੁ ਭਾਜੀ ਮਤਲਬ ਕਿ ਪੁਲਿਸ ਨੇ ਹੱਦ ਕਰੀ ਸੀ ਨਾ। ਜੇ ਸਵੇਰੇ ਆਉਣਾ ਭਾਜੀ, ਦੁਪਹਿਰੇ ਆਉਣਾ, ਜੇ ਦੁਪਹਿਰੇ ਆਉਣਾ ਰਾਤ ਦੇ 11 ਵਜੇ ਆਉਣਾ ਤਾਂ ਵੀ ਆਉਣਾ ਭਾਜੀ। ਸਾਡਾ ਤੇ ਗੇਟ ਦਾ ਮਤਲਬ ਕਿ ਬੂਹਾ ਖੁੱਲ੍ਹਾ ਹੀ ਰਹਿੰਦਾ। ਜੇ ਕਿਤੇ ਜਿੰਦਾ ਲਾ ਦੇਣਾ ਮਾਤਾ ਨੇ, ਇਹਨਾਂ ਨੇ ਭਾਜੀ ਇੰਨਾ ਗਲਤ ਆਣ ਕੇ ਬੋਲਣਾ। ਰੇਸ਼ਮ ਸਿੰਘ ਨੇ ਬਹੁਤ ਜ਼ਿਆਦਾ ਭਾਜੀ ਸ਼ਰਾਬ ਨਾਲ ਡੱਕ ਕੇ ਆਉਂਦਾ ਸੀ ਇਹ ਬੰਦਾ। ਓਕੇ ਗਲਤ ਇੰਨਾ ਕੁ ਬੋਲਣਾ। ਅੱਗਿਓਂ ਕਹਿਣਾ ਕਿ ਜੇ ਤੁਸੀਂ ਉੱਥੇ ਕੰਪਲੇਂਟ ਕਰਨਗੇ ਮੈਂ ਤੁਹਾਡੇ ਨਾਲ ਕਰੂੰਗਾ, ਮੈਂ ਆਹ ਕਰੂੰਗਾ। ਭਾਜੀ ਤੁਸੀਂ ਦੱਸੋ, ਇੱਕ ਮੁਲਾਜ਼ਮ ਬੰਦਾ ਜੇ ਮਤਲਬ ਕਿ ਇਸ ਤਰ੍ਹਾਂ ਧੱਕਾ ਕਰਦਾ ਪਿਆ ਤੇ ਕਿਹਦੇ ਤੋਂ ਜਾਵਾਂਗੇ? ਮੁਲਾਜ਼ਮ ਤੋਂ ਹੀ ਜਾਣਾ ਭਾਜੀ। ਹੁਣ ਥਾਣੇ ਤੇ ਮੁਲਾਜ਼ਮ ਹੀ ਹੁੰਦੇ ਆ। ਇਹ ਬੰਦੇ ਨੇ ਭਾਜੀ ਕੋਈ ਕਸਰ ਨਹੀਂ ਛੱਡੀ ਕਿ ਜੇ ਮਤਲਬ ਕਿ ਇਹਨੇ ਭਾਜੀ ਇੱਥੋਂ ਤੱਕ ਜਲੀਲ ਕਰਿਆ ਕਿ ਕੁਝ ਨਾ ਕੁਝ ਇਹ ਕਰ ਲੈਣ ਤੇ ਸਾਡਾ ਖਹਿੜਾ ਅਸੀਂ ਕਿਸ ਤਰੀਕੇ ਨਾਲ ਛਡਾ ਲਈਏ। ਫਿਰ ਮਾਂ ਪਿਓ ਮੇਰਾ ਸੁੱਕ ਕੇ ਭਾਜੀ ਪਿੰਜਰ ਵਰਗਾ ਹੋ ਗਿਆ ਟੈਨਸ਼ਨ ਦੇ ਨਾਲ। ਬਾਪੂ ਦੀ ਦਵਾਈ ਚੱਲਦੀ ਆ, ਮੈਂ ਵੀ ਦਵਾਈ ਭਾਜੀ ਖਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਉਹ ਮੰਜੇ ਤੇ ਬਹਿ ਜਾਂਦਾ, ਕਮਲੇ ਵਰਗ ਸੋਚੀ ਜਾਣਾ ਭਾਜੀ ਉਹਨੇ ਕਿ ਬਣ ਕੀ ਗਿਆ। ਹੁਣ ਭਾਜੀ ਜੇ ਮਤਲਬ ਕਿ ਥੋੜਾ ਹੌਸਲਾ ਮਤਲਬ ਕਿ ਦਿੰਦੇ ਆ, ਉਹਨਾਂ ਜਿਹਨੂੰ ਕੋਈ ਨਾ ਕੋਈ 1-2-4 ਦਿਨ ਕੱਢਦਾ, ਕੋਈ ਨਾ ਕੋਈ ਆਣ ਕੇ ਗੇਟ ਗਾੜੀ ਕੱਢ ਜਾਂਦਾ। ਪੈਸੇ ਜੇ ਹੋਣ ਤੇ ਭਾਜੀ ਅਸੀਂ ਵੀ ਦੇ ਕੇ ਜਾਣ ਛਡਾ ਲਈਏ। ਮੈਂ ਤੇ ਹੱਥ ਜੋੜਦਾ, ਮੈਨੂੰ 2 ਲੱਖ ਘੱਟ ਦੇ ਦਿਓ, ਮੇਰੇ ਪੈਸੇ ਮੋੜ ਦਿਓ ਭਾਜੀ। ਥਾਣੇ ਭਾਜੀ 2 ਸਾਲ ਚੱਲੇ ਮੈਨੂੰ ਗੇੜੇ ਕੱਢਦੇ, 2 ਸਾਲ। ਮੇਰੀ ਅਜੇ ਤੱਕ ਭਾਜੀ ਸੁਣਵਾਈ ਨਹੀਂ ਹੋਈ। ਅਜੇ ਤੱਕ ਕੀ ਹੁੰਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਛਲੇ ਦਿਨੀ ਇੱਕ ਕੇਸ ਹੈਗਾ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦਾ। ਇੱਕ ਨੌਜਵਾਨ ਹਰਮਨਦੀਪ ਸਿੰਘ ਜਿਹੜਾ ਕਿ ਸਾਡੇ ਨਾਲ ਅੱਜ ਇਸ ਇੰਟਰਵਿਊ ਦੇ ਵਿੱਚ ਮੌਜੂਦ ਹੈ। 2020 ਦੇ ਵਿੱਚ ਇੱਕ ਵਿਆਹ ਹੁੰਦਾ ਹੈਗਾ ਅਮਨਦੀਪ ਕੌਰ ਨਾਲ, ਹਰਮਨਦੀਪ ਸਿੰਘ ਦਾ। ਅਮਨਦੀਪ ਕੌਰ ਦਾ ਜਿਹੜਾ ਏਰੀਆ ਹੈ ਉਹ ਹੈਗਾ ਫਿਰੋਜ਼ਪੁਰ ਤੇ ਹਰਮਨਦੀਪ ਦਾ ਏਰੀਆ ਹੈਗਾ ਤਰਨਤਾਰਨ ਏਰੀਆ। ਤੇ ਇਸ ਨੌਜਵਾਨ ਨਾਲ ਘਟਨਾ ਕੀ ਵਾਪਰਦੀ ਹੈਗੀ, ਇਹਨਾਂ ਨੇ ਅਮਨਦੀਪ ਕੌਰ ਤੇ ਤਕਰੀਬਨ ਜਿਹੜਾ ਖਰਚਾ ਹੈ, ਜਿਹਦੇ ਕਿ ਪ੍ਰੂਫ ਵੀ ਇਹ ਦੇ ਰਹੇ ਨੇਗੇ 32 ਲੱਖ ਪਲੱਸ ਦਾ, 32 ਲੱਖ ਰੁਪਇਆ ਲਾ ਕੇ ਇਹਨਾਂ ਨੇ ਅਮਨਦੀਪ ਕੌਰ ਨੂੰ ਕੈਨੇਡਾ ਭੇਜਿਆ ਸੀਗਾ 2020 ਦੇ ਵਿੱਚ। ਜਿਸ ਤੋਂ ਬਾਅਦ ਇਸ ਨੌਜਵਾਨ ਨੂੰ ਬੁਲਾਉਣ ਤੋਂ ਮਨਾ ਕਰਤਾ। ਪੂਰੀ ਘਟਨਾ ਕੀ ਹੈ, ਪੂਰਾ ਇਨਸੀਡੈਂਟ ਕੀ ਹੈਗਾ, ਉਹ ਅੱਜ ਇਸ ਨੌਜਵਾਨ ਤੋਂ ਜਾਣਾਂਗੇ। ਹਰਮਨ ਕਰਦਾ ਇਹ ਦੱਸ ਵੀ ਵਿਆਹ ਹੋਇਆ ਕਦੋਂ ਹੋਇਆ, ਕਿਹੜੇ ਕਿਹੜੇ ਬੰਦੇ ਇਨਵੋਲਵ ਸੀ, ਪੱਕਾ ਵਿਆਹ ਸੀ ਜਾਂ ਕੱਚਾ ਵਿਆਹ ਸੀ ਜਾਂ ਕੰਟਰੈਕਟ ਸੀਗਾ? ਭਾਜੀ ਵਿਆਹ ਤਾਂ ਸਾਰਾ ਉਹਨਾਂ ਦੀ ਮਰਜ਼ੀ ਨਾਲ ਹੋਇਆ ਭਾਜੀ, ਸਾਰਾ ਉਹਨਾਂ ਨੇ ਹੱਥੀਂ ਵਿਆਹ ਕੀਤਾ। ਮੇਰੇ ਕੋਲ ਐਲਬਮ ਵੀ ਭਾਜੀ ਪਈ ਆ, ਵੀਡੀਓ ਵੀ ਪਈ ਆ ਕੈਮਰੇ ਵਾਲੀ। ਭਾਜੀ 2020 ਦੇ ਵਿੱਚ ਵਿਆਹ ਹੋਇਆ ਆਪਣਾ 14 ਅਕਤੂਬਰ ਨੂੰ ਭਾਜੀ, ਬੁੱਧਵਾਰ। ਇਹਨਾਂ ਨੇ ਭਾਜੀ ਆਪਦੀ ਸਹਿਮਤੀ ਨਾਲ ਵਿਆਹ ਕਰਿਆ ਕਿ ਮਤਲਬ ਕਿ ਇਹਨਾਂ ਨੂੰ ਮੈਨੂੰ ਭਾਜੀ ਇੰਨਾ ਨਹੀਂ ਸੀ ਪਤਾ ਕਿ ਬੰਦਿਆਂ ਨੇ ਇਵੇਂ ਕਰਨਾ। ਮੈਂ ਤਾਂ ਸੋਚਿਆ ਕਿ ਹਨਾ ਆਪਣੇ ਵਰਗਾ ਪਰਿਵਾਰ ਮਿਲ ਗਿਆ ਕਿ ਚਲੋ ਬਹੁਤ ਵਧੀਆ ਗੱਲ ਆ। ਇਹ ਬੰਦਿਆਂ ਨੇ ਭਾਜੀ, ਮੈਂ ਜਿੱਦਣ ਤੋਂ ਵਿਆਹ ਹੋ ਗਿਆ ਉਸ ਦਿਨ ਤੋਂ ਇਹੀ ਗੱਲ ਰੱਟ ਫੜ ਲਈ ਕਿ ਸਾਡੀ ਕਦੋਂ ਕੁੜੀ ਬਾਹਰ ਭੇਜਣੀ ਆ, ਕਦੋਂ ਭੇਜਣੀ ਆ। ਭਾਜੀ ਮੈਂ 1 ਕਿੱਲਾ ਭਾਜੀ ਜ਼ਮੀਨ ਦਾ ਵੇਚਿਆ। 1 ਕਿੱਲਾ ਜ਼ਮੀਨ ਦਾ ਜ਼ਮੀਨ ਦਾ ਵੇਚਿਆ ਭਾਜੀ, ਡਾਕੂਮੈਂਟ ਤੁਹਾਨੂੰ ਮਤਲਬ ਕਿ ਠੀਕ ਹੈ। ਹਾਂਜੀ 1 ਕਿੱਲਾ ਭਾਜੀ ਜ਼ਮੀਨ ਦਾ ਵੇਚਿਆ। 23 ਲੱਖ ਕੁਝ ਭਾਜੀ ਜ਼ਮੀਨ ਵੇਚੀ, ਉੱਪਰ ਪੈਸੇ 23,60,000 ਦਾ। ਭਾਜੀ 10,60,000 ਦੀ ਮਸ਼ੀਨ ਵੇਚੀ ਹੈ। 10,60,000 ਦੀ ਮਸ਼ੀਨ ਦੀ? ਹਾਂਜੀ। ਤੇ ਭਾਜੀ ਆਪਣੇ 2,90,000 ਦੀਆਂ ਭਾਜੀ ਮੱਝਾਂ ਵੇਚੀਆਂ ਜਿਹੜੀਆਂ ਘਰੇ ਸੀ ਖੜੀਆਂ। ਔਰ ਉਹਨਾਂ ਨੂੰ ਅਮਨਦੀਪ ਨੂੰ ਵੀ ਭਾਜੀ ਪਤਾ ਵਾ, ਮੈਂ ਹੱਥੀਂ ਪੈਸੇ ਫੜਾਏ ਸੀ ਜਿੱਦਣ ਇਹਨੇ ਬਾਹਰ ਜਾਣਾ ਸੀ। ਪੈਸੇ ਥੋੜ੍ਹਦੇ ਸੀ ਭਾਜੀ, 2 ਦਿਨ ਪਏ ਸੀ ਬਾਹਰ ਜਾਣ ਤੋਂ, ਤੇ ਏਜੰਟ ਨੂੰ ਪੈਸੇ ਦੇਣੇ ਸੀ ਭਾਜੀ। ਮੈਂ ਕੈਸ਼ ਮੱਝਾਂ ਵੇਚ ਕੇ ਭਾਜੀ ਦਿੱਤੇ ਇਹਨੂੰ। ਮੈਂ ਭਾਜੀ ਦੁੱਧ ਵੀ ਨਾ, ਤੁਸੀਂ ਯਕੀਨ ਮੰਨਿਓ, ਮੈਂ ਗੁਰੂ ਰਾਮਦਾਸ ਦਾ ਨਾਂ ਲੈ ਕੇ ਕਹਿੰਦਾ ਭਾਜੀ, ਮੈਂ ਮੁੱਲ ਦੁੱਧ ਲਿਆ 6 ਮਹੀਨੇ। ਮੈਂ ਘਰੇ ਦੁੱਧ ਪੀਣ ਵਾਸਤੇ ਨਹੀਂ, ਮੇਰੇ ਕੋਈ ਪਸ਼ੂ ਰਹਿ ਗਿਆ ਸੀ। ਅੱਛਾ, ਇਹ ਮਤਲਬ ਦੱਸ ਕਿਹਨੇ ਪਾਈ ਸੀਗੀ ਵਿਆਹ ਦੀ? ਇਹ ਭਾਜੀ ਦੱਸ ਤੇ ਭਾਜੀ ਇਹਨਾਂ ਨੇ ਮਤਲਬ ਕਿ ਆਪ ਹੀ ਸਹਿਮਤੀ ਨਾਲ ਕਰਿਆ ਸੀ। ਮਾਮਾ ਜੀ ਸੀ, ਮਾਮਾ ਜੀ ਦੇ ਸਾਲਾ ਸਾਹਿਬ ਸੀ, ਉਹਨਾਂ ਨੇ ਕਰਵਾਇਆ ਸੀ। ਜੋੜਾ ਪਿੰਡ ਉਹਨਾਂ ਦਾ, ਉਹਨਾਂ ਨੇ ਵਿੱਚ ਪੈ ਕੇ ਕਰਵਾਇਆ ਸੀ। ਤੇ ਜਾਣ ਪਛਾਣ ਸੀਗੇ ਬੰਦੇ ਵਿੱਚ? ਹਾਂਜੀ ਭਾਜੀ। ਪੱਕਾ ਵਿਆਹ? ਹਾਂਜੀ ਵਧੀਆ ਭਾਜੀ। ਐਲਬਮ ਆਪਣੇ ਕੋਲੇ ਪਈ ਆ ਭਾਜੀ, ਸਾਰਾ ਕੁਝ ਲੈ ਕੇ ਆਏ ਭਾਜੀ, ਡਾਕੂਮੈਂਟ। ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਮਤਲਬ ਆਪਣੇ ਕੋਲੇ ਜ਼ਮੀਨ ਕਿੰਨੀ ਹੈਗੀ ਫਿਰ? ਮੇਰੇ ਕੋਲੇ ਭਾਜੀ 4 ਕਿੱਲੇ ਜ਼ਮੀਨ ਹੈ। ਕਿੱਲਾ ਸੇਲ ਕਰਿਆ ਭਾਜੀ। ਕਿੱਲਾ ਸੇਲ ਕਰਤਾ? ਹਾਂਜੀ, ਇਹ ਇਸੇ ਚੱਕਰ 'ਚ ਭਾਜੀ ਕਰਿਆ। ਮੈਂ ਨਾ ਭਾਜੀ ਮੱਝਾਂ ਵੀ ਵੇਗੀਆਂ, ਸੰਦ ਸੀ ਸਾਰੇ ਖੜੇ, ਉਹ ਵੀ ਵੇਗੇ ਆ। ਹੁਣ ਭਾਜੀ ਮੈਂ ਇੱਕ ਟਾਈਮ ਦਾ ਭਾਜੀ ਜ਼ੀਰੋ ਆ ਭਾਜੀ। ਮੇਰੇ ਕੋਲੇ ਅੱਜ ਕੋਈ ਬੰਦਾ ਕਵੇ ਹਾਲਾਤ ਐਵੇਂ ਦੇ ਬਣੇ ਪਏ, ਗੱਡੀ 'ਚ ਤੇਲ ਵੀ ਭਾਜੀ ਪਾਉਣ ਜੋਗੇ ਪੈਸੇ ਨਹੀਂ ਹੈਗੇ, ਇਹੋ ਜਿਹਾ ਹਾਲਾਤ ਹੋਏ ਪਏ ਮੇਰੇ। ਇਸ ਨੌਜਵਾਨ ਨਾਲ ਨਾ ਮੇਰੀ ਕੁਝ ਕੁ ਮਹੀਨੇ ਪਹਿਲਾਂ ਗੱਲ ਹੋਈ ਸੀ, ਜਦੋਂ ਇਹ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਆ। ਤੇ ਇਹ ਕਹਿੰਦਾ ਵੀ ਇਦਾਂ ਕਰਕੇ ਵੀ ਮੇਰੀ ਵਾਈਫ ਆ ਜਿਹੜੀ ਬਾਹਰ ਚਲ ਗਈ। ਤੇ ਉਸ ਟਾਈਮ ਜਿਹੜੇ ਨਾ ਕਿਸੇ ਦੇ ਵੀ ਹਾਲਾਤ ਬਣਦੇ ਨੇ, ਇੱਕ ਤਾਂ ਬੰਦੇ ਨੂੰ ਵੈਸੇ ਨਹੀਂ ਪਤਾ ਲੱਗਦਾ ਵੀ ਕੀ ਕਰਾਂ ਯਾਰ, ਬੰਦੇ ਨੂੰ ਝਟਕਾ ਇੰਨਾ ਲੱਗਦਾ ਆ। ਕੋਈ ਵੀ ਪਰਿਵਾਰ ਦੇ ਵਿੱਚ ਕੋਈ ਲੜਕੀ ਹੈ ਜਿਹੜੀ 3 ਸਾਲ ਤੋਂ ਉੱਪਰ ਰਹਿ ਕੇ ਗਈ ਹੈ, 3.5 ਸਾਲ ਰਹਿ ਕੇ ਗਈ ਹੋਵੇ, ਤੇ ਉਸ ਤੋਂ ਬਾਅਦ ਜਾ ਕੇ ਇਸ਼ੂ ਕੀ ਹੋਇਆ ਆਪਾਂ ਜਾਣਦੇ ਹਾਂ। ਤੇ ਇੱਥੇ ਇਹ ਵੀ ਦੱਸ ਦਈਏ ਵੀ ਇਹ ਕੇਸ ਦਾ ਇੱਕ ਪੱਖ ਹੈ, ਕੇਸ ਦਾ ਜਿਹੜਾ ਦੂਜਾ ਪੱਖ ਹੈ ਉਹ ਅਮਨਦੀਪ ਕੌਰ ਤੋਂ, ਜੇ ਉਹਨਾਂ ਨੇ ਚਾਹਿਆ ਇੰਟਰਵਿਊ ਦੇਣਾ, ਉਹਨਾਂ ਨੂੰ ਜੀ ਸੱਦ ਕੇ ਉਹਨਾਂ ਨੂੰ ਵੀ ਪਹਿਲ ਹੈ, ਦੇ ਸਕਦੇ ਨੇ। ਉਹਨਾਂ ਦੀ ਧਿਰ ਦਾ ਵੀ ਕੋਈ ਵੀ ਬੰਦਾ ਆਪਣਾ ਪੱਖ ਹੈ ਜਿਹੜਾ ਰੱਖ ਸਕਦਾ ਹੈ। ਪਰ ਇਸ ਨੌਜਵਾਨ ਦਾ ਜਿਹੜਾ ਪੱਖ ਹੈ ਉਹਦੇ ਵਿੱਚ ਇਹਦੇ ਕੋਲੇ ਸਾਰੇ ਐਵੀਡੈਂਸ ਪੈਸਿਆਂ ਦੇ ਮੌਜੂਦ ਨੇ। ਆ ਸਾਰੇ ਐਵੀਡੈਂਸ ਨੇ, ਜਿਹੜੀ ਜ਼ਮੀਨ ਵੇਚੀ ਜਾਂ ਜਿੰਨੇ ਵੀ ਬੈਂਕ ਦੀਆਂ ਸਟੇਟਮੈਂਟਾਂ ਨੇ, ਈਵਨ ਕਿ ਮੈਡੀਕਲ ਦੇ ਖਰਚੇ, ਤੇ ਜਿਹੜਾ ਕਿ ਨੌਜਵਾਨ ਆਪਾਂ ਨੂੰ ਦੱਸ ਰਿਹਾ। ਅੱਛਾ, ਫਿਰ ਜ਼ਮੀਨ ਵੇਚੀ ਆਪਾਂ ਨੇ? ਹਾਂਜੀ ਭਾਜੀ, ਜ਼ਮੀਨ ਵੇਚੀ ਜਾਂ ਸਾਰਾ ਕੁਝ ਆਪਾਂ ਵੇਚ ਵੱਟ ਕੇ ਜਿੰਨੇ ਕਿ ਵੀ ਆਪਾਂ ਤੋਂ ਹੋਏ ਪੈਸੇ ਅਮਨਦੀਪ ਕੌਰ ਨੂੰ 2024 ਦੇ ਵਿੱਚ ਬਾਹਰ ਗਏ? ਹਾਂਜੀ ਭਾਜੀ 2 ਜੂਨ ਨੂੰ ਭਾਜੀ ਭੇਜਿਆ ਸੀ 2024 ਦੇ ਵਿੱਚ। ਹਾਂਜੀ, ਉਸ ਦਿਨ ਦੀ ਟਿਕਟ ਸੀ ਇਹਨਾਂ ਦੀ। ਓਕੇ ਭਾਜੀ, ਮੈਂ ਤਾਂ ਇੰਨਾ ਕੁ ਜ਼ਿਆਦਾ ਥੱਲੇ ਲੱਗ ਗਿਆ। ਅੱਜ ਮੈਨੂੰ ਕੋਈ ਬੰਦਾ ਕਹੇ ਨਾ ਕੋਈ ਕੰਮ ਕਰ ਲਾ ਭਾਜੀ, ਕੰਮ ਕਰਨ ਦੇ ਹਾਲਾਤ ਨਹੀਂ ਹੈਗੇ ਮੇਰੇ। ਇੰਨਾ ਜ਼ਿਆਦਾ ਭਾਜੀ ਮੈਂ ਜ਼ਮੀਨ ਤੇ ਡਿੱਗ ਚੁੱਕਾ। ਕਿਸੇ ਬੰਨਿਓ ਵੀ ਭਾਜੀ ਉਹਨਾਂ ਬੰਦਿਆਂ ਨੇ ਛੱਡਿਆ ਨਹੀਂ। ਹੜ੍ਹਾਂ ਦੇ ਵਿੱਚ ਭਾਜੀ 2021 ਦੇ ਵਿੱਚ ਹੜ੍ਹ ਆਏ ਸੀ, 2 ਮੱਝਾਂ ਭਾਜੀ ਭੇਜੀਆਂ। ਮੈਂ ਇਹ ਸੋਚਿਆ ਕਿ ਜਿਹੋ ਜਿਹਾ ਮੇਰਾ ਮਾਂ ਪਿਓ ਉਹੋ ਜਿਹਾ ਇਹ ਆ। ਇੰਨੀ ਭਾਜੀ ਆਪਣੇ ਆਪ ਤੇ ਇਹ ਸੋਚ ਰੱਖੀ, ਕਦੀ ਇਹਨਾਂ ਨੂੰ ਥੱਲੇ ਨਹੀਂ ਡਿੱਗਣਾ। ਮੈਨੂੰ ਇਹ ਨਹੀਂ ਸੀ ਪਤਾ ਕਿ ਮੇਰੀਆਂ ਅੰਦਰ ਖਾਤੇ ਜਿਹੜਾ ਵੱਢੀ ਜਾਂਦੇ ਆ।
2 ਮੱਝਾਂ ਭਾਜੀ ਮੈਂ ਆਪਦੀਆਂ ਭੇਜੀਆਂ। ਮੈਂ ਮੱਝਾਂ ਲੈ ਕੇ ਵਪਾਰ ਕਰਦਾ ਸੀ। ਅਮਨਦੀਪ ਨੂੰ ਪਤਾ ਭਾਜੀ ਚੰਗੀ ਤਰ੍ਹਾਂ, ਵਪਾਰ ਕਰਦਾ ਸੀ ਵਧੀਆ ਭਾਜੀ। ਬਾਹਰ ਜਾਣ ਤੋਂ ਇਹਨਾਂ ਦੇ ਪਹਿਲਾਂ ਵਧੀਆ ਰੋਟੀ ਖਾਂਦੇ ਸੀ। ਜਦੋਂ ਦਾ ਬਾਹਰ ਭੇਜਿਆ ਇਹਨਾਂ ਨੂੰ ਭਾਜੀ, ਉਦੋਂ ਦਾ ਐਸਾ ਇਹਨਾਂ ਨੇ ਮੇਰੇ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ। ਮੈਂ ਭਾਜੀ ਇੱਕ ਵਾਰ ਮੋਟਰ ਤੇ ਬੈਠਾ, ਮੇਰੇ ਫਾਦਰ ਸਾਹਿਬ ਵੀ ਥੋੜੇ ਦੂਜੀ ਸਾਈਡ ਤੇ ਸੀ, ਉੱਥੇ ਨਾ ਭਾਜੀ ਮਤਲਬ ਕਿ ਰਾਉਂਡ ਅਪ ਵਾਲੀ ਦਵਾਈ ਪਈ ਸੀ, ਮੈਂ ਲੱਗਿਆ ਸੀ ਪੀਣ। ਇਹੋ ਜਿਹੇ ਹਾਲਾਤ ਹੋਏ ਪਏ ਆ। ਇੱਕ ਮੈਂ ਜੀਣ ਦੀ ਭਾਜੀ ਆਸ ਅਜੇ ਵੀ ਨਹੀਂ ਰੱਖਦਾ, ਜਿੰਨਾ ਮੈਂ ਕਰਜ਼ੇ ਥੱਲੇ ਆਇਆ ਨਾ। ਅੱਜ ਵੀ ਮੈਂ ਆਨਾ ਕਿ ਪ੍ਰਮਾਤਮਾ ਮੈਨੂੰ ਮੌਤ ਦੇ ਦੇ, ਉਹ ਚੰਗੀ ਆ ਭਾਜੀ। 40 ਲੱਖ ਰੁਪਏ ਦਾ ਵਿਆਜ ਹੀ ਨਹੀਂ ਮਾਣ, ਵਿਆਜ ਹੀ ਨਹੀਂ ਲੈਂਦਾ। ਕੀ ਜੇ ਮੰਨ ਕੇ ਜੇ ਬਾਹਰ ਭਾਜੀ ਗੇਟ ਖੋਲਦਾ, ਦਿਨ ਚੜ੍ਹਦੇ ਨੂੰ ਇਹ ਫਿਕਰ ਰਹਿੰਦਾ ਕਿ ਕੋਈ ਗੇਟ 'ਚ ਨਾ ਆ ਕੇ ਖੜਿਆ ਹੋਵੇ। ਮੈਂ ਇਹ ਹੱਥ ਜੋੜਦਾ, ਗੁਰੂ ਰਾਮਦਾਸ ਮੈਨੂੰ ਮੌਤ ਦੇ ਦੇ, ਉਹ ਚੰਗੀ ਆ ਭਾਜੀ। ਇਹੋ ਜਿਹੇ ਹਾਲਾਤ ਹੋਏ ਪਏ ਆ। ਤੇ ਮੈਂ ਸਮਝਦਾ ਬ੍ਰਦਰ ਵੀ ਬਹੁਤ ਔਖਾ ਆ ਕਿਸੇ ਵੀ ਪਰਿਵਾਰ ਦੇ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਇੱਕ ਕਰਜ਼ਾ ਆ ਜੇ, ਐਡੀ ਵੱਡੀ ਰਕਮ ਆ ਜੇ, ਤਾਂ ਆਬਵੀਅਸ ਗੱਲ ਹੈ ਬੰਦੇ ਤੇ ਕੀ ਬੀਤਦੀ ਆ, ਉਹ ਤਾਂ ਉਹ ਜਾਣਦਾ ਜਦੋਂ ਪਰਮਾਤਮਾ ਜਾਣਦਾ। ਪਰ ਇਹ ਹਰਮਨ ਮਤਲਬ ਹੋਇਆ ਕੀ ਅਸਲ ਦੇ ਵਿੱਚ ਵੀ ਤੁਹਾਨੂੰ ਬਾਹਰ ਨਹੀਂ ਬੁਲਾਇਆ, ਕੀ ਕਾਰਨ ਰਹੇ? ਜਦੋਂ ਮਤਲਬ 3.5 ਸਾਲ ਜਦੋਂ ਇੱਥੇ ਰਹੀ ਉਦੋਂ ਸਹੀ ਸੀ ਭਾਜੀ? ਵਧੀਆ ਸੀ, ਠੀਕ ਸੀ। ਮੈਂ 1-2 ਵਾਰ ਨਾ ਭਾਜੀ ਇੱਥੇ ਵੀ ਉਹਨੂੰ ਸਮਝਾਇਆ ਸੀ, ਗਲਤੀ ਕਰੀ ਸੀ ਉਹਨੇ। ਸੋਰੀ ਨੂੰ ਗਲਤੀ ਮਤਲਬ ਕਿਸ ਉਹਦੀ ਗਲਤੀ ਨਾ ਭਾਜੀ, ਇੱਥੇ ਨਾ ਸੈਂਟਰ ਸੀ ਮੱਲਾਂ ਵਾਲੇ, ਆਈਲੈਟਸ ਮਤਲਬ ਕਿ ਇਹਨਾਂ ਨੇ ਪਹਿਲਾਂ ਕਰਵਾਈ ਸੀ। ਇਹਨਾਂ ਦਾ ਪਿੰਡ ਕਿਹੜਾ ਸੀ ਲੜਕੀ ਦਾ? ਇਹ ਮੱਲਾਂ ਵਾਲਾ ਸ਼ਹਿਰ ਪੈਂਦਾ ਭਾਜੀ, ਆਲੇ ਵਾਲਾ ਪਿੰਡ ਪੈਂਦਾ। ਹਾਂਜੀ, ਇਹਨਾਂ ਨੇ ਇੱਥੇ ਨਾ ਦੁਬਾਰਾ ਆਈਲੈਟਸ ਕਰਵਾਈ। ਪਹਿਲਾਂ ਭਾਜੀ ਫਾਈਲ ਆਈ ਸੀ, 3 ਵਾਰ ਰਿਜੈਕਟ ਹੋਈ ਭਾਜੀ। ਮੇਰੇ 3 ਵਾਰ ਪੈਸੇ ਉਹ ਮਰੇ ਆ। ਮੇਰੇ ਕੋਲ ਡਾਕੂਮੈਂਟ ਭਾਜੀ ਮਤਲਬ ਕਿ ਲੈ ਕੇ ਆਇਆ ਮੈਂ, ਤੁਹਾਨੂੰ ਵੀ ਹਨਾ ਦਿੱਤੇ ਆ, ਜੋ ਜਿਵੇਂ ਭਾਜੀ ਪੈਸੇ ਲੱਗੇ ਆ ਮੇਰੇ। ਇੱਕ ਵਾਰ 2 ਲੱਖ ਭਾਜੀ 70,000 ਰੁਪਇਆ ਏਜੰਟ ਨੇ ਮਾਰਿਆ, ਇਹਨਾਂ ਦੇ ਹੱਥੀਂ ਫਾਈਲ ਲੱਗੀ। ਉਹ ਭਾਜੀ ਮੈਂ ਚਲੋ ਝਟਕਾ ਝੱਲਿਆ। ਮੈਂ ਕਿਹਾ ਚੱਲ ਜੇ ਇਹ ਕਹਿ ਰਹੇ ਆ ਕਿ ਜੇ ਇਹ ਸਾਡੀ ਕੁੜੀ ਚਲ ਗਈ ਬਾਹਰ, ਤੈਨੂੰ ਵੀ ਲੈ ਜੂਗੀ, ਤੇਰੀ ਵੀ ਜ਼ਿੰਦਗੀ ਬਣ ਜੂਗੀ। ਚਲੋ ਭਾਜੀ ਹਰ ਕੋਈ ਬੰਦਾ ਜੋ ਵਿਆਹ ਹੋ ਜਾਂਦਾ ਗਾਂ ਦਾ ਸੋਚਦਾ ਨਾ। ਇਹਨਾਂ ਨੇ ਭਾਜੀ ਬਾਹਰ ਤਾਂ ਕੀ ਖੜਨਾ ਸੀ, ਫਿਰ ਦੂਜੀ ਥਾਂ ਫਾਈਲ ਲਵਾਤੀ ਮੇਰੀ। 170 ਭਾਜੀ ਫੇਰ ਉੱਥੇ ਮਰਾਤਾ ਮੇਰਾ। ਮੈਂ ਫੇਰ ਭਾਜੀ ਜਦੋਂ ਮੈਂ ਭਾਜੀ ਜਾਇਆ ਕਰਨਾ ਨਾ ਸਹੁਰੇ ਆਪਣੇ, ਮੇਰੀ ਸੱਸ ਪਰਮਜੀਤ ਕੌਰ, ਇਹਨਾਂ ਨੇ ਪਾਣੀ ਦਾ ਗਲਾਸ ਮਗਰੋਂ ਫੜਾਉਣਾ, ਪਹਿਲਾਂ ਪੁੱਛਣਾ ਕਿਵੇਂ ਬਾਹਰ ਦਾ ਕੰਮ ਬਣ ਗਿਆ। ਮਤਲਬ ਬਾਹਰ ਦਾ ਸੁਪਨਾ ਇਹਨਾਂ ਦਾ ਸੀਗਾ? ਇਹਨਾਂ ਦਾ ਸੀ ਭਾਜੀ। ਇਹਨਾਂ ਦੀ? ਹਾਂਜੀ, ਇਹਨਾਂ ਦੀ ਰਾਏ ਸੀ ਭਾਜੀ। ਮੈਂ ਤਾਂ ਭਾਜੀ ਇੱਥੇ ਵਧੀਆ ਸੀ, ਆਪਦਾ ਟਾਈਮ ਪਾਸ ਵਧੀਆ ਹੁੰਦਾ ਸੀ। ਚਲੋ ਜ਼ਮੀਨ ਆਪਣੇ ਕੋਲੇ ਤੇ 4 ਕਿੱਲੇ ਸੀ, ਠੇਕੇ ਤੇ ਰੱਖਦੇ, ਵਧੀਆ ਟਾਈਮ ਪਾਸ ਵਧੀਆ ਹੁੰਦਾ ਸੀ ਉਦੋਂ। ਹੁਣ ਤਾਂ ਚਲੋ ਕੁਝ ਕਹਿ ਨਹੀਂ ਸਕਦੇ, ਜਿੰਨਾ ਡਾਊਨ ਹੋ ਗਏ। ਓਕੇ, ਉਹ ਫਿਰ ਮਤਲਬ ਇਹਨਾਂ ਨੇ ਸਲਾਹ ਕਰਕੇ ਵੀ ਪੈਸੇ ਤੁਸੀਂ ਲਾਵੋਗੇ? ਹਾਂਜੀ, ਸਾਡੀ ਕੁੜੀ ਬਾਹਰ ਵਗ ਜੂ, ਬਾਅਦ ਚ ਤੁਹਾਨੂੰ ਬੁਲਾ ਦੂਗੀ। ਹਾਂਜੀ, ਇਹ ਜਦੋਂ ਭਾਜੀ ਬਾਹਰ ਚਲ ਗਈ ਆ, ਤੁਸੀਂ ਯਕੀਨ ਮੰਨਿਓ ਕਿ ਭਾਜੀ 1 ਮਹੀਨਾ ਗੱਲ ਕਰੀ ਇਹਨੇ ਚੰਗੀ ਤਰ੍ਹਾਂ। ਜਦੋਂ ਦੂਜਾ ਮਹੀਨਾ ਚੜਿਆ, ਅੱਜ ਗੱਲ ਕਰੀ ਆ, ਕੱਲ ਨਹੀਂ ਕਰੀ, ਫਿਰ 2 ਦਿਨ ਬਾਅਦ ਗੱਲ ਕਰੀ ਆ। ਫਿਰ ਕਹਿਣਾ ਮੈਂ ਕੰਮ ਤੇ ਜਾਣਾ। ਮੈਂ ਤਾਂ ਵੀ ਭਾਜੀ ਹਫਤਾ ਸਮਝੀ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਕੰਮ ਤੇ ਹੋਣਾ। ਭਾਜੀ ਇੱਥੋਂ ਤੱਕ ਫੀਸ ਤਾਂ ਮੈਂ ਇਕੱਠੀ ਫੀਸ ਤਾਰੀ ਸੀ। ਇਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਕੰਮ ਬੇਸ਼ੱਕ ਤੂੰ ਘੱਟ ਕਰ ਲਈ, ਆਪਣੀ ਇੱਜ਼ਤ ਰੱਖੀ ਹਨਾ ਭਾਜੀ। ਇੱਜ਼ਤ ਸਾਰਿਆਂ ਨੂੰ ਪਿਆਰੀ ਹੁੰਦੀ। ਇਹਨੇ ਭਾਜੀ ਉਹ ਚੀਜ਼ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ ਕਿ ਮੈਨੂੰ ਜੋ ਗੱਲ ਸਹੀ ਕਹਿ ਰਿਹਾ ਕਿ ਇਹ ਤੇ ਮੇਰੇ ਵਾਸਤੇ ਗਲਤ ਆ ਨਾ। ਉਹਨੇ ਇਹ ਚੀਜ਼ ਸੋਚੀ। ਮੈਂ ਭਾਜੀ ਇਹਨੂੰ ਨਾ ਮਿੰਨਤਾਂ ਕਰਨੀਆਂ। ਮੈਂ ਕਹਿਣਾ ਕਿ ਅਮਨ ਦੇਖ, ਮੈਂ ਪੈਸੇ ਲਾਏ ਆ, ਤੈਨੂੰ ਪਤਾ ਜ਼ਮੀਨ ਵੇਚ ਕੇ ਸੰਦ ਕੋਈ ਆਪਣੇ ਘਰੇ ਰਹਿ ਨਹੀਂ ਗਿਆ, ਜਿਹੜੀ ਤੈਨੂੰ ਚੀਜ਼ ਵੇਚ ਕੇ ਨਹੀਂ ਭੇਜਿਆ, ਤੇਰਾ ਆਪਦੇ ਮੈਂ ਚਾਅ ਮਾਰ ਕੇ, ਮਾਂ ਪਿਓ ਦੇ ਭਾਜੀ ਮਾਰ ਕੇ ਭੇਜਿਆ। ਇਹਨੇ ਭਾਜੀ ਆਖਣਾ ਕੋਈ ਗੱਲ ਨਹੀਂ ਆ, ਥੋੜਾ ਭਾਜੀ ਮਤਲਬ ਕਿ ਜਦੋਂ ਦਿਲ ਕਰਨਾ ਗੱਲ ਕਰ ਲੈਣੀ, ਕੋਈ ਮੈਸੇਜ ਕਰ ਦੇਣਾ, ਨਹੀਂ ਤੇ ਦਿਲ ਕਰਨਾ ਨਹੀਂ ਵੀ ਕਰਨਾ। ਮੈਂ ਭਾਜੀ ਪਾਗਲਾ ਵਰਗਾ ਰਾਤ ਨੂੰ ਉੱਧਰ, ਚਲੋ ਸਰੀ ਦੇ ਵਿੱਚ ਤੁਹਾਨੂੰ ਪਤਾ ਦਿਨ ਚੜ੍ਹ ਜਾਂਦਾ, ਮੈਂ ਰਾਤ ਨੂੰ ਭਾਜੀ 2 ਵਜੇ ਤੱਕ ਫੋਨ ਫੜ ਕੇ ਦੇਖੀ ਜਾਣਾ, ਜੇ ਮੈਸੇਜ ਕਰਨਾ ਨੈਟ ਬੰਦ ਆਉਣਾ। ਇੱਕ ਦਿਨ ਮੈਂ ਭਾਜੀ ਸੋਚਿਆ, ਮੈਂ ਨਾ ਮੇਰਾ ਯਾਰ ਦੋਸਤ ਸੀ, ਮੈਨੂੰ ਕਿਹਾ, ਮੈਂ ਕਿਹਾ ਯਾਰ ਇਸ ਤਰ੍ਹਾਂ ਗੱਲ ਆ, ਮਤਲਬ ਕਿ ਨੈਟ ਇਹਨਾਂ ਦਾ ਬੰਦ ਹੀ ਹੁੰਦਾ। ਮੈਨੂੰ ਕਹਿੰਦਾ ਕਿ ਯਾਰ ਤੂੰ ਮੇਰੇ ਨੰਬਰ ਤੋਂ ਮੈਸੇਜ ਕਰਕੇ ਦੇਖ ਲਾ। ਮੈਂ ਭਾਜੀ ਮੈਸੇਜ ਕਰਿਆ ਤੇ ਮੈਸੇਜ ਚੱਲ ਗਿਆ। ਮੇਰੇ ਭਾਜੀ ਮਨ ਦੇ ਵਿੱਚ ਡਾਊਟ ਆਇਆ ਕਿ ਮੈਂ ਕਿਹਾ ਕਿ ਜੇ ਹੁਣ ਮੈਨੂੰ ਤਾਂ ਫਿਰ ਬਲੌਕ ਮਾਰਿਆ ਨਾ, ਮੈਂ ਤਾਂ ਰੱਬ ਵਰਗੂ ਭਾਜੀ ਯਕੀਨ ਕਰਦਾ ਰਿਹਾ ਉਹਦੇ ਤੇ। ਉੱਥੇ ਭਾਜੀ ਇਹਦੇ ਰੂਮ 'ਚ ਮੁੰਡਾ ਰਹਿੰਦਾ ਸੀ। ਉਹਦੇ ਨਾਲ ਪਿੱਛੇ ਭਾਜੀ ਆਵਾਜ਼ ਆਉਂਦੀ ਸੀ, ਮਤਲਬ ਕਿ ਜਦੋਂ ਇਹਨੇ ਫੋਨ ਚੱਕਿਆ, ਕਹਿੰਦੀ ਤੂੰ ਨੰਬਰ ਨਵਾਂ ਲੈ ਲਿਆ। ਮੈਂ ਨਹੀਂ ਭਾਜੀ ਉਸ ਟਾਈਮ ਬੋਲਿਆ ਨਹੀਂ, ਮੈਂ ਕਿਹਾ ਹਾਂ ਨੰਬਰ ਨਵਾਂ ਲੈ ਲਿਆ।
ਫਿਰ ਭਾਜੀ ਜਦੋਂ ਉਹਦੇ ਨਾਲ ਪਿੱਛੇ ਗੱਲਾਂ ਉਹ ਆਪਸ ਵਿੱਚ ਗੱਲਾਂ ਕਰਦੇ ਪਏ ਸੀ, ਫੋਨ ਮੈਨੂੰ ਕਹਿੰਦੀ ਮੈਂ ਬਾਅਦ ਵਿੱਚ ਲਾਉਣੀ ਆ, ਕੱਟ ਕੇ ਮੈਂ ਨਾ ਭਾਜੀ ਵੇਟ ਕਰੀ ਗਿਆ। ਉਦੋਂ ਅਗਲੇ ਦਿਨ ਭਾਜੀ ਫੋਨ ਕਰਿਆ ਇਹਨਾਂ ਨੇ। ਜਦੋਂ ਫੋਨ ਕਰਿਆ ਮੈਂ ਜਮਾ ਨਹੀਂ ਭਾਜੀ ਮਤਲਬ ਕਿ ਚੁੱਪ ਕਰਕੇ ਸੁਣੀ ਗਿਆ ਇਹਨਾਂ ਦੀ ਗੱਲ। ਮੈਨੂੰ ਕਹਿੰਦੀ ਤੈਨੂੰ ਪਾਗਲਾਂ ਤੈਨੂੰ ਨਹੀਂ ਪਤਾ ਇੱਥੋਂ ਦੀ ਜ਼ਿੰਦਗੀ ਕਿਵੇਂ ਦੀ ਹੈ, ਕਿ ਤੁਸੀਂ ਮਤਲਬ ਕਿ ਗਿੱਜੇ, ਮੈਨੂੰ ਕਹਿੰਦੀ ਤੂੰ ਗਿੱਜਿਆ ਵਾ ਪਿੰਡ ਰਹਿਣ ਤੇ ਤੈਨੂੰ ਇੱਥੋਂ ਦਾ ਬਾਰੇ ਮਤਲਬ ਕਿ ਜਮਾ ਨਹੀਂ ਪਤਾ, ਇੱਥੋਂ ਦੇ ਰਹਿਣ ਸਹਿਣ ਕਿਵੇਂ ਦਾ। ਮੈਂ ਕਿਹਾ ਚੱਲ ਮੈਨੂੰ ਨਹੀਂ ਪਤਾ, ਮੈਂ ਕਿਹੜਾ ਇੱਥੇ ਤੇਰੇ ਕੋਲ ਆਇਆ, ਕਮ ਸੇ ਕਮ ਤੂੰ ਫੋਨ ਤੇ ਗੱਲ ਤਾਂ ਕਰ, ਹਨਾ ਮੇਰੇ ਮਾਂ ਪਿਓ ਨੂੰ ਹੌਸਲਾ ਹੋਵੇ। ਤੂੰ ਗੱਲ ਘੱਟ ਕਰਨੀ ਆ, ਗੱਲ ਜਿੰਨਾ ਵੀ ਟਾਈਮ ਕਰਨੀ ਚੰਗੀ ਤਰ੍ਹਾਂ ਗੱਲ ਕਰ। ਮਾਂ ਪਿਓ ਰੋਈ ਜਾਂਦਾ ਭਾਜੀ, ਪੈਸੇ ਲਾਏ ਆ ਨਾ, ਟੈਨਸ਼ਨ ਵੀ ਹੁੰਦੀ ਆ, ਮਤਲਬ ਕਿ ਧੀਆਂ ਵਰਗੂ ਮਤਲਬ ਕਿ ਮਾਂ ਪਿਓ ਨੇ ਵੀ ਸਮਝਿਆ। ਬਿਲਕੁਲ 3.5 ਸਾਲਾਂ ਦੇ ਵਿੱਚ ਭਾਜੀ ਇਹ ਇੱਕ ਬ੍ਰਾਹਮਣਦੀਪ ਕੌਰ ਕਹਿ ਦੇ ਕਿ ਮੈਂ ਬੌਕਰ ਮਾਰੀ ਆ ਘਰੇ ਵਿਹੜੇ ਦੇ ਵਿੱਚ। ਭਾਜੀ ਆਖਣ ਨੂੰ ਦਿਲ ਨਹੀਂ ਕਰਦਾ। ਇਹਨੇ ਸਿਰਫ ਰੋਟੀਆਂ ਲਾ ਦੇਣੀਆਂ ਵਾ, ਲਾ ਕੇ ਸਾਈਡ ਤੇ ਹੋ ਜਾਣਾ। ਮਾਤਾ ਨੇ ਜਿਹੜਾ ਮਤਲਬ ਕਿ ਬੇਲਣਾ ਵਾ ਤੇ ਪਰਾਤ ਆ ਜੋ ਵੀ ਹੁੰਦਾ ਸਮਾਨ ਆ ਨਾ ਉਹ ਚੱਕ ਕੇ ਸਾਹਮਣਾ, ਰੋਟੀਆਂ ਲਾ ਕੇ ਇਹਨੇ ਫੋਨ ਫੜ ਲੈਣਾ, ਬਸ ਐਂ ਦੇਖੀ ਜਾਣਾ ਬਸ ਭਾਜੀ। ਆਪਣੇ ਪਰਿਵਾਰ ਚ ਕੌਣ ਕੌਣ ਹੈਗਾ ਭਾਜੀ? ਆਪਣੇ ਮਾਤਾ ਜੀ ਆ, ਪਿਤਾ, ਸਿਸਟਰ ਆ, ਮੇਰੇ ਨਾਲੋਂ ਵੱਡੇ ਆ 2 ਸਾਲ। ਓਕੇ ਹਾਂਜੀ ਠੀਕ ਹੈ। ਤੇ ਇਹਨਾਂ ਦੇ ਪਰਿਵਾਰ ਚ? ਇਹਨਾਂ ਦੇ ਪਰਿਵਾਰ ਚ ਭਾਜੀ 3 ਸਿਸਟਰ, ਇੱਕ ਇਹਨਾਂ ਦਾ ਬ੍ਰਦਰ ਆ। ਹਾਂਜੀ ਬ੍ਰਦਰ ਛੋਟਾ? ਹਾਂਜੀ ਬ੍ਰਦਰ ਛੋਟਾ, ਗੁਰਸਹਿਲ ਸਿੰਘ ਬ੍ਰਦਰ ਦਾ ਨਾਮ। ਜਿਹੜੇ ਮੇਰੇ ਨਾਲ ਜਿਹਨਾਂ ਮੈਰਿਜ ਹੋਈ ਅਮਨਦੀਪ ਕੌਰ, ਵਿਚਾਲੇ ਵਾਲੇ ਅਰਸ਼ਦੀਪ ਕੌਰ ਆ, ਉਹਨਾਂ ਦੀ ਮੈਰਿਜ ਹੋਈ ਆ ਗਗਨਦੀਪ ਕੌਰ ਆ, ਉਹ ਸਭ ਨੂੰ ਛੋਟੀ ਆ। ਅੱਛਾ, ਮਤਲਬ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਪਹਿਲਾਂ ਉਰੇ ਗਲਤੀ ਕੀਤੀ ਉਹਨੇ ਪੰਜਾਬ ਦੇ ਵਿੱਚ? ਹਾਂਜੀ ਭਾਜੀ ਮੈਂ ਪੁੱਛਿਆ, ਮਾਂ ਪਿਓ ਨੇ ਨਾ ਸੱਦ ਕੇ ਪੁੱਛਿਆ ਕਿ ਮੈਂ ਕਿਹਾ ਦੱਸੋ ਜੇ ਮੰਨ ਕੇ ਇਹਨੂੰ ਸਮਝਾਓ। ਅੱਗਿਓਂ ਭਾਜੀ ਮੈਨੂੰ ਇਹ ਗੱਲ ਕਹੀ ਕਿ ਮਤਲਬ ਕਿ ਬੰਦਿਆਂ ਵਰਗੂ ਰਿਹਾ ਕਰ। ਮੈਂ ਕਿਹਾ ਭਾਜੀ ਮੈਨੂੰ ਇਹ ਦੱਸੋ, ਜੇ ਹੁਣ ਮੈਂ ਅੱਜ ਤੁਹਾਨੂੰ ਇਹ ਗੱਲ ਪੁੱਛਦਾ ਪਿਆ ਕਿ ਜੇ ਆਹ ਗਲਤੀ ਕਰੀ ਤੁਸੀਂ ਸਮਝਾਓ ਤੇ ਤੁਹਾਡਾ ਹੱਕ ਬਣਦਾ। ਮੈਨੂੰ ਭਾਜੀ ਪਿਆਰ ਨਾਲ ਇਹ ਗੱਲ ਕਹੀ, ਮੈਂ ਕਿਹਾ ਦੇਖ ਜੇ ਮੈਂ ਗਲਤੀ ਕਰੂੰਗਾ ਤੇਰਾ ਵੀ ਮਨ ਦੁਖਣਾ ਨਾ। ਹੁਣ ਅੱਜ ਤੂੰ ਗਲਤੀ ਕਰੀ ਆ, ਮੇਰੇ ਦਿਲ ਤੇ ਕੀ ਬੀਤੀ ਭਾਜੀ। ਮੈਂ 2-3 ਦਿਨ ਰੋਟੀ ਨਹੀਂ ਖਾਧੀ। ਇਹ ਨਾ ਫੇਰ ਚਲੋ ਮੈਂ ਮਨ ਨੂੰ ਸਮਝਾਇਆ, ਮੈਂ ਕਿਹਾ ਇਨਸਾਨ ਗਲਤੀਆਂ ਦਾ ਪੁਤਲਾ, ਚੱਲ ਗਲਤੀ ਹੋ ਜਾਂਦੀ ਆ ਕੋਈ ਗੱਲ ਨਹੀਂ। ਫਿਰ ਭਾਜੀ ਗੁਰਦੁਆਰੇ ਜਾ ਕੇ ਸੌਂਹਾਂ ਵੀ ਖਾਧੀਆਂ। ਕਹਿੰਦੀ ਕਿ ਚੱਲ ਅੱਜ ਗਲਤੀ ਹੋ ਗਈ, ਗਾਂ ਨਹੀਂ ਗਲਤੀ ਹੋਊਗੀ। ਮੈਂ ਕਿਹਾ ਚੱਲ ਕੋਈ ਨਾ, ਜੇ ਗੁਰੂ ਘਰ ਨੂੰ ਵੱਡਾ ਦਰ ਕੋਈ ਵੀ ਨਹੀਂ ਹੁੰਦਾ। ਇਹ ਚੀਜ਼ ਨੂੰ ਭਾਜੀ ਫਿਰ ਮੈਂ ਗਾਂ ਆਪਦਾ ਰਿਸ਼ਤਾ ਫਿਰ ਗਾਂ ਤੋਰਿਆ ਕਿ ਜੇ ਹੁਣ ਅੱਜ ਇੱਥੇ ਰਹਿ ਗਏ ਉਹ ਤਾਂ ਫਿਰ ਇੱਥੇ ਦੇ ਇੱਥੇ ਰਹਿ ਜਾਣਾ। ਇਹਨਾਂ ਨੇ ਭਾਜੀ ਉਹ ਚੀਜ਼ ਦਾ ਹੀ ਨਾ ਫਾਇਦਾ ਲਈ ਗਏ ਕਿ ਬੰਦਾ ਮਤਲਬ ਕਿ ਨਾ ਤਾਂ ਕੁਝ ਕਰਨ ਜੋਗਾ, ਅਸੀਂ ਜੇ ਇਸ ਤਰ੍ਹਾਂ ਕਰ ਵੀ ਦੇਵਾਂਗੇ ਇਹਨੇ ਸਾਨੂੰ ਕਿਹੜਾ ਕੁਝ ਕਰ ਲੈਣਾ। ਜੇ ਸਹੁਰੇ ਸਾਹਿਬ ਨੂੰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਕਿ ਡੈਡੀ ਇਸ ਤਰ੍ਹਾਂ ਕਰਕੇ ਮਤਲਬ ਕਿ ਜੇ ਤੁਸੀਂ ਬਾਹਰ ਭੇਜਿਆ ਉਹਨੂੰ, ਮਾਤਾ ਤੇ ਭਾਜੀ ਅਸੀਂ ਦੋਨੋਂ ਹੀ ਗਏ ਸੀ ਨਾ ਘਰੇ। ਇਹ ਬੰਦਾ ਚਾਹੇ ਸਹੁੰ ਖਾ ਕੇ ਗੁਰਦੁਆਰੇ ਕਹਿ ਦੇ, ਮੈਂ ਵੀ ਭਾਜੀ ਚੜ੍ਹਨ ਵਾਸਤੇ ਤਿਆਰ ਆ। ਜੇ ਗੱਲ ਝੂਠੀ ਹੋਵੇ, ਇੱਕ ਵੀ ਗੱਲ ਕਹੀ ਝੂਠੀ ਹੋਵੇ, ਸਿਰ ਭਾਜੀ ਲਵਾ ਦੂੰਗਾ ਮੈਂ ਆਪਣਾ। ਮੈਂ ਜਦੋਂ ਗਿਆ ਇਹਨਾਂ ਘਰੇ ਨਾ ਭਾਜੀ, ਚਾਹ ਅਜੇ ਪੀ ਕੇ ਬੈਠੇ ਸਾਈਡ ਤੇ, ਇਹ ਇਸ ਤਰ੍ਹਾਂ ਹੀ ਭਾਜੀ ਇੱਕ ਬੰਨੇ ਬੈੱਡ ਲੱਗਿਆ, ਇੱਕ ਬੰਨੇ ਸੋਫੇ ਲੱਗੇ ਇਹਨਾਂ ਦੇ। ਇਹ ਸੋਫਿਆਂ ਤੇ ਬੈਠਾ, ਮੈਂ ਬੈੱਡ ਤੇ ਬੈਠਾ, ਸਾਹਮਣੇ ਮੰਮੀ ਸਾਹਮਣੇ ਬੈਠੀ, ਸੱਸ ਵੀ ਮੇਰੀ ਉਹ ਵੀ ਸਾਹਮਣੇ ਬੈਠੀ। ਮੈਂ ਇਹਨਾਂ ਨੂੰ ਕਿਹਾ ਕਿ ਮੈਂ ਕਿਹਾ ਅਮਨ ਫੋਨ ਨਹੀਂ ਚੁੱਕਦੀ, ਮਾੜਾ ਕਿ ਤੁਸੀਂ ਮਾੜਾ ਸਮਝਾਓ। ਤੇ ਕਹਿੰਦਾ ਸਾਡੇ ਘਰੇ ਲੈਣ ਕੀ ਆਏ ਜੋ ਭਾਜੀ? ਓਕੇ ਇਹ ਕਹਿੰਦੇ ਮੈਂ ਕਿਹਾ ਡੈਡੀ ਰਿਸ਼ਤਾ ਕਿਹੜਾ ਆਪਣਾ, ਤੁਸੀਂ ਦੱਸ ਦਿਓ ਆਪਣਾ ਕਿਹੜਾ ਰਿਸ਼ਤਾ, ਜੇ ਤੇ ਅਸੀਂ ਉੱਪਰੇ ਆ ਤੇ ਨਾ ਆਵਾਂਗੇ ਅੱਗੇ ਤੋਂ ਤੁਸੀਂ ਦੱਸ ਦਿਓ। ਕਹਿੰਦਾ ਅੱਜ ਆ ਗਿਆ ਕਿਤੇ ਗਾਹ ਨਾ ਜੀ। ਕਹਿੰਦਾ ਮੇਰਾ ਦਿਮਾਗ ਬਹੁਤ ਖਰਾਬ ਰਹਿੰਦਾ, ਜਿੱਦਣ ਮੇਰਾ ਦਿਮਾਗ ਖਰਾਬ ਹੋ ਗਿਆ ਫਿਰ ਇਹ ਨਾ ਕਹਦੀ ਗੋਲੀ ਵਿੱਚ ਦੀ ਕਿੱਧਰ ਦੀ ਲੰਘਦੀ ਆ। ਮੈਂ ਭਾਜੀ ਫਿਰ ਵੀ ਨਾ ਉਹ ਚੀਜ਼ ਨੂੰ ਇਹਨਾਂ ਅੱਗੇ ਐਂ ਹੱਥ ਜੋੜੇ। ਮੈਂ ਕਿਹਾ ਕਿ ਡੈਡੀ ਚਲੋ ਹੁਣ ਮੈਂ ਤੁਹਾਡੇ ਘਰੇ ਆਇਆ, ਜੋ ਤੁਸੀਂ ਕਹਿਣਾ ਕਹਿ ਦਿੱਤਾ ਵਾ, ਪਰ ਮੈਨੂੰ ਇਹ ਦੱਸੋ ਮੇਰਾ ਕਸੂਰ ਕੀ ਆ? ਮੈਂ ਜ਼ਮੀਨ ਵੇਚੀ ਆ, ਕੰਪੈਨ ਵੇਚੀ ਆ, ਮੱਝਾਂ ਵੇਚੀਆਂ, ਆੜ੍ਹਤੀ ਕੋਲ ਪੈਸੇ ਵਿਆਜੀ ਫੜ ਕੇ ਭੇਜੀ ਆ। ਮੈਨੂੰ ਜੇ ਤੇ ਮੈਂ ਕੋਈ ਗਲਤ ਤੁਹਾਡੇ ਨਾਲ ਕਰਿਆ ਮੈਨੂੰ ਦੱਸ ਦਿਓ ਨਾ, ਫਿਰ ਮੈਂ ਅੱਗੇ ਤੋਂ ਨਹੀਂ ਆਊਂਗਾ ਤੁਹਾਡੇ ਘਰੇ। ਭਾਜੀ ਉੱਥੇ ਨਾ ਗਾਲ ਮੰਦਾ ਬਹੁਤ ਕਰਿਆ। ਸਿਰਫ ਭਾਜੀ ਮਰਨ ਵਾਸਤੇ ਇੱਕ ਬੰਦੇ ਨੂੰ ਉੱਥੇ ਥਾਂ ਨਹੀਂ ਲੱਭੀ, ਬਾਕੀ ਇਹਨਾਂ ਕਫਰ ਨੇ ਜਲੀਲ ਇੰਨਾ ਕੁ ਕਰਿਆ ਨਾ ਭਾਜੀ, ਬਹੁਤ ਜ਼ਿਆਦਾ। ਮਾਤਾ ਮੇਰੀ ਮੈਨੂੰ ਗੱਡੀ 'ਚ ਬਹਿ ਕੇ ਇੰਨਾ ਭਾਜੀ ਪਿੰਡ ਤੱਕ ਰੋਂਦੀ ਗਈ। 70 ਕਿਲੋਮੀਟਰ ਮੇਰੇ ਘਰੋਂ ਇਹਨਾਂ ਦੀ ਬਾਟ ਆ ਭਾਜੀ ਪੈਂਦੀ, ਤੇ ਉਹ 1 ਮਿੰਟ ਵੀ ਚੁੱਪ ਨਹੀਂ ਕਰੀ। ਕਹਿੰਦੀ ਪਹਿਲੀ ਵਾਰ ਜ਼ਿੰਦਗੀ 'ਚ ਇਹੋ ਜਿਹਾ ਮੂੰਹ ਵੇਖਣਾ ਪੈ ਗਿਆ, ਆਪਦੇ ਹੱਥੀਂ ਸਾਰਾ ਕੁਝ ਕਰਿਆ, ਅੱਜ ਕਿਹੋ ਜਿਹੇ ਦਿਨ ਵੇਖਣੇ ਪੈਂਦੇ। ਅੱਛਾ, ਉੱਥੇ ਫਿਰ ਤੁਸੀਂ ਗਏ, ਮਤਲਬ ਇੱਕ ਰਿਸ਼ਤਾ ਹੁੰਦਾ ਜਿਹੜਾ ਪਰਿਵਾਰ ਵਾਲਾ ਕਹਿੰਦੀ ਵੀ ਹਨਾ ਸਹੁਰੇ ਘਰ ਗਿਆਂਗੇ, ਇੱਕ
ਵੈਸੇ ਹੀ ਬੰਦਾ ਇੱਜ਼ਤ ਕਰਦਾ ਹੈਗਾ, ਉਹ ਇੱਜ਼ਤ ਦੀ ਬਜਾਏ ਜਲੀਲ ਕੀਤਾ ਗਿਆ ਹੁੰਦਾ। ਹਾਂਜੀ ਭਾਜੀ। ਅੱਛਾ, ਇਹ ਸਾਰੇ ਉਹਦਾ ਕਾਰਨ ਕੀ ਰਿਹਾ ਵੀ ਉਹਨਾਂ ਨੂੰ, ਤੁਹਾਨੂੰ ਕੀ ਲੱਗਦਾ ਵੀ ਕੀ ਕਾਰਨ ਰਿਹਾ? ਇੱਕ ਤਾਂ ਤੁਸੀਂ ਕਹਿੰਦੇ ਵੀ ਚਲੋ ਅਮਨ ਤੋਂ ਗਲਤੀ ਹੋਈ ਹੈ, ਹਾਂਜੀ ਉਹ ਚਲੋ ਤੁਸੀਂ ਨੇ ਕੰਟੀਨਿਊ ਕਰਦੇ ਆ ਰਿਸ਼ਤਾ ਫਿਰ ਵੀ ਠੀਕ ਹੈ। ਹਾਂਜੀ ਫਿਰ ਤੁਸੀਂ ਉਹਨੂੰ ਕੈਨੇਡਾ ਕਾਲ ਕੀਤੀ, ਹਾਂਜੀ ਉਹ ਕਿਸੇ ਹੋਰ ਨੰਬਰ ਤੋਂ ਉੱਥੋਂ ਰਿਸੀਵ ਹੋ ਕੇ ਤੁਹਾਡਾ ਨੰਬਰ ਬਲੌਕ ਤੇ ਸੀਗਾ। ਹਾਂਜੀ ਹਾਂਜੀ ਇਹ ਭਾਜੀ। ਸਾਰੀਆਂ ਚੀਜ਼ਾਂ ਦੇ ਕਾਰਨ ਕੀ ਸੀ? ਅਮਨਦੀਪ ਖੁਸ਼ ਨਹੀਂ ਸੀ ਤੁਹਾਡੇ ਨਾਲ ਜਾਂ ਉਹਨੇ ਕੀ ਇਸ਼ੂ ਦੱਸਿਆ? ਭਾਜੀ ਜਿੱਦਣ ਮੇਰੀ ਲਾਸਟ ਗੱਲ ਹੋਈ ਨਾ ਉਹਦੇ ਨਾਲ, ਸਿਰਫ ਭਾਜੀ ਉਦੋਂ ਕੈਨੇਡਾ ਸੀ ਆਪਣੇ, ਉਦੋਂ ਅਮਰੀਕਾ ਨਹੀਂ ਸੀ ਗਏ। ਉਸ ਦਿਨ ਭਾਜੀ ਆਪਣੇ 11 ਕੁ ਵਜੇ ਦਾ ਟਾਈਮ ਹੋਣਾ ਦੁਪਹਿਰ ਦਾ, ਮੇਰੇ ਨਾਲ ਜਦੋਂ ਗੱਲ ਹੋਈ ਸਿਰਫ 3-4 ਮਿੰਟ ਹੀ ਹੈ ਭਾਜੀ। ਉਹਨੂੰ ਮੈਂ ਇੱਕ ਗੱਲ ਕਹੀ, ਮੈਂ ਕਿਹਾ ਮੈਨੂੰ ਮੇਰਾ ਕਾਰਨ ਦੱਸ ਦੇ, ਜਿਹੜੇ ਟਾਈਮ ਤੇਰੇ ਨਾਲ ਮੈਂ ਨਹੀਂ ਖੜਿਆ। ਮੈਨੂੰ ਕਹਿੰਦੀ ਕਾਰਨ ਦਾ ਮੈਨੂੰ ਨਹੀਂ ਪਤਾ, ਮੈਨੂੰ ਤੇਰਾ ਫੋਨ ਨਹੀਂ ਆਉਣਾ ਚਾਹੀਦਾ। ਭਾਜੀ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੀ ਮੇਰੀ ਹਿੰਮਤ ਨਹੀਂ ਪਈ। ਮੈਂ ਗੁਰਦੁਆਰਾ ਸਾਹਿਬ ਭਾਜੀ ਐ ਹੱਥ ਜੋੜ ਕੇ ਖੜ ਗਿਆ, ਪ੍ਰਮਾਤਮਾ ਅੱਜ ਵੀ ਫੋਨ ਆਊ, ਕੱਲ ਵੀ ਆਊ। ਭਾਜੀ ਉਹਨੇ ਸਿਮ ਹੀ ਚੇਂਜ ਕਰ ਦਿੱਤੀ। ਐਸੀ ਮਾਂ ਪਿਓ ਨੇ ਭਾਜੀ ਪੱਟੀ ਪੜ੍ਹਾਈ ਉਹਨੂੰ, ਮੈਨੂੰ ਆਪ ਨਹੀਂ ਸਮਝ ਲੱਗੀ ਭਾਜੀ ਕੀ ਕਾਰਨ। ਜੇ ਭਾਜੀ ਮੈਂ ਪੰਚਾਇਤ ਦੇ ਵਿੱਚ ਭਾਜੀ ਮਤਲਬ ਕਿ ਪੰਚਾਇਤ ਵੀ ਕਰੀ ਹੈ ਨਾ, ਕਿ ਮੈਂ ਕਿਹਾ ਮੈਨੂੰ ਜੇ ਤੁਸੀਂ ਨਹੀਂ ਮੇਰੇ ਨਾਲ ਰਿਸ਼ਤਾ ਰੱਖਣਾ, ਮੇਰੇ ਪੈਸੇ ਮੋੜ ਦਿਓ। ਮੈਨੂੰ ਵਿਆਜ ਪੈਣ ਦਾ, ਮੇਰੇ ਘਰੇ ਤੋੜ ਲੋਕ ਖਾਣ ਦੇ, ਮੈਨੂੰ ਮੇਰੇ ਮਾਂ ਪਿਓ ਨੂੰ ਡਹਿ ਤੰਗ ਕਰਨਾ, ਮੈਂ ਪੈਸੇ ਕਿਸੇ ਦੇ ਦੇਣ ਵਾਲਾ ਬਣਾ ਭਾਜੀ। ਕੋਈ ਵੀ ਭਾਜੀ ਮਤਲਬ ਕਿ ਇਨਸਾਫ ਨਹੀਂ। ਉਹ ਫੈਸਲਾ ਕਰਿਆ ਹੁਣ ਫੈਸਲਾ ਬੰਦਿਆਂ 'ਚ ਕਰਿਆ। ਫਰਮਾਨ ਸਿੰਘ ਭਾਜੀ ਆਪਣੇ ਮਖੂ ਦੇ ਨਾ ਭਾਜੀ ਪ੍ਰਧਾਨ ਆ ਮੇਨ, ਮਖੂ ਤੋਂ। ਹਾਂਜੀ ਮਖੂ ਤੋਂ ਭਾਜੀ। ਉੱਥੇ ਫੈਸਲਾ ਹੋਇਆ ਗੁਰਦੁਆਰਾ ਸਾਹਿਬ, ਫੈਸਲਾ ਹੋ ਕੇ ਹਟਿਆ ਭਾਜੀ। ਉੱਥੇ ਮੇਰੇ ਤੋਂ ਕਿਰਾਇਆ ਮੰਗ ਲਿਆ ਕਿ ਕਹਿੰਦੇ ਕਿ ਤੇਰੇ ਅਸੀਂ ਵਿਆਹੀ ਮਤਲਬ ਕਿ ਸਾਨੂੰ ਨਹੀਂ ਪਤਾ ਵਿਆਹ ਕੀਤਾ ਕਿ ਨਹੀਂ ਕੀਤਾ, ਸਾਡੀ ਇੰਨੇ 3.5 ਸਾਲ ਕੁੜੀ ਰਹੀ, ਸਾਡਾ ਅਸੀਂ 12 ਲੱਖ ਰੁਪਈਆ ਉਹ ਕੱਟਣਾ। ਮੈਂ ਹੱਥ ਜੋੜੇ, ਮੈਂ ਕਿਹਾ ਮੈਨੂੰ ਇਹ ਦੱਸੋ ਤੁਸੀਂ ਕਿ ਮੈਂ ਵਿਆਹ ਤੁਸੀਂ ਕਰਿਆ ਕਿ ਮੈਨੂੰ ਮਤਲਬ ਕਿ ਤੁਸੀਂ ਕਿਰਾਏ ਤੇ ਤੋਰੀ ਆ ਭਾਜੀ ਹਨਾ। ਫਿਰ ਇਹੀ ਗੱਲ ਆ, ਮੈਂ ਰੋਂਦਾ ਭਾਜੀ ਗੱਡੀ 'ਚ ਬਹਿ ਗਿਆ। ਉਹ ਬੰਦੇ ਮੈਨੂੰ ਇਸ ਤਰ੍ਹਾਂ ਦਾ ਉਹਨਾਂ ਇਰਾਦਾ ਸੀ ਕਿ ਕੁਝ ਕਰ ਲਵੇ। ਉਹ ਬਾਰ-ਬਾਰ ਕਹਿਣ ਕਿ ਤੂੰ ਪੰਚਾਇਤ ਦੇ ਵਿੱਚ ਆ। ਮੈਂ ਭਾਜੀ ਪੰਚਾਇਤ 'ਚ ਵੀ ਆਣ ਕੇ ਖੜ ਗਿਆ ਭਾਜੀ। ਫਿਰ ਮੈਨੂੰ ਕਹਿੰਦੇ ਕਿ ਅਸੀਂ 12 ਲੱਖ ਰੁਪਈਆ ਉਹ ਕੱਟਣਾ। ਮੈਂ ਕਿਹਾ ਫਿਰ ਕਿਰਾਇਆ ਕੱਟਦੇ, ਕਿਰਾਏ ਤੇ ਥੋੜ੍ਹੀ ਦਿੱਤੀ ਤੁਸੀਂ ਹੈ ਨਾ। ਮੇਰੇ ਨਾਲ ਵਿਆਹ ਕੀਤਾ ਹੈ ਨਾ, ਮੈਂ ਹੱਥੀਂ ਤੁਹਾਡੇ ਨਾਲ ਮਤਲਬ ਕਿ ਰਿਸ਼ਤਾ ਵੀ ਹੈ ਨਾ ਸਾਰਾ ਕੁਝ ਰੱਖਿਆ, ਹੱਥੀਂ ਪੈਸੇ ਵੀ ਲਾਏ, ਸਾਰਾ ਕੁਝ ਮੈਂ ਤੇ ਕਰ ਦਿੱਤਾ। ਜੋ ਮੇਰੇ ਕੋਲ ਹੈਗਾ ਮੈਂ ਸਾਰਾ ਕੁਝ ਲਾ ਦਿੱਤਾ ਵੇਚ ਵੱਟ ਕੇ। ਮੈਂ ਕਿਹਾ ਹੁਣ ਤੇ ਮੇਰੇ ਵਾਸਤੇ, ਮੇਰੇ ਤੋਂ ਵੀ ਮੈਂ ਕਿਹਾ ਜ਼ਹਿਰ ਖਾਣ ਵਾਸਤੇ ਪੈਸੇ ਨਹੀਂ ਹੈਗੇ। ਮੈਂ ਕਿਹਾ ਮੈਨੂੰ ਦੇ ਦਿਓ, ਅਸੀਂ ਪਿਓ ਪੁੱਤ ਸਾਰੇ ਮਰ ਜੰਨੇ ਆ। ਧਮਕੀ ਕਾਹਤੋਂ ਦਿੰਦੇ ਹੋ ਮੈਨੂੰ ਭਾਜੀ? ਕਦੀ ਕਿਸੇ ਤੋਂ ਧਮਕੀ ਦਵਾਉਣੀ, ਕਦੀ ਕਿਤੇ। ਬਾਠ ਰੋਡ ਤੇ ਭਾਜੀ ਮੈਂ ਬੈਠਾ ਸੀ। ਬਾਠ ਰੋਡ ਤੇ ਨਾ ਭਾਜੀ ਮੈਂ ਕਚਹਿਰੀ ਗਿਆ ਸੀ। ਉਹ ਮੇਰਾ ਫਰੈਂਡ ਹੀ ਆ ਪਿੰਡੋਂ, ਉਹ ਦੁਬਈਓਂ ਆਇਆ ਸੀ ਭਾਜੀ, ਲਵਪ੍ਰੀਤ। ਅਸੀਂ ਨਾ ਮਤਲਬ ਕਿ ਭਾਜੀ ਗਏ ਸ਼ਹਿਰ, ਉਹਦੇ ਨਾਲ ਹੀ ਮੈਂ ਕੰਮ ਗਿਆ। ਉਹਦੇ ਕਾਗਜ਼ ਸੀ ਕੋਈ, ਉਹਨੇ ਕਢਵਾਉਣਾ ਸੀ, ਕਚਹਿਰੀ ਚਲ ਗਿਆ। ਇਹਨਾਂ ਨੇ ਭਾਜੀ ਫਿਰੋਜ਼ਪੁਰ ਤੋਂ ਮੁੰਡੇ ਭੇਜੇ। ਮੈਨੂੰ ਭਾਜੀ ਇਹ ਚੀਜ਼ ਦਾ ਪਤਾ ਨਹੀਂ, ਮੇਰਾ ਨੰਬਰ ਟਰੇਸ ਤੇ ਚੱਲਣ ਦਿਆ। ਜਦੋਂ ਭਾਜੀ ਮੈਂ ਬਾਠ ਰੋਡ ਤੇ ਮੁੰਡਾ ਵਾ ਸੂਰਜ ਟੰਟ ਵਾਲਾ ਭਾਜੀ, ਉੱਥੇ ਜਾ ਕੇ ਮੈਂ ਬਹਿ ਗਿਆ ਭਾਜੀ। ਇਹਨਾਂ ਕੀ ਕਰਿਆ, ਇਹਨਾਂ ਨੇ ਪਹਿਲਾਂ ਹੀ ਭਾਜੀ ਟਰੈਕ ਲਾਇਆ ਸੀ। ਮੈਂ ਉੱਥੇ ਜਾ ਕੇ ਦੁਕਾਨ 'ਚ ਬੈਠਾ, ਉੱਥੇ ਇੱਕ ਗੱਡੀ ਰੋਕ ਭਾਜੀ, ਚੌਂਕ 'ਚ 2 ਰੋਕ, 3 ਰੋਕ। ਉੱਥੇ ਭਾਜੀ ਆਲਾ ਦੁਆਲਾ ਇਹਨਾਂ ਨੇ 6-7 ਗੱਡੀਆਂ ਦਾ ਘੇਰਾ ਪਾ ਲਿਆ। 6-7 ਗੱਡੀਆਂ ਦਾ ਘੇਰਾ ਪਾ ਲਿਆ। ਉੱਥੋਂ ਭਾਜੀ ਜੇ ਉਹ ਘੋੜਾ ਟਰਾਲੇ ਵਾਲਾ ਭਾਜੀ ਨਾ ਆਉਂਦਾ, ਮੇਰੀ ਜਾਨ ਨਹੀਂ ਸੀ ਬਚਣੀ। ਇਹ ਦੂਜੀ ਸਾਈਡ ਤੇ ਖੜੇ ਸੀ, ਇਕੱਠੇ ਹੁੰਦੇ ਪਏ ਸੀ। ਉਹ ਘੋੜੇ ਟਰਾਲੇ ਵਾਲੇ ਨੇ ਭਾਜੀ ਮੇਰੀ ਜਾਨ ਬਚਾਈ। ਉਹਨੂੰ ਪਤਾ ਲੱਗਿਆ ਕਿ ਜਦੋਂ ਮੈਂ ਭਾਜੀ ਉਹ ਸਾਈਡ ਤੇ ਆਣ ਕੇ ਇੱਧਰ ਨੂੰ ਆਉਣ ਲੱਗੇ, ਉਹ ਟਰਾਲੇ ਵਾਲਾ ਲੰਘਦਾ ਪਿਆ। ਉਹਨੇ ਦੇਖਿਆ ਹਿਸਾਬ ਕਿਤਾਬ ਕਿ ਇਹਨੂੰ ਮਾਰ ਦੇਣਾ। ਉਹਨੇ ਭਾਜੀ ਬਾਰੀ ਖੋਲੀ, ਉਹਨੇ ਟਰੱਕ 'ਚ ਭਾਲਿਆ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇਹ ਉਹਨੇ ਭਾਜੀ ਗੋਂਦਵਾਲ ਬਾਈਪਾਸ ਤੇ ਆਣ ਕੇ ਭਾਜੀ ਮੈਨੂੰ ਜਦੋਂ ਉਤਾਰਿਆ ਨਾ, ਮੈਨੂੰ ਕਹਿੰਦਾ ਕਿ ਇੱਥੋਂ ਤੂੰ ਚਲੇ ਜਾ। ਭਾਜੀ ਮੈਂ ਉੱਥੇ ਨਾ ਫੋਨ ਲਾਇਆ ਮੁੰਡੇ ਨੂੰ, ਦੁਕਾਨ 'ਚ ਵਿੱਚ ਵੜ ਕੇ, ਤੇ ਉੱਥੇ ਮੈਨੂੰ ਮੁੰਡਾ ਭਾਜੀ 20 ਕੁ ਮਿੰਟਾਂ ਬਾਅਦ ਲੈ ਕੇ ਜਾਂਦਾ ਭਾਜੀ। ਮੈਂ ਉੱਥੋਂ ਫਿਰ 10:30 ਵਜੇ ਭਾਜੀ ਨਿਕਲਦਾ ਵਾਂ ਭਾਜੀ। ਫਿਰ ਆਪਦੇ ਜਿੱਧਰ ਵੀ ਭਾਜੀ ਮੈਨੂੰ ਸਹੀ ਲੱਗਿਆ ਮੈਂ ਉੱਧਰ ਭਾਜੀ ਗਿਆ। ਫਿਰ ਇਹ ਬੰਦੇ ਘੱਟ ਤੋਂ ਘੱਟ ਵੀ ਭਾਜੀ 2 ਵਜੇ ਤੱਕ ਮੇਰੇ ਜਿਹੜਾ ਮੇਨ ਗੇਟ ਦਾ ਰਾਹ ਸੀ ਨਾ, ਮੇਰਾ ਸੜਕ ਪੈਂਦੀ ਸੀ ਘਰ ਤੋਂ ਆਪਣੇ ਤੋਂ ਅੱਧਾ ਕਿੱਲਾ ਹਟਵਾ, ਹਾਂਜੀ ਵੇਟ ਕਰੀ ਗਏ ਭਾਜੀ। ਇਹ ਕਦੀ ਗੱਡੀ ਭਾਜੀ ਪਿੰਡ ਵੱਲ ਨੂੰ ਲੈ ਜਾਣ, ਕਦੀ ਅੱਡੇ ਵੱਲ ਨੂੰ ਲੈ ਜਾਣ। ਉਹ ਬੰਦੇ ਭੇਜੇ ਕਿਹਨੇ ਫਿਰ? ਇਹ ਭਾਜੀ ਮੇਰੇ ਸਹੁਰੇ ਨੇ ਭੇਜੀ। ਸਹੁਰੇ ਨੇ ਭੇਜੀ? ਹਾਂਜੀ। ਮੈਨੂੰ ਭਾਜੀ ਇਹ ਗੱਲ ਕਹਿੰਦਾ ਕਿ ਜੇ ਤੇ ਮੰਨ ਜਾਏਗਾ ਪੈਸੇ ਵੀ ਨਹੀਂ ਦੇਣੇ, ਜੇ ਤੇ ਮੰਨ ਜਾਏਗਾ ਠੀਕ ਹੈ, ਨਹੀਂ ਤੇ ਤੈਨੂੰ ਅਸੀਂ ਦੂਜੀ ਤਰ੍ਹਾਂ ਮਤਲਬ ਕਿ ਮਨਾ ਲਾਂਗੇ। ਫਿਰ ਮਾਰਨਾ ਤਾਂ ਹੱਲ ਹੀ ਆ। ਕਹਿੰਦੇ ਜੋ ਮਰਜ਼ੀ ਕਰ ਲਾ, ਪੈਸੇ ਨਹੀਂ ਅਸੀਂ ਦੇਣੇ, ਤੈਨੂੰ ਮਾਰਨਾ ਹੀ ਆ। ਅੱਛਾ। ਮੈਂ ਭਾਜੀ ਉਧਰਲੀ ਸਾਈਡ ਤੇ ਭਾਜੀ ਗਿਆ। ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਜਦੋਂ ਦੀ ਆਹ ਘਟਨਾ ਹੋਈ ਮੈਂ ਤਾਂ 1.5 ਸਾਲ ਹੋ ਚਲੇ, ਮੈਂ ਗਿਆ ਵੀ ਨਹੀਂ ਭਾਜੀ। ਫਿਰੋਜ਼ਪੁਰ ਵਾਲੀ ਸਾਈਡ ਭਾਜੀ ਗਿਆ ਵੀ ਨਹੀਂ ਹੈਗਾ। ਓਕੇ। ਇਸ ਵਜ੍ਹਾ ਕਰਕੇ ਮੈਨੂੰ ਭਾਜੀ ਆਪ ਨੂੰ ਡਰ ਲੱਗਾ ਰਹਿੰਦਾ। ਜਦੋਂ ਹੁਣ ਮੈਂ ਤਾਂ ਭਾਜੀ
ਇਹ ਨਾ ਤੇ ਇੰਨੇ ਜੋਗਾ ਕਿ ਜਿਹੜੀ ਸਿਕਿਉਰਿਟੀ ਲੈ ਲੈਣੀ ਆ, ਨਾ ਤੇ ਇੰਨੇ ਜੋਗਾ ਕਿਸੇ ਨੂੰ ਮੈਂ ਗਨਮੈਨ ਰੱਖਣ ਜੋਗਾ ਹਨਾ। ਉਹ ਹੁਣ ਭਾਜੀ ਉਹਨੂੰ ਬਾਹਰੋਂ ਪੈਸੇ ਆਉਂਦੇ ਆ, ਕੁੜੀ ਭੇਜਦੀ 2.5-3 ਲੱਖ ਰੁਪਈਆ, ਉਹਨੂੰ ਤੇ ਆਸਰਾ ਹੈਗਾ ਭਾਜੀ, ਉਹ ਤਾਂ ਲਾਭ ਹੀ ਦਊਗਾ ਤੇ ਸਾਨੂੰ ਕਿਸੇ ਦਾ ਸਹਾਰਾ ਨਹੀਂ ਹੈਗਾ। ਉਹਨਾਂ ਕੋਲੇ ਜ਼ਮੀਨ ਕਿੰਨੀ ਹੈ? ਉਹਨਾਂ ਕੋਲੇ ਭਾਜੀ 4 ਕਿੱਲੇ 5 ਜ਼ਮੀਨ ਦੇ ਹੈਗੇ। ਅੱਛਾ, ਜਦੋਂ ਅਮਨਦੀਪ ਕੌਰ ਕੈਨੇਡਾ ਜਾਂਦੇ ਨੇਗੇ, ਹਾਂਜੀ, ਉਸ ਤੋਂ ਬਾਅਦ ਤੁਸੀਂ ਕਹਿੰਦੇ ਵੀ ਉੱਥੋਂ ਉਹ ਅਮਰੀਕਾ ਟੱਪ ਗਏ, ਹਾਂਜੀ ਉਹਦਾ ਭਾਜੀ। ਕੀ ਕਾਰਨ ਰਿਹਾ? ਭਾਜੀ ਸਹੁਰੇ ਦੀ ਸਹਿਮਤੀ ਨਾਲ ਹੀ ਹੋਇਆ ਭਾਜੀ ਸਾਰਾ ਕੁਝ। ਉੱਥੇ ਉਹਦਾ ਕੋਈ ਰਿਸ਼ਤੇਦਾਰ ਜਾਂ ਕੋਈ? ਭਾਜੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਅਜੇ ਤੱਕ ਭਾਜੀ ਪਤਾ ਨਹੀਂ ਲੱਗਾ ਇਹਨਾਂ ਦਾ ਰਿਸ਼ਤੇਦਾਰ ਕੋਲੇ ਰਹਿਣ ਦੀ ਉੱਥੇ ਕੀ ਕਰਦੀ ਪਈ ਆ ਭਾਜੀ, ਇਹ ਚੀਜ਼ ਦਾ ਪਤਾ ਹੀ ਨਹੀਂ ਆ। ਆਪ ਨੂੰ ਖੁਦ ਨਹੀਂ ਭਾਜੀ ਮਤਲਬ ਕਿ ਪਤਾ। ਸਾਲੇ ਮੇਰੇ ਜਦੋਂ ਮਤਲਬ ਕਿ ਤਾਇਆ ਜੀ ਦਾ ਇਹਨਾਂ ਦਾ ਲੱਗਦਾ ਬੇਟਾ ਅਮਨਦੀਪ ਦਾ, ਉਹ ਭਾਜੀ ਜਦੋਂ ਟੱਪਿਆ ਅਮਰੀਕਾ, ਇਹਨਾਂ ਬਾਰਡਰ ਕ੍ਰੋਸ ਕਰਿਆ, ਉਹ ਮੈਨੂੰ ਸੁਣ 'ਚ ਹੀ ਆਇਆ ਭਾਜੀ ਕਿ ਇਹ ਵੀ ਬਾਅਦ ਵਿੱਚ ਨਾ ਭਾਜੀ ਥੋੜੇ ਦਿਨਾਂ ਬਾਅਦ ਇਹ ਟੱਪੀ ਆ। ਓਕੇ, ਇਹਨਾਂ ਦੇ ਮੂੰਹੋਂ ਹੀ ਸੁਣਿਆ ਭਾਜੀ। ਇਹਨਾਂ ਦੇ ਸਰਦਾਰ ਜਿਹੜਾ ਲਾਡੀ ਸਿੰਘ ਆ ਨਾ ਮਹਿਲ ਭਾਜੀ, ਇਹਨਾਂ ਦੇ ਫਰੈਂਡ ਹੀ ਦੱਸਦੇ ਰਹੇ ਮੈਨੂੰ ਵੀ ਅਮਰੀਕਾ ਟੱਪ ਗਏ। ਹਾਂਜੀ, ਅਮਰੀਕਾ ਟੱਪ ਗਈ। ਅੱਛਾ, ਜਦੋਂ ਪੰਚਾਇਤ ਬੈਠਦੀ ਹੈ, ਪੰਚਾਇਤ ਉਹ ਇਹਨਾਂ ਵੱਲੋਂ ਕੀਤੀ ਗਈ ਸੀ ਜਾਂ ਆਪਣੇ ਵੱਲੋਂ? ਭਾਜੀ ਇਹਨਾਂ ਨੂੰ ਜਿੰਨੀ ਵਾਰਾਂ ਭਾਜੀ ਪੰਚਾਇਤ, ਮੈਂ ਤਾਂ ਅਜੇ ਤੱਕ ਭਾਜੀ ਥਾਣੇ ਦਰਖਾਸਤ ਦੇ ਕੇ ਨਹੀਂ ਵੇਖੀ, ਨਾ ਮੇਰਾ ਪਿਓ ਲੰਘਿਆ ਥਾਣੇ ਭਾਜੀ, ਅਜੇ ਤੱਕ ਮੈਂ ਵੀ ਥਾਣੇ ਨਹੀਂ ਸੀ ਲੰਘਿਆ। ਮਤਲਬ ਕਿ ਵਿਆਹ ਹੋਣ ਤੋਂ ਬਾਅਦ ਵੀ ਭਾਜੀ ਹਨਾ, ਜਦੋਂ ਬਾਹਰ ਜਾਣ ਦਾ ਉਦੋਂ ਹੀ ਥਾਣੇ ਦੇ ਰਾਹ ਦੇਖਿਆ। ਮੇਰੇ ਬਾਪ ਦੀ ਉਮਰ ਭਾਜੀ 56 ਸਾਲ ਹੋ ਗਈ, 56 ਸਾਲਾਂ ਦੇ ਵਿੱਚ ਇੱਕ ਘਰਾਂ ਥਾਣੇ ਨਹੀਂ ਗਿਆ। ਅੱਛਾ, ਇਹਨਾਂ ਨੇ ਮਤਲਬ ਫਿਰ ਕੀ ਕਾਰਨ ਕੀ ਕਿਹਾ ਵੀ ਸਾਨੂੰ ਮੁੰਡਾ ਨਹੀਂ ਪਸੰਦ, ਕੋਈ ਨਸ਼ੇ ਦਾ ਆਰੋਪ, ਕੋਈ ਹੋਰ ਗੱਲ? ਭਾਜੀ ਮੇਰਾ ਡੋਪ ਟੈਸਟ ਕਰਾ ਲੈਣਾ, ਜੇ ਤੇ ਮੈਂ ਨਸ਼ਾ ਕਰਦਾ ਹੋਊਗਾ, ਗੋਲੀ ਇਹ ਲੈ ਆਉਣ ਸਲਫਾਸ ਦੀ, ਮੈਂ ਖਾਣ ਨੂੰ ਤਿਆਰ। ਹੋਰ ਦੱਸੋ ਭਾਜੀ, ਮਤਲਬ ਕੋਈ ਮੈਂ ਸੁੱਕ ਕੇ ਭਾਜੀ ਪਿੰਜਰ ਵਰਗਾ ਹੋ ਗਿਆ, ਨਾ ਰਾਤ ਨੀਂਦ ਆਉਂਦੀ ਨਾ ਦਿਨੇ ਆਉਂਦੀ ਆ। ਮੈਂ ਦਵਾਈ ਭਾਜੀ ਖਾਣਾ, ਫਿਰ ਦਿਮਾਗ ਨੂੰ ਰੈਸਟ ਮਿਲਦੀ ਆ। ਤੁਸੀਂ ਆਹ ਜਿਹੜੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਹੁਣ ਪੁੱਛ ਲਈਆਂ, ਮੈਨੂੰ ਫੇਰ ਚੇਤਾ ਭੁੱਲ ਜਾਣਾ ਭਾਜੀ, ਐਵੇਂ ਦਾ ਮੇਰਾ ਮਨ ਹੋਇਆ ਪਿਆ। ਅੱਛਾ, ਜਦੋਂ ਇਸ ਸਾਰੇ ਉਹਦੇ ਉੱਤੇ ਤੁਸੀਂ ਬੋਲੇ ਹਾਂਜੀ ਯਾਰ ਵੀ ਮੇਰੇ ਨਾਲ ਧੱਕਾ ਹੋ ਰਿਹਾ, ਹਾਂਜੀ, ਸੋਸ਼ਲ ਮੀਡੀਆ ਤੇ ਬੋਲੇ, ਹਾਂਜੀ, ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਜਦੋਂ ਤੁਸੀਂ ਇਹਨਾਂ ਦੀ ਫੈਮਿਲੀ ਨੂੰ ਕਿਹਾ ਵੀ ਯਾਰ ਜਾਂ ਤਾਂ ਸਾਡੇ ਪੈਸੇ ਹਾਂਜੀ ਕਰ ਦਿਓ ਹਨਾ ਵਾਪਸ, ਹਾਂਜੀ, ਵੀ ਜਾਂ ਮੈਨੂੰ ਅੱਛਾ ਬਾਹਰ ਬੁਲਾਉਣ ਤੋਂ ਮਨਾ ਕਰਤਾ ਸੀ ਉਹਨੇ? ਭਾਜੀ ਜਮਾ ਹੀ ਸਾਫ਼ ਕਰ ਦਿੱਤਾ ਮਨਾ। ਮੇਰਾ ਬਾਪ ਨੇ ਹੱਥ ਜੋੜੇ ਭਾਜੀ ਇਹ ਬੰਦੇ ਗਾੜੀ, ਮੈਨੂੰ ਅੱਜ ਵੀ ਯਾਦ ਹੁੰਦਾ ਜਦੋਂ ਐਂ ਕਰਕੇ ਭਾਜੀ ਹੱਥ ਜੋੜੇ ਨਾ ਇਹਦੇ ਗਾੜੀ, ਮੇਰਾ ਵੀ ਰੋਣ ਨਿਕਲਦਾ ਸੀ। ਕਹਿੰਦਾ ਕਿ ਸਾਡੇ ਪੈਸੇ ਦੇ ਦੇ, ਮਿਹਨਤ ਤਾਂ ਤੇਰੇ ਗਾੜੀ। ਇਹ ਬੰਦੇ ਨੇ 1 ਮਿੰਟ ਨਹੀਂ ਭਾਜੀ ਉਹ ਟਾਈਮ ਖੜਿਆ ਹੋਣਾ, 1 ਮਿੰਟ ਵੀ ਕੀ ਹੁੰਦਾ। ਅੱਗੇ ਸਗੋਂ ਇਹ ਮੁੱਛਾਂ ਦੇ ਹੱਥ ਫੇਰ ਕੇ ਕਹਿੰਦਾ ਹੁਣ ਆਕੜ ਨਿਕਲ ਗਈ। ਭਾਜੀ ਆਕੜ ਕਾਹਦੀ, ਜਿਹੜਾ ਬੰਦਾ ਪਹਿਲਾਂ ਹੀ ਮਰਿਆ ਹੋਇਆ ਉਹਦੀ ਆਕੜ ਕਾਹਦੀ ਹੈ ਭਾਜੀ? ਅਸੀਂ ਤਾਂ ਜੋ ਹੈਗਾ ਵੇਚ ਵੱਟ ਕੇ ਭਾਜੀ ਲਾ ਦਿੱਤਾ। ਓਕੇ, ਬਾਈ ਪਾਣੀ। ਅੱਛਾ, ਇਹ ਠੀਕ ਹੈ, ਮਤਲਬ ਹਰੇਕ ਹੀਲਾ ਵਸੀਲਾ ਵਰਤਿਆ ਤੁਹਾਨੂੰ, ਪਰ ਕਿਸੇ ਰਾਹ ਕਹਾਣੀ ਉਦੋਂ ਪਈ ਨਹੀਂ। ਫਿਰ ਜਦੋਂ ਤੁਸੀਂ ਖੁਦ ਬੋਲੇ ਇਸ ਚੀਜ਼ ਤੇ, ਤੁਹਾਡੇ ਤੇ ਕੰਪਲੇਂਟ ਦਿੱਤੀ ਉਲਟੀ? ਮੇਰੇ ਤੇ ਭਾਜੀ ਪਹਿਲਾਂ ਦਾਜ ਵਾਲਾ ਪਰਚਾ ਕਰਵਾਇਆ ਇਹਨਾਂ ਨੇ। ਹਾਂਜੀ, ਕੰਪਲੇਂਟ ਪਾਈ ਭਾਜੀ। ਉਹ ਤਾਂ ਮੱਲਾਂ ਵਾਲੇ SI ਚੰਗੇ ਸੀ, ਉਹ ਕਹਿੰਦੇ ਕਿ ਬਣਦਾ ਨਹੀਂ ਕੁੜੀ ਤਾਂ ਬਾਹਰ, ਬਲਕਿ ਭੇਜੀ ਹੈ ਇਹਨਾਂ ਨੇ। ਤੁਸੀਂ ਮਤਲਬ ਕਿ ਸਿਆਣੇ ਹੋ ਤੇ ਸਾਰੇ ਪੈਸੇ ਲਾ ਕੇ ਉਹ ਬਹਿ ਗਿਆ, ਉਲਟ ਕਿਵੇਂ ਕਰ ਦਈਏ ਪਰਚਾ? ਅੱਛਾ, ਠੀਕ ਹੈ। ਇਹ ਬੰਦਿਆਂ ਨੇ ਭਾਜੀ ਮੈਨੂੰ ਕਦੀ ਥਾਣੇ ਚ ਕਵਾੜਾ ਭਾਜੀ, ਇੰਨਾ ਕੁ ਟੌਰਚਰ ਕਰਿਆ, ਬਹੁਤ ਜ਼ਿਆਦਾ, ਕੋਈ ਕਸਰ ਨਹੀਂ ਭਾਜੀ ਛੱਡੀ ਹੈ ਨਾ। ਉਹ ਟਾਈਮ ਰੋਟੀ ਦਾ ਹੁੰਦਾ ਜੀ, ਉਹ ਟਾਈਮ ਸਾਡੇ ਘਰੇ ਪੁਲਿਸ ਦਾ ਹੁੰਦਾ, ਦਿਹਾੜੀ 'ਚ 3 ਵਾਰ ਭਾਈ ਪੁਲਿਸ ਪੈਂਦੀ ਰਹੀ। ਮੇਰੇ ਪਿੰਡੋਂ ਪੁੱਛ ਸਕਦੇ ਆ, 20 ਕਤਲ ਕੀਤੇ ਹੋਣ ਨਾ ਬੰਦੇ ਨੇ, ਉਹਦੇ ਘਰੇ ਵੀ ਇੰਨੀ ਪੁਲਿਸ ਨਹੀਂ ਜਾਂਦੀ ਜਿੰਨੀ ਮੇਰੇ ਘਰੇ ਆਉਂਦੀ ਰਹੀ ਭਾਜੀ। ਸਾਡਾ ਝੋਨਾ ਭਾਜੀ ਸੁੱਕ ਗਿਆ ਪਾਣੀ ਤੋਂ ਬਿਨਾ, ਠੇਕੇ ਤੇ ਪੈਲੀ ਲਈ ਸੀ, ਚੱਲ ਮਾੜੀ ਚੰਗੀ ਭਾਜੀ, ਉਹ ਵੀ ਭਾਜੀ ਸੱਤਿਆਨਾਸ਼ ਇਹ ਬੰਦਿਆਂ ਨੇ ਕਰਵਾਇਆ। ਕੋਈ ਕਸਰ ਨਹੀਂ ਭਾਜੀ ਛੱਡੀ ਕਿਸੇ ਬੰਨੇ, ਜਿਹੜਾ ਥੱਲੇ ਨਹੀਂ ਲਾਇਆ ਇਹਨਾਂ ਨੇ। ਅੱਛਾ, ਤੇ ਫਿਰ ਇਸ ਸਾਰੇ ਉਹਦੇ ਬਾਬਤ ਤੁਸੀਂ ਨੇ ਨਹੀਂ ਕੰਪਲੇਂਟ ਕਰਨੀ ਚਾਹੀਦੀ ਯਾਰ ਵੀ ਮੈਂ ਤਾਂ ਪੈਸੇ ਲਾਈ ਖੜਾ ਇੰਨੇ? ਭਾਜੀ ਮੈਂ 8 ਮਹੀਨਿਆਂ ਬਾਅਦ ਕੰਪਲੇਂਟ ਕਰੀ। ਮੈਂ ਫਿਰ ਵੀ ਇਹ ਸੋਚੀ ਗਿਆ ਚੱਲ ਪੰਚਾਇਤ ਵਾਲੇ ਨਿਬੇੜ ਦੇਣਗੇ। ਇਹ ਬੰਦਿਆਂ ਨੇ ਬਸਦਾ ਹੋ ਜੇ ਜਾਂ ਪੈਸੇ ਵਾਪਸ ਆ ਜਾਣ। ਹਾਂਜੀ, ਮੈਂ ਭਾਜੀ ਥਾਣੇ ਚੱਕਰ ਪੈਣਾ ਨਹੀਂ ਸੀ ਚਾਹੁੰਦਾ। ਇਹ ਬੰਦਿਆਂ ਨੇ ਆਪ ਹੀ ਸਾਰਾ ਕੁਝ ਮੇਰੇ ਨਾਲ ਗੇਮ ਚੱਲੀ। ਮੈਂ ਤੇ ਅੱਜ ਵੀ ਕਹਿੰਦਾ ਕਿ ਮੈਂ ਕੰਪਲੇਂਟ ਕਰਕੇ ਕੀ ਲੈਣਾ, ਮੇਰੇ ਪੈਸੇ ਮੋੜ ਦਿਓ। ਮੈਂ ਇੰਨੇ ਜੋਗਾ ਹੈ ਨਹੀਂ ਆ। ਤੁਹਾਨੂੰ ਬਾਹਰੋਂ 2.5-3 ਲੱਖ ਰੁਪਏ ਉਹ ਪਾਈ ਜਾਂਦੀ ਆ ਤੇ ਤੁਸੀਂ ਮੇਰੇ ਤੇ ਲਾਈ ਜਾਂਦੇ ਆ। ਮੇਰੀ ਇੰਨੇ ਵੀ ਭਾਜੀ ਬੈਕਗਰਾਉਂਡ ਦੀ ਹੈਗੀ ਕਿ ਜਿਹੜਾ ਮੈਂ ਥਾਣੇ ਦਈ ਜਾਵਾਂ ਪੈਸੇ। ਇਹ ਤਾਂ ਆਉਂਦੇ ਆ, ਇਹਨਾਂ ਕੋਲ ਬਥੇਰੇ ਆ ਪੈਸੇ, ਮੇਰੇ ਕੋਲ ਨਹੀਂ ਭਾਜੀ ਇੰਨੇ ਹੈਗੇ। ਮੈਂ ਤਾਂ ਟਾਈਮ ਪਾਸ ਵਾਲਾ ਬੰਦਾ, ਚੰਗੀ ਭਲੀ ਰੋਟੀ ਖਾਂਦਾ। ਮੈਂ ਤਾਂ ਵਿਆਹ ਕਰਾ ਕੇ ਭਾਈ ਪਛਤਾਈ ਜਾਂਦਾ। ਮੈਂ ਤਾਂ ਨਾ ਪਰਮਾਤਮਾ ਮੌਤ ਦੇ ਦੇਣਾ, ਉਹ ਚੰਗੀ ਚੰਗਾ ਹੋਵੇ ਬੰਦਾ ਭਾਜੀ। ਇਹੋ ਜਿਹਾ ਜੀਵਨ ਸਾਥੀ ਭਾਜੀ ਜੇ ਦੇਖਣਾ ਨਾ, ਮੈਨੂੰ ਕਿਸੇ ਬੰਦੇ ਨੇ ਕਿਹਾ ਸੀ, ਕਹਿੰਦਾ
ਸਵਰਗ ਤੇ ਨਰਕ ਆ। ਮੈਂ ਕਿਹਾ ਸਵਰਗ ਨਰਕ ਇੱਥੇ ਹੀ ਆ। ਕਹਿੰਦਾ ਕਿਵੇਂ? ਮੈਂ ਕਿਹਾ ਜੇ ਸਵਰਗ ਦੇਖਣਾ ਮਾਰੇ ਗੜੀ ਅਰਦਾਸ ਬੇਨਤੀ ਕਰਿਆ ਕਰ, ਚੰਗਾ ਜੀਵਨ ਸਾਥੀ ਮਿਲ ਜੇ, ਫਿਰ ਤਾਂ ਸਵਰਗ ਆ। ਜੇ ਮਾੜਾ ਟੱਕਰ ਗਿਆ ਭਾਜੀ ਇੱਥੇ ਨਰਕ ਆ। ਬਿਲਕੁਲ। ਮੈਂ ਹੱਥ ਜੋੜਦਾ ਭਾਈ ਦਰਬਾਰ ਸਾਹਿਬ ਗੜੀ ਇਹੋ ਕਰਕੇ, ਪਰਮਾਤਮਾ ਜੇ ਮੈਂ ਮਾੜਾ ਕਰਿਆ ਤੂੰ ਦੇਖਦਾ, ਮੇਰਾ ਕੱਖ ਨਾ ਰਵੇ, ਜੇ ਇਹਨਾਂ ਕਰਿਆ ਇਹਨਾਂ ਦਾ ਕੱਖ ਨਾ ਰਵੇ। ਬਿਲਕੁਲ। ਤੇ ਜਦੋਂ ਇਹ ਸਾਰਾ ਕੇਸ ਆਪਣੇ ਸੋਸ਼ਲ ਮੀਡੀਆ ਤੇ ਆਉਂਦਾ, ਤੁਸੀਂ ਹਨਾ ਆਪਣੇ ਵੱਲੋਂ ਦੇਖੋ ਕੋਈ ਵੀ ਨੌਜਵਾਨ ਜਦੋਂ ਕਿਸੇ ਨਾਲ ਧੱਕਾ ਹੁੰਦਾ ਆ, ਓਬਵੀਅਸ ਗੱਲ ਹੈ ਉਹਨੇ ਆਪਦਾ ਦਿਲ ਦਾ ਗਬਾਰ ਕਿਤੇ ਕੱਢਣੀ। ਇਸ ਨੌਜਵਾਨ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਹਨਾ ਇਹ ਬੋਲਿਆ ਵੀ ਯਾਰ ਮੇਰੇ ਨਾਲ ਇੱਦਾਂ ਧੱਕਾ ਹੋਇਆ। ਚਲੋ ਮੇਰੇ ਨਾਲ ਵੀ ਇਹਦੀ ਨੌਜਵਾਨ ਦੀ ਗੱਲਬਾਤ ਹੋਈ, ਉਸ ਤੋਂ ਬਾਅਦ ਫਿਰ ਤੁਹਾਡੇ ਤੇ ਕੰਪਲੇਂਟ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਮਤਲਬ ਕਹਾਣੀਆਂ ਜੇ ਇੱਥੇ ਤੱਕ ਆ ਗਈ। ਭਾਜੀ ਮੇਰੇ ਤੇ ਕੰਪਲੇਨਾਂ ਘੱਟ ਤੋਂ ਘੱਟ ਵੀ ਇਹਨਾਂ ਕੋਈ ਥਾਣਾ ਨਹੀਂ ਰਹਿ ਗਿਆ ਹੋਣਾ ਜਿੱਥੇ ਨਹੀਂ ਵੀ ਕਰੀਆਂ। ਮੱਲਾਂ ਵਾਲੇ ਭਾਜੀ ਮਹੀਨੇ 'ਚ 5-6 ਕੰਪਲੇਨਾਂ ਮੁਲਾਜ਼ਮ ਨੂੰ ਭੇਜਣਾ, ਕੋਲੋਂ ਭਾਜੀ ਉਹਨਾਂ ਗੱਡੀ ਵੀ ਇਹਨੇ ਸਹੁਰੇ ਨੇ ਦੇ ਕੇ ਉਹਨੂੰ ਭੇਜਣੀ। ਓਕੇ। ਇੱਕ ਤਾਂ ਹੁੰਦੀ ਮੁਲਾਜ਼ਮ ਵਾਲੀ ਗੱਡੀ ਭਾਜੀ, ਉਹਨੇ ਕਹਿਣਾ ਕਿ ਚਲੋ ਕਈ ਵਾਰ ਮੁਲਾਜ਼ਮ ਘੱਟ ਹੁੰਦੇ ਥਾਣੇ, ਉਹਨੇ ਟਾਲਦਾ ਵੀ ਰਿਹਾ ਉਹ ਵਿਚਾਰਾ, ਉਹਨੂੰ ਪਤਾ ਸੀ ਸੱਚਾਈ ਦਾ ਭਾਜੀ। ਕੋਲੋਂ ਭਾਜੀ ਉਹਨੂੰ ਕਦੀ ਇਹਨੇ ਕਹਿਣਾ ਕਿ ਕੋਈ ਨਹੀਂ ਆ ਤੂੰ ਉਹਨਾਂ ਘਰੇ ਜਾ, ਤੂੰ ਕਹਿ ਉਹਨਾਂ ਨੂੰ ਕਹਿ ਕੋਈ ਨਾ ਕੋਈ ਭਾਜੀ। ਉਹਨੇ ਕਹਿਣਾ ਕਿ ਨਹੀਂ, ਤਾਂ ਉਹਨੇ ਵਿਚਾਰੇ ਨੇ ਚਲੋ ਡਿਊਟੀ ਕਰਦਾ ਸੀ, ਉਹਨੇ ਤਾਂ ਭਾਜੀ ਆਉਣਾ ਨਾ, ਉਹਨੇ ਘਰੇ ਆਣ ਕੇ ਵੀ ਚਲੋ ਕਹਿਣਾ, ਉਹਨੇ ਕਹਿਣਾ ਕਿ ਤੁਹਾਡਾ ਜੇ ਰਾਜੀਨਾਮਾ ਹੁੰਦਾ ਕਰ ਲਓ। ਮੈਂ ਕਿਹਾ ਭਾਜੀ ਅਸੀਂ ਇਹ ਕਰਨ ਵਾਸਤੇ ਤਿਆਰ ਆ, ਅਸੀਂ ਤਾਂ ਅਜੇ ਤੱਕ ਥਾਣੇ ਗਏ ਹੀ ਨਹੀਂ। ਜੇ ਤੁਸੀਂ ਕਰਵਾਉਣਾ ਕਰਵਾ ਦਿਓ, ਸਾਨੂੰ 2 ਲੱਖ ਘੱਟ ਦੇ ਦਿਓ, ਕਿ ਸਾਡਾ ਖਹਿੜਾ ਛੱਡ ਦਿਓ, ਅਸੀਂ ਇਹ ਹੱਥ ਜੋੜਦੇ, ਸਾਨੂੰ ਪੈਸੇ ਦੇ ਦਿਓ, ਸਾਨੂੰ 2 ਲੱਖ ਘੱਟ ਦੇ ਦਿਓ। ਉਹ ਬੰਦੇ ਨੇ ਭਾਜੀ ਥਾਣੇ ਮਤਲਬ ਕਿ ਮੱਲ ਵਾਲੇ ਹੋਇਆ ਫੈਸਲਾ ਹੋਇਆ, ਉਸ ਦਿਨ ਪਹਿਲੇ ਦਿਨ ਭਾਜੀ ਮੁੱਕਰ ਗਿਆ। ਫਿਰ ਕਹਿੰਦਾ ਕਿ ਮੈਂ ਘਰੇ ਸਲਾਹ ਕਰਕੇ ਦੱਸੂਗਾ। ਚਲੋ ਸਲਾਹ ਵੀ ਕਰੀ ਇਹਨੇ। ਉਦੋਂ ਅਗਲੇ ਦਿਨ ਆਪਸ ਵਿੱਚ ਬੰਦਿਆਂ ਦੀ, ਸਰਪੰਚਾਂ ਦੀ, ਉੱਥੋਂ ਦਿਆਂ ਦੀ ਗੱਲ ਹੁੰਦੀ ਰਹੀ ਭਾਜੀ। ਉਹ ਉਹਨਾਂ ਨੇ ਸਗੋਂ ਕਿਹਾ ਕਿ ਚੱਲ ਜਿੰਨੇ ਲੱਗੇ ਆ ਤੂੰ 2 ਲੱਖ 3 ਘੱਟ ਦੇ ਦੇ, ਚੱਲ 32,60,000 ਰੁਪਈਆ ਲੱਗਿਆ ਵਾ, 2 ਲੱਖ 3 ਘੱਟ ਦੇ ਦੇ, ਬਾਕੀ ਮੋੜ ਦੇ ਉਹਨਾਂ ਦੇ ਵਿਚਾਰਿਆਂ ਦਾ ਕੀ ਕਸੂਰ ਆ, ਤੈਨੂੰ ਵੀ ਪਤਾ ਉਹਨਾਂ ਪੈਸੇ ਲਾਏ ਆ। ਕਹਿੰਦਾ ਹਾਂ ਪਤਾ, ਫੇਕੜੀ ਗੱਲ, ਕੀ ਕਰ ਲੈਣਗੇ? ਕਹਿੰਦਾ ਮੇਰਾ ਕੀ ਫੜ ਲੈਣਗੇ ਅੱਗੇ ਭਾਜੀ। ਚਲੋ ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ, ਉਹ ਬੰਦੇ ਦੀ ਇਹ ਟਿਊਨ ਆ ਭਾਜੀ। ਉਹ ਬੰਦਾ ਧੀ ਨੂੰ ਕੀ ਮੱਤਾ ਦਊਗਾ ਜਿਹਦੇ ਆਪ ਟੈਟੂ ਪਾਏ ਆ। ਟੈਟੂ ਕਾਹਦੇ ਮਤਲਬ? ਜਵਾਨੀ ਵੇਲੇ ਭਾਜੀ ਉਹ ਆਪ ਮਤਲਬ ਕਿ ਜਨਾਨੀਆਂ ਦੇ ਨਾਂ ਜਿਹਨੇ ਲਿਖਾਏ ਆ, ਉਹ ਮਤਲਬ ਕਿ ਧੀ ਨੂੰ ਕੀ ਮੱਤ ਦਊਗਾ। ਚਲੋ ਮਤਲਬ ਕਿ ਜੋ ਮਰਜ਼ੀ, ਮੈਂ ਨਹੀਂ ਕਹਿਣਾ ਚਾਹੁੰਦਾ ਜੋ ਉਹਦੀ ਲਾਈਫ ਜੋ ਮਰਜ਼ੀ ਕਰੇ, ਪਰ ਭਾਜੀ ਉਮਰ ਦੇ ਹਿਸਾਬ ਨਾਲ ਤੇ ਲਿਹਾਜ਼ ਕਰਨਾ ਚਾਹੀਦਾ ਨਾ, ਹਨਾ। ਕੀ ਮੱਤ ਵੀ ਉਹੀ ਦਊਗਾ ਨਾ ਜਿਹੜਾ ਪਿਓ ਸਿਆਣਾ। ਤੇ ਉਸ ਤੋਂ ਬਾਅਦ ਇਹ ਤੁਹਾਡੇ ਤੇ ਕੰਪਲੇਂਟ ਦਿੱਤੀ ਜਾਂਦੀ ਹੈ। ਹਾਂਜੀ। ਪੁਲਿਸ ਨੇ ਤੁਹਾਨੂੰ ਇਹ ਨਹੀਂ ਪੁੱਛਿਆ? ਪੁਲਿਸ ਨੇ ਮਤਲਬ ਤੁਹਾਨੂੰ ਕੀ ਕਿਹਾ ਵੀ ਯਾਰ ਤੂੰ ਕੀ ਗੁਨਾਹ ਕਰ ਰਹੇਗਾ? ਮੈਨੂੰ ਭਾਜੀ ਫਿਰੋਜ਼ਪੁਰ ਸਾਈਬਰ ਕ੍ਰਾਈਮ ਵਾਲਿਆਂ ਰੇਸ਼ਮ ਸਿੰਘ ਨੇ ਸੱਦਿਆ। ਜਦੋਂ ਸੱਦਿਆ ਮੈਂ ਭਾਜੀ ਇਹਨਾਂ ਕੋਲੇ ਹਾਂਜੀ ਉਦੋਂ ਗਿਆ ਭਾਜੀ। ਉੱਪਰ ਵਾਲੀ ਮੰਜ਼ਿਲ ਸੀ ਇਹਨਾਂ ਦੀ, ਉੱਪਰ ਜਾ ਕੇ ਗਿਆ, ਇਸ ਐਂ ਚੇਅਰ ਕਰਕੇ ਬੈਠੇ। ਉੱਥੇ ਇੱਕ ਮੁਲਾਜ਼ਮ ਸੀ ਮੁੰਡਾ, ਬਹੁਤ ਭਾਜੀ ਉਹ ਵੀ ਮੁਲਾਜ਼ਮ ਸੀ, ਬਹੁਤ ਚੰਗਾ ਸੀ, ਅੱਜ ਵੀ ਉਹਦੀ ਰਿਸਪੈਕਟ ਕਰਦਾ, ਬਹੁਤ ਚੰਗਾ ਮੁੰਡਾ ਸੀ ਉਹ। ਇਹਨੇ ਨਾ ਭਾਜੀ ਨੀਚੇ ਆਇਆ ਗੱਡੀ ਕੋਲੇ, ਜਦੋਂ ਉੱਪਰੋਂ ਆਇਆ ਮੈਨੂੰ ਕਹਿੰਦਾ ਨਿਬੇੜ ਲਾ ਤੇ ਪਰਚਾ ਕਰਤਾ, ਤੈਨੂੰ ਚੁੱਕ ਕੇ ਅੰਦਰ ਕਰ ਦਾਂਗੇ। ਸਾਨੂੰ ਪਤਾ ਅਸੀਂ ਕਿਵੇਂ ਮਨਾਉਣੇ ਆ ਬੰਦੇ ਨੂੰ। ਕਹਿੰਦਾ ਸਾਡਾ 2 ਮਿੰਟਾਂ ਦਾ ਕੰਮ ਆ, ਕਹਿੰਦਾ ਤੈਨੂੰ ਨੂੜ ਕੇ ਨਾ, ਕਹਿੰਦਾ ਜੇ ਪੁੱਠਾ ਤਾਂ ਟੰਗਿਆ, ਕਹਿੰਦਾ ਤੇਰੀ ਮਾਂ ਵੀ ਕਹੂਗੀ ਕਿ ਸਾਈਨ ਕਰ ਦੇ। ਮੈਂ ਕਿਹਾ ਭਾਜੀ ਮੈਨੂੰ ਗੁਨਾਹ ਦੱਸੋ ਕੀ ਆ ਮੇਰਾ। ਮੈਂ ਕਿਹਾ ਮੈਂ ਜੇ ਤੇ ਝੂਠਾ ਵਾਂ ਫਿਰ ਤਾਂ ਮੈਨੂੰ ਟੰਗ ਦਿਓ, ਦੁੱਖ ਕੋਈ ਨਹੀਂ। ਮੈਂ ਕਿਹਾ ਤੁਸੀਂ ਧੱਕਾ ਕਿਵੇਂ ਕਰੀ ਜਾਂਦੇ ਮੇਰੇ ਨਾਲ? ਮੈਨੂੰ ਕਹਿੰਦਾ ਫੈਸਲਾ ਤੂੰ ਕਰਨਾ ਕਿ ਨਹੀਂ ਕਰਨਾ ਨੀਚੇ ਥੱਲੇ ਆਣ ਕੇ। ਭਾਜੀ ਉਹ ਬੰਦੇ ਨੇ ਭਾਜੀ ਇੰਨਾ ਕੁ ਟੌਰਚਰ ਕਰਿਆ ਨਾ, ਬਹੁਤ ਜ਼ਿਆਦਾ ਭਾਜੀ ਮੈਨੂੰ। ਉਹਨੇ ਭਾਜੀ ਇੱਥੋਂ ਤੱਕ ਇਹ ਗੱਲ ਕਹਿ ਦਿੱਤੀ ਸੀ, ਕਹਿੰਦਾ ਜੇ ਤੂੰ ਫੈਸਲਾ ਨਾ ਕਰੇਗਾ ਨਾ, ਕਹਿੰਦਾ ਤੇਰੇ ਤੇ ਸਮਾਨ ਪਾ ਕੇ, ਸੰਦ ਪਾ ਕੇ, ਕਹਿੰਦਾ ਐਸਾ ਤੈਨੂੰ ਧੱਕੂਗਾ ਸਾਰੀ ਜ਼ਿੰਦਗੀ ਯਾਦ ਕਰੇਗਾ ਭਾਜੀ। ਨਜਾਇਜ਼ ਭਾਜੀ। ਹਾਂ ਪੁਲਿਸ ਸਾਰੀ ਇੱਕੋ ਜਿਹੀ ਵੀ ਨਹੀਂ ਹੈਗੀ, ਚੰਗੀ ਵੀ ਆ, ਚੰਗੇ ਵੀ ਇਨਸਾਨ ਵਧੀਆ ਵਾ, ਪਰ ਭਾਜੀ ਕੁਝ ਇਹੋ ਜਿਹੇ ਇਨਸਾਨ ਵੀ ਹੈਗੇ ਆ ਜਿਹੜਾ ਦੂਜੇ ਜਿਹਨੂੰ ਜਿਹੜਾ ਗਲਤ ਕਰ ਰਿਹਾ ਉਹਦੇ ਨਾਲ ਰਲੇ ਆ। ਆਪ ਨੂੰ ਵੀ ਪਤਾ ਉਹਨੂੰ। ਮੈਂ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਮੈਂ ਤੈਨੂੰ ਪ੍ਰੂਫ ਦਿੰਦਾ, ਤੂੰ ਦੱਸ ਮੇਰੇ 'ਚ ਗਲਤੀ ਕਿ ਉਹਨਾਂ 'ਚ ਗਲਤੀ ਆ। ਭਾਜੀ ਉਹ ਬੰਨੇ ਨਹੀਂ ਹੁੰਦਾ। ਕਹਿੰਦਾ ਮੈਨੂੰ ਕੀ ਲੋੜ ਹੈ ਦੇਖਣ ਦੀ, ਕਹਿੰਦਾ ਤੂੰ ਸਾਈਨ ਕਰਨੇ ਕਿ ਨਹੀਂ ਕਰਨੇ। ਘਰੇ ਭਾਜੀ ਉਲਟ ਆਇਆ, 9:30 ਵਜੇ ਦਾ ਟਾਈਮ ਹੋਣਾ, ਘਰੇ ਵੀ ਆਣ ਕੇ ਭਾਜੀ ਧਮਕੀ ਦੇ ਕੇ ਗਿਆ ਮਾਂ ਪਿਓ ਨੂੰ। ਕਹਿੰਦਾ ਕਿ ਉਹ ਇਹ ਗੱਲ ਕਹੀ ਮੇਰੇ ਫਾਦਰ ਸਾਹਿਬ ਨੂੰ, ਮਾਤਾ ਸੀ ਮੇਰੀ, ਮੈਂ ਤਾਂ ਹੈ ਨਹੀਂ ਸੀ ਘਰੇ।
ਮੈਨੂੰ ਫੋਨ ਮਾਤਾ ਨੇ ਫੋਨ ਮੈਨੂੰ ਭਾਜੀ ਲਾਇਆ ਹੋਣਾ, ਉਦੋਂ ਅਗਲੇ ਦਿਨ ਲਾਇਆ ਸੀ ਭਾਜੀ। ਚਲੋ ਮੈਂ ਉਦੋਂ ਪੁਲਿਸ ਵਗੈਰਾ ਭਾਜੀ ਬਹੁਤ ਤੰਗ ਕਰਦੀ ਸੀ, ਮੈਂ ਵੀ ਸਾਈਡ ਤੇ ਸੀ ਉਦੋਂ ਥੋੜੇ ਦਿਨ। ਇਹ ਜਦੋਂ ਨਵਾਂ ਭਾਜੀ ਇਹ ਕੰਮ ਚੱਲਿਆ, ਮੈਂ ਉਦੋਂ ਸਾਈਡ ਤੇ ਸੀ ਤੇ ਭਾਜੀ ਮੈਨੂੰ ਨਾ ਮਾਤਾ ਨੇ ਫੋਨ ਕਰਕੇ ਕਹਿੰਦੀ ਕਿ ਪੁੱਤ ਤੂੰ ਐਂ ਕਰ, ਮਤਲਬ ਕਿ ਪੇਸ਼ ਹੋ ਜਾ, ਕਹਿੰਦੀ ਕਿ ਸਾਡਾ ਖਹਿੜਾ ਨਹੀਂ ਛੱਡਦੇ। ਪੁਲਿਸ ਮਤਲਬ ਘਰੇ ਗੇੜੇ ਮਾਰਦੀ ਬਹੁਤ ਭਾਜੀ। ਮੈਂ ਨਾ ਇੰਨੀ ਕੁ ਭਾਜੀ ਮਤਲਬ ਕਿ ਪੁਲਿਸ ਨੇ ਹੱਦ ਕਰੀ ਸੀ ਨਾ, ਜੇ ਸਵੇਰੇ ਆਉਣਾ ਭਾਜੀ ਦੁਪਹਿਰੇ ਆਉਣਾ, ਜੇ ਦੁਪਹਿਰੇ ਆਉਣਾ ਰਾਤ ਦੇ 11 ਵਜੇ ਹੋਣਾ ਤਾਂ ਵੀ ਆਉਣਾ ਭਾਜੀ। ਸਾਡਾ ਤੇ ਗੇਟ ਦਾ ਮਤਲਬ ਕਿ ਬੂਹਾ ਖੁੱਲ੍ਹਾ ਹੀ ਰਹਿੰਦਾ, ਜੇ ਕਿਤੇ ਜਿੰਦਾ ਲਾ ਦੇਣਾ ਮਾਤਾ ਨੇ, ਇਹਨਾਂ ਨੇ ਭਾਜੀ ਇੰਨਾ ਗਲਤ ਆਣ ਕੇ ਬੋਲਣਾ। ਰੇਸ਼ਮ ਸਿੰਘ ਨੇ ਬਹੁਤ ਜ਼ਿਆਦਾ ਭਾਜੀ ਸ਼ਰਾਬ ਨਾਲ ਡੱਕ ਕੇ ਆਉਂਦਾ ਸੀ ਇਹ ਬੰਦਾ। ਓਕੇ, ਗਲਤ ਇੰਨਾ ਕੁ ਬੋਲਣਾ, ਅੱਗਿਓਂ ਕਹਿਣਾ ਕਿ ਜੇ ਤੁਸੀਂ ਉੱਥੇ ਕੰਪਲੇਂਟ ਕਰਨਗੇ ਮੈਂ ਤੁਹਾਡੇ ਨਾਲ ਆਹ ਕਰੂੰਗਾ, ਮੈਂ ਆਹ ਕਰੂੰਗਾ। ਭਾਜੀ ਤੁਸੀਂ ਦੱਸੋ, ਇੱਕ ਮੁਲਾਜ਼ਮ ਬੰਦਾ ਜੇ ਮਤਲਬ ਕਿ ਇਤਨਾ ਧੱਕਾ ਕਰਦਾ ਪਿਆ ਤੇ ਕਿਹਦੇ ਤੋਂ ਜਾਵਾਂਗੇ? ਮੁਲਾਜ਼ਮ ਤੋਂ ਹੀ ਜਾਣਾ ਭਾਜੀ। ਹੁਣ ਥਾਣੇ ਤੇ ਮੁਲਾਜ਼ਮ ਹੀ ਹੁੰਦੇ ਆ। ਇਹ ਬੰਦੇ ਨੇ ਭਾਜੀ ਕੋਈ ਕਸਰ ਨਹੀਂ ਛੱਡੀ ਕਿ ਜੇ ਮਤਲਬ ਕਿ ਇਹਨੇ ਭਾਜੀ ਇੱਥੋਂ ਤੱਕ ਜਲੀਲ ਕਰਿਆ ਕਿ ਕੁਝ ਨਾ ਕੁਝ ਇਹ ਕਰ ਲੈਣ ਤੇ ਸਾਡਾ ਖਹਿੜਾ ਅਸੀਂ ਕਿਸ ਤਰੀਕੇ ਨਾਲ ਛਡਾ ਲਈਏ। ਮੈਂ ਭਾਜੀ ਇਹਨਾਂ ਗਾੜੀ ਹੱਥ ਵੀ ਜੋੜਦਾ ਰਿਹਾ। ਮੈਂ ਇਹ ਗੱਲ ਕਹੀ, ਮੈਂ ਕਿਹਾ ਮੈਂ ਤੇਰੇ ਪੈਰੀਆਂ ਤੇ ਜੋੜ ਦਿੰਦਾ, ਤੇਰੇ ਪੁੱਤਾਂ ਵਰਗਾ ਮੇਰੇ ਨਾਲ ਕਾਹਤੋਂ ਧੱਕਾ ਕਰੀ ਜਾਂਦਾ। ਭਾਜੀ ਰੇਸ਼ਮ ਸਿੰਘ ਨੇ ਨਾ ਇਹਨੇ ਨਹੀਂ ਭਾਜੀ ਕੋਈ ਕਸਰ ਛੱਡੀ। ਇਹ ਕਹਿੰਦਾ ਤੈਨੂੰ ਇਹੋ ਜਿਹਾ ਬੰਦਾ ਬਣਾਊਂਗਾ, ਜ਼ਿੰਦਗੀ 'ਚ ਤੇਰੀਆਂ 2 ਪੀੜ੍ਹੀਆਂ ਯਾਦ ਕਰਿਆ ਕਰਨਗੀਆਂ ਕਿ ਤੂੰ ਕਿਸੇ ਨਾਲ ਐਵੇਂ ਨਾ ਕਰਾਂ। ਮੈਂ ਕਿਹਾ ਮੇਰਾ ਕਸੂਰ ਤਾਂ ਦੱਸ, ਮੈਂ ਤੇਰੇ ਹੱਥ ਜੋੜਦਾ ਪਿਆ ਵਾ। ਮੈਂ ਕਿਹਾ ਮੈਂ ਡਾਕੂਮੈਂਟ ਮੰਗਾ ਲੈਣਾ, ਜੇ ਮੇਰੇ ਗਲਤ ਜੋ ਮਰਜ਼ੀ ਪਾ ਦੇ, ਮੈਨੂੰ ਕੋਈ ਦੁੱਖ ਨਹੀਂ, ਫਿਰ ਤਾਂ ਮੈਨੂੰ ਪਤਾ ਹੋਊਗਾ ਕਿ ਮੈਂ ਗਲਤ ਆ। ਮੈਂ ਕਿਹਾ ਤੂੰ ਸੱਚੇ ਬੰਦੇ ਨੇ ਧੱਕਾ ਕਰੀ ਜਾਂਦਾ। ਕਹਿੰਦਾ ਸਾਨੂੰ ਜਾਂਚ ਆ ਕਰਨ ਦੀ। ਮਤਲਬ ਇੱਥੇ ਗੱਲ ਨਾ ਇੱਕ, ਚਲੋ ਜਿਹੜੇ ਦਰਸ਼ਕ ਸੁਣ ਰਹੇ ਨੇ ਇਸ ਕੇਸ ਨੂੰ, ਇਹ ਨੌਜਵਾਨ ਨਾਲ ਚਲੋ ਆਪਣੀ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਹੈ। ਇਹ ਨਹੀਂ ਹੈ ਕਿ ਅਸੀਂ ਕੋਈ ਪੱਖ ਸੁਣ ਰਹੇ ਹਾਂ, ਦੂਜਾ ਪੱਖ ਜੇ ਕਦੇ ਸਾਹਮਣੇ ਆਉਣਾ ਚਾਹੂਗਾ ਉਹ ਵੀ ਸੁਣਾਂਗੇ। ਪਰ ਜੇ ਇਸ ਨੌਜਵਾਨ ਦੇ ਪੱਖ ਦੀ ਗੱਲ ਕਰੀਏ, ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ 30 ਤੋਂ 35 ਲੱਖ ਰੁਪਇਆ, 32 ਲੱਖ ਕੁਛ ਲੱਖ ਰੁਪਇਆ ਇਹ ਦੱਸਦਾ ਆ। ਈਵਨ ਕਿਹਦਾ ਟਰੈਕਟਰ ਵੀ ਦੱਸ ਰਿਹਾ ਕਿ ਕਹਿੰਦਾ ਉੱਥੇ ਹੀ ਖੜਾ ਹੈਗਾ ਮੇਰਾ, ਉਹ ਬੰਦਾ ਲਾ ਦਿੰਦਾ। ਤੇ ਉੱਥੇ ਇਹ ਦੇਖਣ ਵਾਲੀ ਗੱਲ ਹੈ ਵੀ ਇਸ ਨੌਜਵਾਨ ਦਾ ਕਸੂਰ ਕੀ ਹੈ। ਜਾਂ ਤਾਂ ਇਹ, ਹਾਂ ਚਲੋ ਕੁਛ ਕੁ ਚੀਜ਼ਾਂ ਮੰਨ ਲੈਂਦੇ ਵੀ ਇਹ ਸੋਸ਼ਲ ਮੀਡੀਆ ਤੇ ਬੋਲਿਆ, ਓਬਵੀਅਸ ਹੀ ਗੱਲ ਹੈ ਜੇ ਕਿਸੇ ਦੇ ਪਰਿਵਾਰ 'ਚ ਵੀ ਇਹ ਘਟਨਾ ਵਾਪਰੂਗੀ ਤਾਂ ਬੋਲੂਗਾ। ਚਲੋ ਇਹਨਾਂ ਨੂੰ ਕੁਛ ਕੁ ਚੀਜ਼ਾਂ ਇਹ ਚਾਹੀਦੀਆਂ ਸੀ ਵੀ ਜਾਂ ਇਹ ਕੰਪਲੇਂਟ ਕਰਦੇ ਜਾਂ ਲੀਗਲ ਤਰੀਕੇ ਬਣਾਉਂਦੇ। ਉੱਥੇ ਅਸੀਂ ਮੰਨਦੇ ਹਾਂ ਵੀ ਇਸ ਨੌਜਵਾਨ ਨੇ ਸ਼ਾਇਦ ਕੁਛ ਨਾ ਕੁਛ ਇੱਦਾਂ ਦਾ ਕਰਨਾ ਸੀ, ਇਹ ਚੀਜ਼ਾਂ ਨਹੀਂ ਕਰਨੀਆਂ ਸੀਗੀਆਂ। ਪਰ ਫਿਰ ਵੀ ਜਿਸ ਹਿਸਾਬ ਨਾਲ ਇਸਨੇ ਨੌਜਵਾਨ ਨੇ ਇੰਨਾ ਖਰਚਾ ਕੀਤਾ ਹੋਇਆ ਤੇ ਹੋਰ ਕੋਈ ਗੱਲ ਦਿਖ ਨਹੀਂ ਰਹੀ ਕੇਸ ਦੇ ਵਿੱਚ। ਕੈਨੇਡਾ ਇਹਨੂੰ ਬੁਲਾਇਆ ਨਹੀਂ ਗਿਆ, ਇੱਕ ਆਮ ਘਰ ਦਾ ਨੌਜਵਾਨ, 3-4 ਕਿੱਲੇ ਇਹਨਾਂ ਕੋਲ ਜ਼ਮੀਨ ਆ, ਉਹ ਵੀ ਉਹ 'ਚੋਂ ਇਹਨੇ ਕਿੱਲਾ ਵੇਚਤਾ। ਤੇ ਹੁਣ ਇਸ ਨੌਜਵਾਨ ਦੇ ਜਿਹੜੇ ਹਾਲਾਤ ਨੇਗੇ ਉਹ ਤੁਸੀਂ ਦੇਖ ਰਹੇ ਹੋ, ਇਹ ਬਿਆਨ ਕਰ ਹੀ ਰਿਹਾ। ਪਰ ਇਸ ਨੌਜਵਾਨ ਦੀ ਕੰਪਲੇਂਟ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸੁਣਵਾਈ ਕਿਉਂ ਨਹੀਂ ਹੋ ਰਹੀ। ਸੁਣਵਾਈ ਤਾਂ ਅਸਲ ਦੇ ਵਿੱਚ ਇਸ ਨੌਜਵਾਨ ਦੀ ਇਹ ਹੋਣੀ ਚਾਹੀਦੀ ਸੀ ਵੀ ਇੰਨੇ ਪੈਸੇ ਲਾਤੇ, ਚਲੋ ਜੇ ਉਹਨੇ ਨਹੀਂ ਬੁਲਾਉਣਾ ਸੀ, ਨਹੀਂ ਰਿਸ਼ਤਾ ਰੱਖਣਾ ਸੀ ਤਾਂ ਇਸ ਨੌਜਵਾਨ ਨਾਲ ਸਮਝੌਤਾ ਕਰਦੇ, ਗੱਲ ਉਹ ਆਪਣੇ ਰਾਹ, ਮਤਲਬ ਇਹਨਾਂ ਨੂੰ ਵੀ ਤਾਂ ਇਨਸਾਫ ਮਿਲਦਾ ਨਾ। ਪੈਸੇ ਵੀ ਭਾਜੀ ਹੱਥੀਂ ਲਾਏ, ਸਾਰਾ ਕੁਝ ਕਰਿਆ ਭਾਜੀ। ਫਿਰ ਮਾਂ ਪਿਓ ਮੇਰਾ ਸੁੱਕ ਕੇ ਭਾਜੀ ਪਿੰਜਰ ਵਰਗਾ ਹੋ ਗਿਆ ਟੈਨਸ਼ਨ ਦੇ ਨਾਲ। ਬਾਪੂ ਦੀ ਦਵਾਈ ਚੱਲਦੀ ਆ, ਮੈਂ ਵੀ ਦਵਾਈ ਭਾਜੀ ਖਾਨਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਉਹ ਮੰਜੇ ਤੇ ਬਹਿ ਜਾਂਦਾ, ਕਮਲੇ ਵਰਗ ਸੋਚੀ ਜਾਣਾ ਭਾਜੀ ਉਹਨੇ ਕਿ ਬਣ ਕੀ ਗਿਆ। ਹੁਣ ਭਾਜੀ ਜੇ ਮਤਲਬ ਕਿ ਥੋੜਾ ਹੌਸਲਾ ਮਤਲਬ ਕਿ ਦਿੰਦੇ ਆ, ਉਹਨਾਂ ਜਿਹਨੂੰ ਕੋਈ ਨਾ ਕੋਈ 1-2-4 ਦਿਨ ਕੱਢਦਾ, ਕੋਈ ਨਾ ਕੋਈ ਆਣ ਕੇ ਗੇਟ ਗਾੜੀ ਖੜ ਜਾਂਦਾ। ਪੈਸੇ ਜੇ ਹੋਣ ਤੇ ਭਾਜੀ ਅਸੀਂ ਵੀ ਦੇ ਕੇ ਜਾਣ ਛਡਾ ਲਈਏ। ਮੈਂ ਤੇ ਹੱਥ ਜੋੜਦਾ, ਮੈਨੂੰ 2 ਲੱਖ ਘੱਟ ਦੇ ਦਿਓ, ਮੇਰੇ ਪੈਸੇ ਮੋੜ ਦਿਓ ਭਾਜੀ। ਥਾਣੇ ਭਾਜੀ 2 ਸਾਲ ਚੱਲੇ ਮੈਨੂੰ ਗੇੜੇ ਕੱਢਦੇ ਆ, 2 ਸਾਲ। ਮੇਰੀ ਅਜੇ ਤੱਕ ਭਾਜੀ ਸੁਣਵਾਈ ਨਹੀਂ ਹੋਈ। ਅਜੇ ਤੱਕ ਕੀ ਹੁੰਦਾ। ਹੁਣ ਜਾ ਕੇ ਆਏ ਹੋ ਥਾਣੇ ਕਿਤੇ ਆਹ ਦਿਨਾਂ ਦੇ ਵਿੱਚ? ਭਾਜੀ ਜਾ ਕੇ ਆਏ ਆ ਭਾਜੀ, ਅਜੇ ਵੀ ਫਾਈਲ ਪਈ ਆ ਭਾਜੀ, ਕੋਈ ਉਹਦੀ ਸੁਣਵਾਈ ਨਹੀਂ ਹੈਗੀ। ਉਹਨਾਂ ਦੇ ਅੱਗੇ ਵੀ ਹੱਥ ਪਤਾ ਨਹੀਂ ਕਿੰਨੀ ਕੁ ਵਾਰ ਜੋੜ ਦਿੱਤੇ ਫਾਦਰ ਸਾਹਿਬ ਨੇ, ਮੈਂ ਵੀ ਹੱਥ ਜੋੜਤੇ ਆ। ਇੱਥੋਂ ਤੱਕ ਕਿ ਭਾਜੀ SSP ਉਦੋਂ ਹੈਗੇ ਸੀ, ਹੁਣ ਉਹਨਾਂ ਦੀ ਚੇਂਜ ਹੋ ਗਈ ਆ ਡਿਊਟੀ। ਮੈਂ ਤਾਂ ਭਾਜੀ ਉਹਨਾਂ ਗਾੜੀ ਐਂ ਬੈਠੇ ਸਾਹਮਣੇ, ਮੈਂ ਤਾਂ ਐਂ ਹੱਥ ਜੋੜੇ ਸੀ ਐਰੋ ਕਰਕੇ ਕਿ ਮੈਂ ਕਿਹਾ ਮੈਂ ਬਹੁਤ ਜ਼ਿਆਦਾ ਤੰਗ ਆ ਕਿ ਮੇਰੀ ਸੁਣਵਾਈ ਤੁਸੀਂ ਕਰੋ, ਤੁਸੀਂ ਦੇਖੋ, ਤੁਸੀਂ ਆਪ ਫਾਈਲ। ਉਹਨਾਂ ਨੇ ਚਲੋ ਕਹਿ ਤਾ ਕੋਈ ਗੱਲ ਨਹੀਂ, ਉਹਨਾਂ ਨੇ ਮਾਰਕ ਭਾਜੀ ਥੱਲੇ ਕਰ ਦਿੱਤੀ, SHO ਨੂੰ ਕਰ ਦਿੱਤੀ। SSP ਸਾਹਿਬ ਕੋਲੇ ਤੁਸੀਂ ਦਰਖਾਸਤ ਦਿੱਤੀ ਆ? ਹਾਂਜੀ, ਉਹ ਪ੍ਰੋਸੈਸ ਚੱਲ ਰਿਹਾ। ਹਾਂਜੀ, ਤੇ ਉਹ ਭਾਜੀ ਬਾਅਦ ਜੋ ਥੱਲੇ ਕਰ ਦਿੱਤੀ। ਉਹਨਾਂ ਨੇ ਭਾਜੀ ਦੂਜੀ ਧਿਰ ਵਾਲਿਆਂ ਨੇ ਆਉਣਾ ਭਾਜੀ, ਜਦੋਂ ਉਹਨਾਂ ਹੋ ਜਾਣਾ ਫਿਰ ਆਪਣੀ ਸੁਣਵਾਈ ਕੋਈ ਨਾ ਹੋਣੀ। ਬਸ ਐਂ ਹੀ ਭਾਜੀ ਰੁਲਦੇ ਆ। 2 ਸਾਲ ਹੋ ਗਏ ਭਾਜੀ, ਕੋਈ ਨਹੀਂ ਸੁਣਵਾਈ। 2 ਸਾਲ ਹੋ ਗਏ ਇਸ ਪੂਰੇ ਉਹਨੂੰ ਚੱਲਦੇ ਨੂੰ। ਹਾਂਜੀ, ਘਰ ਦੀ ਤੇ ਆਸ ਰੱਖੀ ਸੀ, ਉਹਨੇ ਕਿ ਆਸਾਂ ਟੁੱਟ ਜਾਂਦੀਆਂ ਭਾਜੀ। ਆਸ ਸੱਜਣਾ ਦੀ ਵੀ ਉਹ ਪਹਿਲਾਂ ਟੁੱਟਦੀ ਹੈ ਭਾਜੀ, ਘਰ ਦੀ ਨਾਲੋਂ ਪਹਿਲਾਂ ਟੁੱਟਦੀ ਹੈ। ਜਿਹੜੀ ਸੱਜਣ ਦੀ ਆਸ ਹੁੰਦੀ ਹੈ ਨਾ, ਉਹ ਪਹਿਲਾਂ ਟੁੱਟਦੀ ਆ। ਬੰਦਾ ਕਹਿ ਦਿੰਦਾ ਕੋਈ ਨਹੀਂ ਆ, ਮੈਂ ਤੇਰੇ ਪਿੱਛੇ ਖੜਦਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ ਭਾਜੀ। ਅਜੇ ਤੱਕ ਕਿਸੇ ਬੰਦੇ ਨੇ ਹੌਸਲਾ ਨਹੀਂ ਕਰਿਆ ਦਿੱਤਾ ਮੈਨੂੰ।
ਸਗੋਂ ਇਹ ਗੱਲ ਕਹੀ ਆ, ਲੈ ਕੋਈ ਗੱਲ ਨਹੀਂ ਆ, ਜੇ ਪੈਸੇ ਮਰ ਗਏ ਆ ਭੈਣ ਕਿੱਲਾ ਹੋਰ ਲਾ ਦੇ ਭਾਜੀ, ਜ਼ਮੀਨ ਕਿੰਨੀ ਕੁ ਕਿਤੇ, ਉਹਨੇ ਕਿੱਲੇ ਨਾਲ ਕੀ ਬਣਦਾ 3-4 ਕਿੱਲੇ ਭਾਜੀ ਆਪਦਾ ਗੁਜ਼ਾਰਾ ਨਹੀਂ ਹੁੰਦਾ। ਆਪਦਾ ਗੁਜ਼ਾਰਾ ਬਿਲਕੁਲ ਬਿਲਕੁਲ। ਕਿੰਨੀ ਕੁ ਭਾਜੀ ਵੇਚ ਹੁਣ ਜੇ ਮੰਨ ਲ ਕੇ ਮੈਂ ਵੇਚ ਕੇ ਭਾਜੀ ਸਾਰਾ ਕਰਜ਼ਾ ਲੈ ਹੀ ਗਿਆ, ਪਿੱਛੇ ਕੀ ਭਾਜੀ ਖਾਣ ਜੋਗੀ ਵੀ ਨਹੀਂ ਰਹੇ, ਨਹੀਂ ਦਾਣੇ ਵੀ ਨਹੀਂ ਰਹਿ ਜਾਣੇ ਖਾਣ ਜੋਗੇ ਜਿੰਨਾਂ 'ਚ ਦਾਣੇ ਹੋਣਗੇ ਭਾਜੀ। ਅੱਛਾ, ਮਾਂ-ਬਾਪ ਨਾਲ ਕਦੇ ਗੱਲਬਾਤ ਸਾਂਝੀ ਕੀਤੀ? ਓਬਵੀਅਸ ਗੱਲ ਹੈ, ਬੈਠਦੇ ਹੀ ਹੋਵਾਂਗੇ ਇਕੱਠੇ ਵੀ ਯਾਰ ਵਿਆਹ ਕਰਾਇਆ ਸੀਗਾ, ਹਾਂਜੀ ਹਨਾ, ਵੀ ਚਲੋ ਪੈਸੇ ਲਾਤੇ ਕੁੜੀ ਤੇ, ਹਾਂਜੀ। ਉਸ ਪਰਿਵਾਰ ਨੇ ਨਹੀਂ ਇਹ ਸੋਚਿਆ ਯਾਰ ਵੀ ਸਰਦਾ ਪਰਦਾ ਪਰਿਵਾਰ ਹੈ, ਚਲੋ ਵੀ ਰਲ ਕੋਈ ਸਮਝੌਤਾ ਕਰਦੇ ਜਾਂ ਆਪਣੀ ਕੁੜੀ ਨੂੰ ਸਮਝਾ ਲਈਏ, ਜਾਂ ਕੋਈ ਚਲੋ ਮੰਨ ਲਿਆ ਵੀ ਉਧਰਲੀ ਸਾਈਡ ਤੋਂ ਜੇ ਕਸੂਰ ਕੱਢਦੇ ਨੇ ਕਿਸੇ ਗੱਲ ਦਾ, ਬੈਠ ਕੇ ਸੁਲਝਾ ਲਈਏ ਮਸਲਾ। ਭਾਜੀ ਉਹ ਬੰਦਿਆਂ ਨੇ ਅਜੇ ਤੱਕ ਇਹ ਚੀਜ਼ ਸੋਚੀ ਵੀ ਨਹੀਂ ਆ, ਸਮਝੀ ਵੀ ਨਹੀਂ ਭਾਜੀ ਕਿ ਇਹਦੇ ਨਾਲ ਇਸ ਤਰ੍ਹਾਂ ਧੱਕਾ ਕਰਿਆ ਵਾ, ਚੱਲ ਕੁਝ ਨਾ ਕੁਝ ਇਹਨੂੰ ਮੋੜ ਦਈਏ ਭਾਜੀ। ਨਾ ਭਾਜੀ, ਉਹ ਬੰਦਿਆਂ ਨੂੰ ਭਾਜੀ, ਬੰਦੇ ਵੀ ਵਿੱਚ ਉਹਦੇ ਸੱਜਣ ਵੀ ਪੈ ਰਹੇ ਆ ਕਿ ਤੂੰ ਪੈਸੇ ਮੋੜ ਦੇ। ਨਾ ਭਾਜੀ, ਉਹਨੇ ਸ਼ਰੇਆਮ ਕਿਹਾ, ਕਹਿੰਦਾ ਮੈਨੂੰ ਜੋ ਕਰਨਾ ਕਰ ਲਓ, ਮੈਂ ਨਹੀਂ ਪੈਸੇ, ਅਸੀਂ ਕਰਨ ਜੋਗੇ ਹੈ ਨਹੀਂ। ਅਸੀਂ ਤੇ ਕਾਨੂੰਨ ਦੇ ਨਾਲ ਚੱਲਦੇ ਰਹੇ ਆ, ਉਹ ਕਾਨੂੰਨ ਨੇ ਭਾਜੀ ਆਪਣੇ ਇਨਸਾਫ ਨਹੀਂ, ਕਾਨੂੰਨ ਨੇ ਵੀ ਨਹੀਂ ਦਿੱਤਾ। ਹੁਣ ਇਹ ਤੋਂ ਅੱਗੇ ਤੇ ਕੁਝ ਨਹੀਂ ਰਹਿ ਗਿਆ ਨਾ। ਤੇ ਇੱਕ ਟਰੈਕਟਰ ਦਾ ਤੁਸੀਂ ਕੀ ਵੇਰਵਾ ਪਾਉਂਦੇ ਸੀ ਵੀ ਟਰੈਕਟਰ ਖੜਾ ਹੈ ਉਹਨਾਂ ਕੋਲ? ਆਪਣਾ ਭਾਜੀ ਟਰੈਕਟਰ ਲਿਆ ਸੀ ਇੱਥੋਂ ਤਰਨਤਾਰਨੋਂ ਲੈਣਾ ਸੀ ਆਪਾਂ। ਇੱਥੇ ਨਾ ਭਾਜੀ ਆਪਣੇ ਕੋਲ ਪਟੀਸ਼ਨ ਵੀ ਕੱਟੀ ਪਈ ਹੈਗੀ, ਫੋਨ ਦੇ ਵਿੱਚ ਦਿਖਾ ਵੀ ਸਕਦੇ ਆ ਆਪਾਂ। 5000 ਰੁਪਈਆ ਸਾਈ ਦਿੱਤੀ ਸੀ। ਇਹਨਾਂ ਨੇ ਕਹਿ ਦਿੱਤਾ ਕਿ ਜੀਰੋ ਟਰੈਕਟਰ ਮਿਲਦਾ ਸਸਤਾ 70000 ਦਾ ਫਰਕ। PS ਅਰਜਨ ਭਾਜੀ 4x4। ਕਿਹੜੇ ਸਾਲ ਦੀ ਗੱਲ ਹੈ ਇਹ ਭਾਜੀ 2024 ਦੀ ਗੱਲ ਹੈ। 2024 ਹਾਂਜੀ, ਸਟਾਰਟਿੰਗ 'ਚ ਟਰੈਕਟਰ ਲਿਆ ਸੀ। ਇਹਨਾਂ ਨੇ ਮੈਨੂੰ ਕਹਿੰਦੇ ਕਿ ਉੱਥੋਂ 70-80 ਹਜ਼ਾਰ ਦਾ ਫਰਕ ਆ ਤੇ ਤੁਸੀਂ ਉੱਥੋਂ ਆਪਾਂ ਉੱਥੋਂ ਲੈ ਲਈਏ, ਸਲਾਹ ਕਰੀਏ। ਮੈਂ ਕਿਹਾ ਚੱਲ ਮਤਲਬ ਕਿ ਜੋ ਸਿਆਣਾ ਹਨਾ ਹੈਗਾ ਜੋ ਕਰ ਦਿੱਤਾ ਤੇ ਕਿਆ ਮੋੜਿਆ ਵੀ ਨਹੀਂ ਜਾਂਦਾ। ਮੈਂ ਕਿਹਾ ਚਲੋ ਕੋਈ ਨਹੀਂ ਡੈਡੀ, ਆਪਾਂ ਉੱਥੋਂ ਲੈ ਲੈਂਦੇ ਹਾਂ ਟਰੈਕਟਰ। ਮੇਰੇ ਦਿਲ ਦੇ ਵਿੱਚ ਪਾਪ ਨਹੀਂ ਸੀ, ਇਹ ਬੰਦੇ ਦਿਮਾਗ ਤੋਂ ਚੱਲਦੇ ਸੀ। ਇਹਨੂੰ ਇਹ ਕਿ ਜੇ ਇੱਥੋਂ ਤਰਨਤਾਰਨੋਂ ਟਰੈਕਟਰ ਲੈ ਲਿਆ ਇਹਦੇ ਨਾਲ ਹੋਊਗਾ ਟਰੈਕਟਰ, ਜੇ ਉੱਥੋਂ ਲੈ ਲਿਆ ਉੱਥੇ ਮੈਨੇਜਰ ਸੀ ਇਹਦਾ ਆਪਦਾ ਕਿ ਉੱਥੋਂ ਲੈ ਲਿਆ ਕਿ ਮੈਂ ਕੱਲ੍ਹ ਨੂੰ ਕਾਪੀ ਵੀ ਬਣਾ ਜੂੰਗਾ। ਮੈਂ ਟਰੈਕਟਰ ਲੈ ਲਿਆ ਲੱਖ ਰੁਪਈਆ ਭਾਜੀ, ਜਿੱਦਣ ਪਹਿਲੇ ਦਿਨ ਦਿੱਤਾ ਇਹਨੂੰ ਟਰੈਕਟਰ ਵਾਸਤੇ ਕੈਸ਼ ਮੈਂ ਇਹਨਾਂ ਨੂੰ ਦੇ ਕੇ ਆ ਹਰੀ ਗਏ। ਮੈਨੂੰ ਕਹਿੰਦੇ ਕਿ ਲੱਖ ਰੁਪਈਆ ਦੇ ਜਾ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਪੈਸੇ ਦੇ ਜਾਣਾ। ਲੱਖ ਰੁਪਈਆ ਭਾਈ ਦਿੱਤਾ। ਉਦੋਂ ਬਾਅਦ 2 ਲੱਖ ਰੁਪਈਆ ਉਹਨੂੰ ਦਿੱਤਾ, ਉਹ ਵੀ ਕੈਸ਼ ਹੀ ਦਿੱਤਾ। 2 ਲੱਖ ਰੁਪਈਆ ਭਾਜੀ ਇਹਨਾਂ ਨੂੰ ਮੈਂ ਦੇ ਕੇ ਚਲੋ ਥੋੜ੍ਹੇ 3 ਕੁ ਦਿਨ ਹੋ ਗਏ ਆਏ ਨੂੰ ਹੋਏ ਤੇ ਮੈਂ 2 ਲੱਖ ਰੁਪਈਆ ਦੇ ਦਿੱਤਾ। ਲੱਖ ਰੁਪਈਆ ਪਹਿਲੇ ਦਿਨ ਦਿੱਤਾ ਜਦੋਂ ਟਰੈਕਟਰ ਕਢਵਾਇਆ। 3 ਮੈਨੂੰ ਕਹਿੰਦਾ ਡੈਡੀ ਕਹਿੰਦਾ ਕਿ ਇਹ ਮਹਿਲ ਸਿੰਘ ਲਾਡੀ ਸਹੁਰਾ ਮੇਰਾ ਕਹਿੰਦਾ ਕਿ ਆਪਾਂ 4 ਵਾਲੀ ਮਸ਼ੀਨ ਲੈ ਲਈਏ, ਸਾਂਝਾ ਸੀਜ਼ਨ ਲਾ ਲਈਏ। ਮੈਂ ਕਿਹਾ ਕਿ ਚਲੋ ਜੇ ਤੁਸੀਂ ਲਾਉਣਾ ਲਾ ਲਓ, ਪਰ ਮੇਰਾ ਕੋਈ ਵਿਚਾਰ ਨਹੀਂ ਹੈਗਾ, ਮੈਂ ਤੇ ਵਾਹੁਣ ਵਾਸਤੇ ਲਿਆ ਆਪਣਾ ਟਰੈਕਟਰ ਹੈ ਨਾ, ਕਿ ਮੇਰਾ ਇਹੋ ਜਿਹਾ ਮਨ ਨਹੀਂ ਹੈਗਾ। ਮੈਨੂੰ ਕਹਿੰਦੇ ਕਿ ਸਾਡੇ ਕੋਲੇ ਇਹਨਾਂ ਕੋਲੇ ਭਾਈ ਟੁੱਟਾ ਟਰੈਕਟਰ ਇੰਟਰ ਸੀ। ਇਹ ਬੰਦਿਆਂ ਦੇ ਪਿੰਡੋਂ ਪੁੱਛ ਲਿਓ, ਇਹਨਾਂ ਦੀ ਔਕਾਤ ਨਹੀਂ ਸੀ ਟਰੈਕਟਰ ਬਦਲਣ ਦੀ ਭਾਜੀ। ਇਹਨਾਂ ਨੂੰ ਇਹ ਕਿ ਇਹਦਾ ਸਿਸਟਮ ਉਦੋਂ ਭਾਜੀ ਬਹੁਤ ਵਧੀਆ ਚੱਲਦਾ ਸੀ। ਇਹਨਾਂ ਨੇ ਭਾਜੀ ਚਾਲ ਖੇਡਣੀ ਸ਼ੁਰੂ ਕਰ ਦਿੱਤੀ। ਜਦੋਂ ਮੈਂ ਟਰੈਕਟਰ ਦੇ ਪੈਸੇ ਵੀ ਦੇ ਦਿੱਤੇ, ਮੈਂ ਆਪਦੇ ਕੰਮ 'ਚ ਭਾਜੀ ਪਿੰਡ ਰੁੱਝ ਗਿਆ। ਬੰਦੇ ਨੂੰ ਹੁੰਦਾ ਕਿ ਭਾਜੀ ਚੱਲ ਹੈ ਨਾ ਹੁਣ ਪੈਸੇ ਕਰਕੇ ਇਕੱਠੇ ਕਰਕੇ ਲਾਉਣੇ, ਆਪਦੀ ਮਿਹਨਤ ਕਰੇ ਹੈ ਨਾ, ਕਿਤੇ ਨਾ ਕਿਸੇ ਪਾਸਿਓਂ ਪੈਸੇ ਕਰਕੇ ਮਿਹਨਤ ਕਰਕੇ ਇਕੱਠੇ ਕਰਨੇ ਆ। ਮੈਂ ਭਾਜੀ ਆਪਦੇ ਕੰਮ 'ਚ ਰੁੱਝਿਆ ਰਿਹਾ। ਇਹ ਬੰਦੇ ਨੇ ਭਾਜੀ ਉਹ ਕੀ ਕਰਿਆ ਕਿ ਉੱਥੇ ਜਾ ਕੇ ਮੈਨੇਜਰ ਨਾਲ ਰਲ ਕੇ ਭਾਜੀ ਕਾਪੀ ਵੀ ਬਣਾ ਲਈ। ਜਦੋਂ ਕਾਪੀ ਬਣਾ ਲਈ ਮੈਂ ਭਾਜੀ ਥੋੜ੍ਹੇ ਦਿਨਾਂ ਬਾਅਦ ਮੈਂ ਗਿਆ, ਮੈਂ ਕਿਹਾ ਇਸ ਤਰ੍ਹਾਂ ਕਰਕੇ ਟਰੈਕਟਰ ਨਿਕਲਿਆ ਤੇ ਉਹ ਪਟੀਸ਼ਨ ਕਿਹਦੇ ਨਾਲ ਕੱਟੀ ਆ। ਉੱਥੋਂ ਮੈਨੂੰ ਕਹਿ ਦਿੱਤਾ ਤੇਰੇ ਨਾਲ ਕਟਾਈ ਆ ਭਾਜੀ। ਮੈਨੂੰ ਕਹਿੰਦਾ ਤੇਰੇ ਸਾਈਨ ਹੋਣ ਵਾਲੇ ਬਾਅਦ 'ਚ ਕਰਾ ਲਾਂਗੇ। ਮੈਂ ਕਿਹਾ ਚੱਲ ਕੋਈ ਨਹੀਂ, ਕਹਿੰਦਾ ਮੈਨੇਜਰ ਹੀ ਆਪਣਾ। ਮੈਂ ਕਿਹਾ ਠੀਕ ਹੈ। ਜਦੋਂ ਭਾਜੀ ਇਹਨਾਂ ਨੇ ਆਪਣਾ ਇਸ ਤਰ੍ਹਾਂ ਕਰਿਆ, ਪਟੀਸ਼ਨ ਜਦੋਂ ਕਟਵਾ ਲਈ, ਉੱਥੋਂ ਮੇਰੇ ਸਾਈਨ ਤੇ ਕੀ ਹੋਣੇ ਸੀ, ਇਹ ਤਾਂ ਪਹਿਲਾਂ ਰਲੇ ਸੀ। ਇਹਨਾਂ ਨੇ ਆਪਦੇ ਨਾਲ ਹੀ ਭਾਜੀ ਕਾਪੀ ਬਣਵਾ ਲਈ, ਮੈਨੂੰ ਟਰੈਕਟਰ 'ਚ ਬਾਹਰ ਕਰਤਾ। ਮੈਂ ਕਿਹਾ ਜੇ ਤੁਸੀਂ ਮੈਨੂੰ ਮੇਰੇ ਨਾਲ ਐਂ ਕਰਿਆ ਤੁਸੀਂ ਮੈਨੂੰ ਪੈਸੇ ਮੋੜ ਦਿਓ ਮੇਰੇ 3 ਲੱਖ ਰੁਪਈਆ, ਮੈਂ ਇੱਥੋਂ ਲੈ ਲੈਣਾ ਆਪਦਾ ਟਰੈਕਟਰ। ਤੁਸੀਂ ਜੋ ਕਰਤਾ ਵਧੀਆ ਕਰਤਾ। ਮੈਂ ਨਹੀਂ ਭਾਜੀ ਇਹਨਾਂ ਨੂੰ ਕੋਈ ਮਾੜਾ ਲਫ਼ਜ਼ ਬੋਲਿਆ। ਇਹਨਾਂ ਨੇ ਭਾਜੀ ਕੋਈ ਕਸਰ ਹੀ ਨਹੀਂ ਛੱਡੀ। ਮੈਨੂੰ ਕਹਿੰਦੇ ਕਿ ਤੂੰ ਜੇ ਟਰੈਕਟਰ ਦੀ ਮੰਗ ਕਰਦਾ ਨਾ, ਅਸੀਂ ਕੁੜੀ ਨੂੰ ਦੱਸਣਾ। ਮੈਂ ਅਮਨ ਨਾਲ ਗੱਲ ਕਰੀ ਬਾਹਰ ਸੀ ਉਦੋਂ। ਮੈਂ ਕਿਹਾ ਦੇਖ ਅਮਨ, ਜੇ ਹੁਣ ਮੰਨ ਲ ਕੇ ਆਪਾਂ ਟਰੈਕਟਰ ਵੀ ਜੇ ਲਿਆ, ਤੈਨੂੰ ਵੀ ਪਤਾ ਪੈਸੇ ਕਿਹਨੇ ਦਿੱਤੇ ਆ। ਕਹਿੰਦੀ ਉਹਨੂੰ ਵੀ ਪਤਾ ਸੀ ਪੈਸੇ ਮੈਂ ਦਿੱਤੇ ਆ। ਮੈਂ ਕਿਹਾ ਤੈਨੂੰ ਵੀ ਪਤਾ ਨਾ ਪੈਸੇ ਦਿੱਤੇ ਕਿਹਨੇ ਆ। ਕਹਿੰਦੀ ਤੂੰ ਦਿੱਤੇ ਆ। ਮੈਂ ਕਿਹਾ ਜੇ ਮੈਂ ਦਿੱਤੇ ਆ ਤਾਂ ਫਿਰ ਮੇਰਾ ਕਸੂਰ ਕੀ, ਜੇ ਟਰੈਕਟਰ ਰੱਖਣਾ ਮੈਨੂੰ ਪੈਸੇ ਦੇ ਦੇਣਾ। ਮੈਂ ਵੀ ਆਪ ਦਾ ਟਰੈਕਟਰ ਲੈ ਲੈਣਾ ਵਾ, ਗੱਲ ਖਤਮ। ਮੈਂ ਟਰੈਕਟਰ ਕਰਕੇ ਵਿਗਾੜ ਥੋੜ੍ਹੀ ਪਾਉਣੀ ਆ। ਮੈਨੂੰ ਕਹਿੰਦੇ ਨਹੀਂ
ਨਾ ਸਾਡੇ ਤੋਂ ਪੈਸੇ ਵੀ ਨਹੀਂ ਹੈਗੇ, ਝੋਨੇ ਦੇਵਾਂਗੇ। ਮੈਂ ਕਿਹਾ ਭਾਜੀ ਕੋਈ ਨਹੀਂ, ਝੋਨਾ ਆ ਜਾਊਗਾ। ਝੋਨਾ ਵੀ ਭਾਜੀ ਆ ਗਿਆ ਇਹਨਾਂ ਦਾ, ਚਲੋ ਝੋਨਾ ਵੀ ਲੰਘ ਗਿਆ। ਫਿਰ ਮੈਂ ਕਿਹਾ ਚਲੋ ਹੁਣ ਦੇ ਦਿਓ। ਮਹੀਨੇ ਕੁ ਬਾਅਦ ਪੁੱਛਿਆ, ਮੈਂ ਕਿਹਾ ਆੜਤੀ ਹਿਸਾਬ ਸੂਬ ਕਰਾ ਲੈਂਦੇ ਆ ਨਾ, ਕਹਿੰਦਾ ਕਰਾਉਣਾ। ਮੈਂ ਕਿਹਾ ਕਰਾ ਲਓ। ਚਲੋ ਮਹੀਨੇ ਕੁ ਬਾਅਦ ਭਾਈ ਪੁੱਛਿਆ ਮੈਨੂੰ, ਕਹਿੰਦਾ ਕਣਕ ਦੇ ਦਾਂਗੇ। ਭਾਜੀ ਕਣਕ ਵੀ ਭਾਜੀ ਲੰਘ ਗਈ, ਕਣਕ ਵੀ ਲੰਘ ਗਈ। ਮੈਂ ਕਿਹਾ ਫਿਰ ਮੈਨੂੰ ਸਮਝ ਲੱਗ ਗਈ, ਮੈਂ ਕਿਹਾ ਪੈਸੇ ਨਹੀਂ ਇਹਨਾਂ ਨੇ ਦੇਣੇ, ਹੁਣ ਚਾਲਾਂ ਡਹਿ ਪਏ ਚੱਲਣਾ। ਮੈਨੂੰ ਪੁੱਛਿਆ ਮੈਂ ਕਿਹਾ ਅਮਨ ਮੈਨੂੰ ਦੇ ਦੱਸ ਮੇਰਾ ਮਤਲਬ ਕਿ ਕਸੂਰ ਕੀ ਆ। ਮੈਂ ਇਹਨੂੰ ਮੈਸੇਜ ਕਰਕੇ ਮਤਲਬ ਕਿ ਪਾਇਆ ਕਿ ਮੈਂ ਕਿਹਾ ਮੈਨੂੰ ਇਹ ਦੱਸ ਮੇਰਾ ਕਸੂਰ ਕੀ ਆ। ਬਲੌਕ ਕਰਿਆ ਸੀ ਭਾਜੀ ਉਦੋਂ ਦੇ ਨੇ ਅਮਨ ਨੇ, ਮੈਂ ਲਿਖ ਕੇ ਪਾ ਦਿੱਤਾ। ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦਾ ਨੰਬਰ ਉਹੀ ਚੱਲਦਾ ਕਿ ਨਹੀਂ ਚੱਲਦਾ। ਮੈਂ ਮੈਸੇਜ ਪਾਤਾ, ਮੈਂ ਕਿਹਾ ਜੇ ਤੇ ਮਤਲਬ ਕਿ ਇਹਦੇ 'ਚ ਹੋਊਗਾ ਕੋਈ ਥੋੜ੍ਹਾ ਬਹੁਤਾ ਰਹਿਮ ਦਿਲ ਤੇ ਵੇਖ ਲੂੰ ਮੈਸੇਜ। ਇਹਨੇ ਭਾਜੀ ਮੈਸੇਜ ਨਹੀਂ ਦੇਖਿਆ। ਮੈਂ ਨਾ ਭਾਜੀ ਫਿਰ ਕੀ ਗੱਲ ਕਰੀ ਕਿ ਮੇਰੇ ਮਾਮਾ ਜੀ ਆ, ਮੈਂ ਉਹਨਾਂ ਨਾਲ ਗੱਲ ਕਰੀ, ਉਹਨਾਂ ਦੇ ਸਾਲੇ ਉਹਨਾਂ ਦਾ ਵਾਹਵਾ ਪ੍ਰੇਮ ਇਹਦੇ ਨਾਲ, ਮੇਰੇ ਸਹੁਰੇ ਦੇ ਨਾਲ ਭਾਜੀ ਪ੍ਰੇਮ ਆ ਕਾਫੀ। ਉਹਨਾਂ ਨੇ ਗੱਲ ਕਰੀ ਕਿ ਹੁਣ ਟਰੈਕਟਰ ਦਾ ਮਤਲਬ ਕਿ ਉਹ ਪੈਸਿਆਂ ਦਾ ਕੀ ਕਰਨਾ। ਉਹ ਕਹਿੰਦਾ ਕਿਹੜੇ ਪੈਸਿਆਂ ਦੀ ਗੱਲ ਕਰਦੇ ਆ, ਕਹਿੰਦਾ ਮੈਨੂੰ ਕਿਹੜੇ ਟਾਈਮ ਤੇ ਦਿੱਤੇ ਆ, ਪ੍ਰੂਫ ਵਿਖਾ ਭਾਜੀ। ਮੁੱਕਰ ਮੈਨੂੰ ਕਹਿੰਦਾ ਮੁੱਕਰ ਕੇ ਭਾਜੀ, ਸਾਫ਼ ਹੀ ਮੁੱਕਰ ਗਏ। ਕਹਿੰਦਾ ਗੁਰਦੁਆਰੇ। ਮੈਂ ਕਿਹਾ ਚਲੋ ਗੁਰਦੁਆਰੇ ਚੱਲਦੇ ਆ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਆ, ਜਿਹੜਾ ਬੰਦਾ ਸੱਚਾ ਹੋਊਗਾ ਤਾਂ ਉਹ ਚਾਬੀ ਚੁੱਕ ਲੂਗਾ ਭਾਜੀ। ਉਹ ਤੋਂ ਭਾਜੀ ਭੱਜ ਗਿਆ। ਭਾਜੀ ਮਖੂ ਜਿੱਦਣ ਫੈਸਲਾ ਹੋਇਆ ਇਹਦੇ ਨਾਲ ਭਾਜੀ 30 ਬੰਦੇ ਸੀ, ਮੇਰੇ ਨਾਲ 10 ਗਏ, ਸਿਆਣੇ ਬੰਦੇ ਸੀ। ਮੇਰੇ 10 ਦੇ ਵਿੱਚੋਂ ਸਾਰੇ ਸਹੁੰ ਖਾਣ ਵਾਸਤੇ ਤਿਆਰ ਆ। ਇਹਦੇ ਭਾਜੀ ਸਗੇ ਮਾਮੇ ਨੇ ਸਹੁੰ ਨਹੀਂ ਦਿੱਤੀ ਇਹ ਬੰਦੇ ਦੀ। ਜੇ ਮੈਂ ਕਿਹਾ ਜੇ ਮੈਂ ਨਹੀਂ ਪੈਸੇ ਲਾਏ ਨਾ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਨੇ ਆ, ਤੁਸੀਂ ਉੱਥੇ ਮਹਾਰਾਜ ਦੇ ਸਰੂਪ ਤੇ ਹੱਥ ਰੱਖ ਕੇ ਕਹਿ ਦਿਓ ਕਿ ਇਹਨੇ ਪੈਸੇ ਨਹੀਂ ਲਾਏ। ਇਹ ਬੰਦੇ ਨੇ ਭਾਜੀ ਆਪ ਤੇ ਪਛਾਣ ਆਉਣਾ ਸੀ ਉਦੋਂ, ਸਹੁੰ ਕਿੰਨੇ ਖਾਣੀ, ਜੇ ਸੱਚਾ ਹੁੰਦਾ ਸਹੁੰ ਖਾਂਦਾ। ਇਹਨੇ ਭਾਜੀ ਇਹ ਕਹਿੰਦਾ ਕਿ ਮੈਂ ਤੁਹਾਡੇ ਚੋਂ ਡੈਡੀ ਹੁਣ ਸਾਰੇ ਖੜੇ ਸੀ, ਕਹਿੰਦਾ ਕਿ ਮੈਂ ਆਪਦੀ ਮਰਜ਼ੀ ਨਾਲ ਕਹਿਣਾ ਉਹ ਤੁਹਾਡੀ ਸਹੁੰ ਦਊਗਾ। ਇਹਨੇ ਮੇਰੇ ਮਾਮਾ ਜੀ ਦੇ ਤਾਏ ਤੇ ਹੱਥ ਰੱਖਤਾ, ਕਹਿੰਦਾ ਕਿ ਇਹ ਬੰਦਿਆਂ ਦੀ ਸਹੁੰ ਲੈਣੀ ਆ। ਮੇਰੇ ਤਾਏ ਜੀ ਕਹਿੰਦੇ ਖਾਣ ਵਾਸਤੇ ਤਿਆਰ, ਮਾਮਾ ਜੀ ਕਹਿੰਦੇ ਖਾਣ ਵਾਸਤੇ ਤਿਆਰ। ਉਹਨਾਂ ਨੂੰ ਪਤਾ ਸੀ ਆਵੇ ਕਿ ਹੱਥੀਂ ਪੈਸੇ ਲਾਏ ਆ। ਮਾਮਾ ਜੀ ਕਹਿੰਦੇ ਕਿ ਹੁਣ ਅਸੀਂ ਹੱਥ ਰੱਖਾਂਗੇ, ਉਹ ਬੰਦਾ ਤੇਰੀ ਸਹੁੰ ਦਊਗਾ। ਸਕਾ ਮਾਮਾ ਜੀ ਇਹਦੇ ਪਿੰਡ ਰਹਿੰਦੇ ਕਾਬਲ ਸਿੰਘ ਉਹਦਾ ਨਾਮ ਆ, ਸਰਪੰਚ ਕਾਂਗਰਸ ਦੇ ਵੇਲੇ ਦੇ ਰਹੇ ਆ। ਉਹਨਾਂ ਦੇ ਜਦੋਂ ਕਿਹਾ ਭਾਜੀ ਉਹ ਕਿਰਾਇਆ ਮੰਗਣ ਲੱਗ ਪਿਆ। ਕਹਿੰਦਾ ਅਸੀਂ ਤੇ ਕਿਰਾਇਆ ਲੈਣਾ ਵਾ, ਜਿਹੜੀ ਤੇਰੇ ਘਰੇ ਕੁੜੀ ਰਹੀ ਆ। ਮੈਂ ਭਾਜੀ ਕਿਹਾ, ਮੈਂ ਕਿਹਾ ਫਿਰ ਕਿਰਾਏ ਤੇ ਥੋੜੀ ਤੋਰੀ ਸੀ, ਮੇਰੇ ਨਾਲ ਵਿਆਹ ਕੀਤਾ ਤੁਸੀਂ, ਜਿਹਦੇ ਵਿਆਹ ਨਹੀਂ ਕੀਤਾ ਮੈਂ ਕਿਰਾਇਆ, ਜੇ ਕਿਰਾਏ ਤੇ ਤੁਸੀਂ ਕਹਿ ਦਿਓ ਪੰਚਾਇਤ ਦੇ ਵਿੱਚ ਮੀਡੀਆ ਦੇ ਸਾਹਮਣੇ ਤੇ ਮੈਂ ਕਿਰਾਇਆ ਦੇਣ ਨੂੰ ਤਿਆਰ। ਉਦੋਂ ਭਾਜੀ ਮਤਲਬ ਕਿ ਉਹਨਾਂ ਦਾ ਇਹ ਸੀ ਕਿ ਸਹੁੰ ਵਾਲੇ ਬੰਨੇ ਹੀ ਨਾ ਹੋਣ। ਉਹਨਾਂ ਭਾਜੀ ਦੂਜੇ ਬੰਨੇ ਉੱਥੇ ਰੌਲਾ ਪਾਉਣਾ ਸਟਾਰਟ ਕਰ ਦਿੱਤਾ। ਉੱਥੋਂ ਭਾਜੀ ਚਲੋ ਸਾਰੇ ਘਰਾਂ ਨੂੰ ਆ ਗਏ, ਇਹ ਵੀ ਘਰਾਂ ਨੂੰ ਚੱਲ ਗਏ। ਬਾਅਦ ਵਿੱਚ ਥੋੜੇ ਦਿਨਾਂ ਬਾਅਦ ਫੇਰ ਭਾਜੀ ਮੱਲਾਂ ਵਾਲੇ ਉੱਥੇ ਥਾਣੇ 'ਚ ਫੈਸਲਾ ਰੱਖਤਾ। ਫਿਰ ਭਾਜੀ ਸ਼ਾਮ ਤੱਕ ਡਿੱਕੀ ਗਏ ਅਸੀਂ, 15-20 ਜਣੇ ਆਏ ਨਹੀਂ ਭਾਜੀ। 7 ਫੈਸਲੇ ਹੋਏ ਆ, 7 ਦੇ ਵਿੱਚ 3 ਤੇ ਆਏ ਨਹੀਂ ਭਾਜੀ। ਸੱਸ ਭਾਜੀ ਇਹਦੀ ਸਹੁਰੇ ਦੀ ਆਪਸ ਵਿੱਚ ਸੱਸ ਨਾਲ ਬਣਦੀ ਨਹੀਂ। ਇਹਨੇ ਮਤਲਬ ਕਿ ਹੁਣ ਮੇਰਾ ਕਹਿਣ ਨੂੰ ਦਿਲ ਨਹੀਂ ਕਰਦਾ ਭਾਜੀ, ਇਹਨੇ ਪਿੰਡ 'ਚ ਜਨਾਨੀ ਰੱਖੀ ਸ਼ਰੇਆਮ, ਸੱਸ ਨੂੰ ਵੀ ਪਤਾ। ਇਹੋ ਜਿਹਾ ਇਨਸਾਨ ਹੈ, ਸ਼ਰੇਆਮ ਜਨਾਨੀ ਰੱਖੀ ਇਹਨੇ। ਇਹਦਾ ਪਿੰਡ ਦੇ ਵਿੱਚੋਂ ਭਾਜੀ ਇਹਦਾ ਵਕਾਰ ਮਤਲਬ ਕਿ ਇਹਦਾ ਪੁੱਛ ਕੇ ਦੇਖੋ, ਇਹ ਬੰਦਾ ਮਤਲਬ ਕਿ ਕਿੰਨੇ ਕੁ ਹਨਾ ਮਤਲਬ ਕਿ ਔਕਾਤ ਵਾਲਾ ਵਾ ਤੇ ਕੀ ਕੁਝ ਕਰਦਾ ਪਿਆ ਵਾ ਹਨਾ, ਸਾਰਿਆਂ ਨੂੰ ਪਤਾ ਭਾਜੀ। ਸਿਰੇ ਦਾ ਭਾਜੀ ਆਸ਼ਿਕ ਬੰਦਾ ਏ, ਸਿਰੇ ਦਾ। ਇੱਥੇ ਲਾਗੇ ਬੰਨੇ ਪੁੱਛ ਲਿਓ ਕਿ ਇਹ ਮਤਲਬ ਕਿ ਭਾਜੀ ਪਹਿਲਾਂ ਇਹਨੇ ਨਾ ਮੀਟ ਵਾਲੀ ਦੁਕਾਨ ਭਾਜੀ ਉੱਥੇ ਪਾਈ ਆਪਣੇ, ਇਹਨੇ ਉੱਥੇ ਫੱਤੇ ਵਾਲੇ ਭਾਜੀ ਪਾਈ ਮੀਟ ਵਾਲੀ ਦੁਕਾਨ। ਜਿੱਦਣ ਭਾਜੀ ਮੀਟ ਵਾਲੀ ਦੁਕਾਨ ਇਹਨੇ ਪਾਈ ਨਾ, ਇਹਦਾ ਭਾਜੀ ਪੋਲਟਰੀ ਫਾਰਮ ਚੱਲਦਾ ਸੀ, ਇਹਦੇ ਮੁਰਗੇ ਮਰ ਗਏ, ਕਾਫੀ ਮਰ ਗਏ। ਇਹਨੇ ਭਾਜੀ 50,000 ਰੁਪਈਆ ਉਦੋਂ ਲਿਆ ਮੇਰੇ ਕੋਲ, ਮਤਲਬ ਕਿ ਹੈਲਪ ਵਾਸਤੇ 50,000 ਰੁਪਈਆ ਲਿਆ। ਤੇ ਮੈਂ ਨਾ ਭਾਜੀ ਅਜੇ ਇਹਦਾ ਉਦੋਂ ਮਤਲਬ ਕਿ ਨਾ ਭਾਜੀ ਥੋੜੇ ਦਿਨ ਹੋਏ ਸੀ। ਮੈਂ ਭਾਜੀ ਮੈਂ ਵੇਚੀ, ਇਹਨਾਂ ਘਰੇ ਆਇਆ, ਘਰ ਦੀ ਦੇ ਨਾਲ ਮਤਲਬ ਕਿ ਆਪਦੀ ਨਾਲ ਮਤਲਬ ਕਿ ਇਹਨਾਂ ਦੀ ਉਦੋਂ ਗਾਂ ਵਗੈਰਾ ਨਾ ਭਾਜੀ ਹੋ ਗਈ, ਡੈਥ ਹੋ ਗਈ। ਮੈਨੂੰ ਕਹਿੰਦੀ ਕਿ ਚੱਲ ਡੈਡੀ ਹੁਣ ਗਾਂ ਲਈ ਸੀ, ਮਤਲਬ ਕਿ ਬਿਮਾਰ ਹੋ ਗਈ, ਚੱਲ ਪਤਾ ਲੈ ਆਈਏ। ਹੁੰਦਾ ਹੀ ਤੁਹਾਨੂੰ ਪਤਾ ਭਾਜੀ ਜਨਾਨੀਆਂ ਜਿਸ ਤਰ੍ਹਾਂ ਕਰਦੀਆਂ। ਮੈਂ ਭਾਜੀ ਚੱਲ ਗਿਆ, ਮੈਂ ਕਿਹਾ ਚੱਲ ਕੋਈ ਨਹੀਂ ਆ। ਮੈਂ ਭਾਜੀ ਇਸ ਤਰ੍ਹਾਂ ਹੀ ਚਾਹ ਪੀਣ ਦਿਆ ਤੇ ਭਾਜੀ ਫੋਨ ਆ ਗਿਆ, ਤੇ ਫੋਨ ਸੀ ਸਪੀਕਰ ਤੇ, ਫੋਨ ਆ ਗਿਆ। ਮੈਂ ਕਿਹਾ ਦੱਸੋ ਜਿਹਦੇ ਕੋਲ ਪੈਸੇ ਮੈਂ ਲੈਣੇ ਸੀ। ਮੈਂ ਵੀ ਕੰਮ ਵਪਾਰ ਦਾ ਕਰਦਾ ਸੀ। ਜਦੋਂ ਮੈਂ ਭਾਜੀ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਪੈਸੇ ਪਾਤੇ ਆ, ਕਹਿੰਦਾ ਕੈਸ਼ ਪਿਆ ਵਾ, ਮੈਂ ਫੜਾਤਾ ਘਰੇ 50,000 ਰੁਪਏ ਮਾਤਾ ਤੇਰੀ ਨੂੰ। ਮੈਂ ਭਾਜੀ ਅਜੇ ਨਾਂ ਲਿਆ, ਫੋਨ ਕੱਟ ਕੇ ਹਟਿਆ। ਮੈਨੂੰ ਕਹਿੰਦਾ ਮੈਂ ਤੈਨੂੰ ਪਰਸੋਂ ਪੈਸੇ ਦੇ ਦੂੰਗਾ, ਤੁਸੀਂ ਐਂ ਕਰ ਮੈਨੂੰ ਪੈਸੇ ਦੇ ਦੇ। ਤੇ ਮੈਂ ਕਿਹਾ ਮੈਂ ਤੇ ਮੱਝਾਂ ਦਾ ਤੁਹਾਨੂੰ ਪਤਾ ਹੈ ਨਾ, ਗਾਂ ਦੇਵਾਂਗੇ ਤੇ ਫਿਰ ਹੀ ਗਾਂ ਤੁਰਨਾ। ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਪਰਸੋਂ ਪੈਸੇ ਦੇ ਦੂੰ 12 ਵਜੇ ਨੂੰ। ਮੈਂ ਕਿਹਾ ਚਲੋ ਕੋਈ ਨਹੀਂ ਠੀਕ। ਕਹਿੰਦਾ ਮੈਂ ਬਾਈਪਾਸ ਤੇ ਉਹਨਾਂ ਘਰੇ ਨੂੰ ਬਾਈ
ਸਭ ਤੋਂ ਵੱਡੀ ਭਾਜੀ ਇਹ ਗੱਲ ਸੱਚ ਮੈਂ ਦੱਸਦਾ, ਮੈਨੂੰ ਯਾਦ ਆ ਗਈ ਗੱਲ ਕਰਦੇ ਕਰਦੇ 5 ਸਾਲਾਂ ਦੇ ਵਿੱਚ ਕੁੜੀ ਤੋਂ ਨਹੀਂ ਬੜਿਆ ਇੱਥੇ, ਮੇਰੇ ਘਰੇ ਨਹੀਂ ਬੜਿਆ। ਅੱਛਾ 5 ਸਾਲ ਹੋ ਗਏ ਦੋਵਾਂ ਜੀਆਂ ਨੂੰ, ਮੇਰੇ ਪਿੰਡ ਨਹੀਂ ਆ ਕੇ ਵੇਖਿਆ ਇਹਨਾਂ ਨੇ। ਓਕੇ। ਤਾਇਆ ਜੀ, ਇਹਨਾਂ ਦੇ ਤਾਇਆ ਜੀ ਤਾਈ ਜੀ ਆਉਂਦੇ ਰਹੇ ਆ, ਦੁੱਖ ਸੁੱਖ ਵੇਲੇ ਖੜਦੇ ਵੀ ਰਹੇ ਆ, ਆਪਾਂ ਇਹ ਨਹੀਂ ਕਹਿੰਦੇ। ਜਿੰਨਾ ਵਧੀਆ ਕਰਿਆ, ਵਧੀਆ ਇਨਸਾਨ ਸੀ ਉਹ। ਇਹ ਬੰਦਿਆਂ ਨੇ ਆਪਣੇ ਹਿਸਾਬ ਲਾ ਲਓ ਕਿ ਭਾਜੀ ਮੇਰਾ ਸਾਲਾ ਆਇਆ ਹੋਣਾ ਵਾ 4 ਤੋਂ 5 ਵਾਰਾਂ ਭਾਜੀ ਪਿੰਡ ਆਇਆ ਹੋਣਾ। ਇੰਨੇ ਭਾਜੀ ਜਦੋਂ ਮੇਰੀ ਸੱਸ ਨੇ ਭਾਜੀ ਜਦੋਂ ਆਪਣਾ ਨਵਾਂ ਵਿਆਹ ਹੋਇਆ ਨਾ, ਲੈ ਗਏ ਕੁੜੀ ਨੂੰ ਹਨਾ, ਛੱਡ ਕੇ ਆਉਂਦੇ ਲੈ ਜਾਂਦੇ ਆ, ਉਦੋਂ ਬਾਅਦ ਭਾਜੀ ਪੈਰ ਨਹੀਂ ਪਾਇਆ। 1500 ਰੁਪਈਆ ਭਾਜੀ ਮੈਨੂੰ ਅੱਜ ਵੀ ਚੇਤੇ ਆ, ਮੈਂ ਗੁਰਦੁਆਰੇ ਸਹੁੰ ਵੀ ਖਾਣ ਵਾਸਤੇ ਤਿਆਰ ਹਾਂ। ਅਮਨਦੀਪ ਵੀ ਇਹ ਗੱਲ ਕਹਿ ਦੇ ਕਿ ਨਹੀਂ ਮੰਗਿਆ ਤੇ ਮੈਂ ਭਾਜੀ ਆਪਣਾ ਸਿਰ ਲਵਾਉਣ ਵਾਸਤੇ ਤਿਆਰ ਹਾਂ, ਸਹੁੰ ਖਾ ਕੇ। ਪਰ ਕਵੇ ਇਹ ਬੰਦੇ ਨੇ ਭਾਜੀ ਇੰਨਾ ਇਹਨੂੰ ਮੰਨ ਕੇ ਇੰਨੀ ਭਾਜੀ ਇਹ ਬੰਦੇ ਦੇ ਵਿੱਚ ਆਕੜ ਹੁੰਦੀ ਸੀ ਆਪਦੀ। ਮੰਨ ਲੋਕ ਤਾਂ ਧੀ ਨੂੰ ਹਨਾ ਕੁਝ ਦਿੰਦੇ ਆ, ਮੈਂ ਤਾਂ ਮੰਗਦਾ ਹੀ ਨਹੀਂ ਆ, ਮੈਂ ਤਾਂ ਹੱਥ ਜੋੜਦਾ। ਮੈਂ ਤਾਂ ਅੱਜ ਵੀ ਕਹਿੰਦਾ, ਮੈਂ ਤਾਂ ਕਬਲੀ ਵੀ ਨਹੀਂ ਲਈ ਨਾ, ਮੈਂ ਹੁਣ ਵੀ ਨਹੀਂ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਕਿਸੇ ਚੀਜ਼ ਦੀ, ਮੇਰਾ ਖੜਾ ਛੱਡ ਦਿਓ, ਪੈਸੇ ਦੇ ਦਿਓ ਮੇਰੇ, ਮੈਂ ਤਾਂ ਹੱਥ ਜੋੜਦਾ। ਇਹ ਬੰਦੇ ਨੇ ਭਾਜੀ ਕੀ ਕਰਿਆ, 1500 ਰੁਪਈਆ ਉਹਨੇ ਕਿਤੇ ਕਹਿ ਦਿੱਤਾ ਕਿ ਮੈਨੂੰ ਡੈਡੀ 1500 ਰੁਪਏ ਦੀ ਲੋੜ ਆ ਕਿ ਮੈਨੂੰ ਮਤਲਬ ਕਿ ਦੇ ਦਿਓ ਤੁਸੀਂ। ਇਹਦੇ ਗੂਗਲ ਪੇ ਚੱਲਦਾ ਸੀ, ਉਹਨੂੰ ਕੋਈ ਚੀਜ਼ ਲਈ ਸੀ ਆਨਲਾਈਨ, ਉਹਨੇ ਕੋਈ ਚੀਜ਼ ਮੰਗਵਾਈ ਸੀ। ਮੈਂ ਭਾਜੀ ਕੰਬਾਈਨ ਸੀ ਆਪਣੇ ਕੋਲੇ, ਕੰਬਾਈਨ ਚੱਲਦੀ ਸੀ, ਮੇਰਾ ਕਿਤੇ ਫੋਨ ਨਾ ਲੱਗਿਆ, ਉਹਨਾਂ ਕਹਿੰਦੇ ਪਾਰਸਲ ਕੋਈ ਮੰਗਵਾਇਆ ਸੀ ਤੇ ਇਹਨੂੰ ਇਹ ਸੀ ਕਿ ਬਾਅਦ ਚ ਮੇਰੇ ਕੋਲ ਲੈ ਕੇ ਉਹਨਾਂ ਨੂੰ ਸੈਂਡ ਕਰ ਦੂਗੀ। ਮੇਰਾ ਭਾਜੀ ਫੋਨ ਬੰਦ, ਮੈਂ MP ਸੀ ਉਦੋਂ, ਮਸ਼ੀਨ ਲੈ ਕੇ ਗਿਆ ਸੀ ਕੰਬਾਈਨ, ਨਵਾਂ ਵਿਆਹ ਦੀ ਗੱਲ ਦੱਸਦਾ ਪਿਆ ਭਾਜੀ। ਤੇ ਇਹਨੇ ਭਾਜੀ ਜੋ 1500 ਰੁਪਈਆ ਉਹਨੇ ਗੱਲ ਕਹੀ, ਕਹਿੰਦਾ ਮੇਰੇ ਕੋਲ ਨਹੀਂ ਹੈਗੀ, ਕਹਿੰਦਾ ਜਿਹਦੇ ਨਾਲ ਵਿਆਹੀ ਆ ਉਹ ਕੀ ਗੱਲ ਨੰਗਾ ਭਾਜੀ, ਇਹ ਬੰਦੇ ਦਾ ਮੋਹ ਆ। ਕਹਿੰਦਾ ਮੈਨੂੰ ਅੱਜ ਫੋਨ ਲਾ ਦਿੱਤਾ, ਕੱਲ ਉਦੋਂ ਦੁਬਾਰਾ ਫੋਨ ਨਹੀਂ ਲਾਉਣਾ ਪੈਸਿਆਂ ਨੂੰ ਭਾਜੀ। ਇਹ ਅੱਜ ਹੁਣ ਉਹ 2.5-3 ਲੱਖ ਰੁਪਈਆ ਕਮਾਉਂਦੀ ਪਈ ਆ, ਹੁਣ ਉਹ ਚੰਗੀ ਬਣ ਗਈ ਆ, ਦੋਨੋਂ ਸਾਰਾ ਹੀ ਪਰਿਵਾਰ ਚੰਗਾ ਬਣ ਗਿਆ। ਮੈਂ ਹੀ ਭਾਜੀ ਗਲਤ ਹੋ ਗਿਆ ਜਿਹਨੇ ਇੰਨੇ ਪੈਸੇ ਲਾ ਕੇ ਬਾਹਰ ਭੇਜਤਾ। ਜੇ ਇਹੋ ਹੀ ਕੁਝ ਮੇਰੇ ਨਾਲ ਕਰਨਾ ਸੀ, ਇਹਨੂੰ ਕਹਿ ਕੇ ਜੇ ਦੂਜੀ ਕੁੜੀ ਨੂੰ ਤੂੰ ਆਈਲੈਟਸ ਕਰਵਾਈ ਅਰਸ਼ ਨੂੰ, ਹੁਣ ਉਹਦਾ ਸਾਲ ਕਿ ਹੋਇਆ ਵਿਆਹ ਹੋਏ ਨੂੰ, ਉਹਦੇ ਘਰ ਦੇ ਨੇ ਨਹੀਂ ਭੇਜਤਾ ਭਾਜੀ। ਅਗਲੇ ਨੇ ਵੇਖ ਕੇ ਭਾਜੀ ਅਗਲੇ ਨੂੰ ਮੱਤ ਆ ਗਈ ਕਿ ਇਹਨੇ ਇਹਦੇ ਨਾਲ ਮੇਰੇ ਨਾਲ ਐਂ ਕਰਿਆ, ਅਗਲੀ ਵੀ ਉਹਦੇ ਨਾਲ ਕਰੂਗੀ। ਅੱਛਾ, ਉਹਨਾਂ ਨਾਲ ਵੀ ਤੁਸੀਂ ਗੱਲ ਕਰਨੀ ਚਾਹੀ ਵੀ ਯਾਰ ਮੇਰੇ ਨਾਲ ਇਦਾਂ ਹੋਇਆ, ਉਹਨਾਂ ਨੂੰ ਨਹੀਂ ਭਾਜੀ ਉਹਦੇ ਨਾਲ ਤਾਂ ਆਪਾਂ ਗੱਲ ਹੀ ਨਹੀਂ ਭਾਜੀ ਕਦੀ ਵੀ ਕਰੀ। ਆਪਾਂ ਭਾਜੀ ਹੁਣ ਮੰਨ ਲ ਕਿ ਜੇ ਹੁਣ ਗੱਲ ਕਰਾਂਗੇ ਅਗਲੇ ਨੇ ਡਬਲ ਬਣਾਉਣੀ ਆ ਭਾਜੀ, ਹਨਾ ਭਾਜੀ। ਉਹਨੇ ਤਾਂ ਉਹਦਾ ਤਾਂ ਮਤਲਬ ਉਹਦਾ ਹੀ ਪੱਖ ਪੂਰਨਾ, ਆਪਣਾ ਤੇ ਭਾਜੀ ਨਹੀਂ ਪੂਰਨਾ। ਹੁਣ ਜਿੱਥੇ ਭਾਜੀ ਹੁਣ ਉਹਨੂੰ ਸ਼ਾਇਦ ਵਾ ਮੱਖੀਆਂ ਵੀ ਉੱਥੇ ਬਹਿਣੀਆਂ। ਪਰਿਵਾਰ ਹੁਣ ਤਾਂ ਭਾਜੀ ਉਹਨੇ ਆਪਦੇ ਪਰਿਵਾਰ ਦੀ ਮਦਦ ਕਰਨੀ, ਆਪਣੀ ਕਿੱਥੋਂ ਕਰੂਗਾ। ਅੱਛਾ, ਹੁਣ ਗੱਲ ਆਈਏ ਵੀ ਮੇਨ ਡਿਸਪਿਊਟ ਤੇ। ਹਾਂਜੀ, ਜਦੋਂ ਤੁਹਾਨੂੰ ਪਤਾ ਲੱਗਦਾ ਵੀ ਅਮਨਦੀਪ ਕੌਰ, ਤੁਸੀਂ ਕਹਿੰਦੇ ਵੀ ਕਿਸੇ ਹੋਰ ਨਾਲ ਮੈਂ ਇਹਦੀਆਂ ਫੋਟੋਆਂ ਦੇਖੀਆਂ, ਹਾਂਜੀ ਹਨਾ, ਉਹ ਤੁਸੀਂ ਦੱਸਿਆ ਵੀ ਹਾਂਜੀ ਉਹਦੇ ਕੋਲੇ ਫੋਟੋਆਂ ਨੇ, ਹਾਂਜੀ, ਉਹ ਤੁਹਾਨੂੰ ਕਿਹਨੇ ਭੇਜੀਆਂ, ਕਿਵੇਂ ਪਤਾ ਲੱਗਿਆ ਵੀ ਇਦਾਂ ਕਰਕੇ ਕਿਸੇ ਹੋਰ ਨਾਲ ਫੋਟੋਆਂ ਸੀਗੀਆਂ ਇਹਦੀਆਂ? ਅੱਛਾ, ਇੰਸਟਾ ਭਾਜੀ ਅਮਨਦੀਪ ਕੌਰ ਤੋਂ ਚੱਲਦੀ, ਆਪਦੇ ਹੱਥੀਂ ਸਾਰਾ ਕੁਝ ਭਾਜੀ ਉਹ ਕਰੀ ਗਈ। ਇਹਨਾਂ ਨੇ ਭਾਜੀ ਜਦੋਂ ਉਹਨੇ ਕਿਹਾ ਕਿ ਮੇਰੀ ਕੁੜੀ ਦਾ ਕਸੂਰ ਕੀ ਆ, ਮੈਂ ਇਹ ਚੀਜ਼ ਕਹੀ ਕਿ ਮੈਂ ਕਿਹਾ ਕਸੂਰ ਤਾਂ ਮੈਂ ਵੀ ਕਹਿੰਦਾ ਕਿ ਮੇਰਾ ਵੀ ਕੀ ਆ, ਜਿੰਨੇ ਪੈਸੇ ਨੇ ਲਾਏ ਹਨਾ, ਤੁਸੀਂ ਕਹਿੰਦੇ ਸਾਡੀ ਕੁੜੀ ਦਾ ਕਸੂਰ ਕੀ। ਮੈਂ ਕਿਹਾ ਮੈਂ ਤਾਂ ਅੱਜ ਵੀ ਮਾੜਾ ਨਹੀਂ ਕਹਿੰਦਾ ਹਨਾ, ਜੋ ਕਰਤਾ ਵਧੀਆ ਕਰੀ ਜਾਂਦੇ ਮੇਰੇ ਨਾਲ। ਕਹਿੰਦੇ ਕਿ ਤੂੰ ਸਾਡੀ ਕੁੜੀ ਤੇ ਇਲਜ਼ਾਮ ਲਾਉਂਦਾ ਪਿਆ। ਮੈਂ ਕਿਹਾ ਹੁਣ ਤੁਸੀਂ ਦੱਸ ਦਿਓ ਫਿਰ। ਇਹ ਮੰਨ ਕੇ ਕੋਈ ਵੀ ਭਾਜੀ ਮੰਨ ਕੇ ਮੈਂ ਭੈਣਾਂ ਵੀ ਦੇਖਦੀਆਂ ਹੋਣਗੀਆਂ, ਮੈਂ ਹੱਥ ਜੋੜਦਾ, ਸਾਰੀਆਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ ਨਾ। ਕੋਈ ਵੀ ਭਾਜੀ ਬੰਦਾ ਚਾਹੇ ਲਾ ਲਓ ਤੁਸੀਂ, ਜਨਾਨੀ ਕੋਈ ਕਹੂਗੀ ਕਿ ਮੈਂ ਆਪਦੀਆਂ ਆਪੇ ਫੋਟੋਆਂ ਖਿੱਚੂਗੀ, ਕੋਈ ਵੀ ਕਿੱਡਾ ਵੀ ਬੰਦਾ ਗਿਰੇ ਤੋਂ ਗਿਰਿਆ ਹੋਊਗਾ ਭਾਜੀ, ਉਹ ਵੀ ਨਹੀਂ ਮੇਰੀਆਂ ਵੀਡੀਓ ਮਤਲਬ ਕਿ ਅਪਲੋਡ ਨਹੀਂ ਕਰਦਾ ਹਨਾ, ਫੋਟੋਆਂ ਨਹੀਂ ਪਾਉਂਦਾ ਹਨਾ। ਇਹਨੇ ਭਾਜੀ ਇੰਸਟਾ ਮੇਰੀ ਇਹਦੇ ਕੋਲੇ ਚੱਲਦੀ ਸੀ, ਇਹਨੇ ਭਾਜੀ ਸਾਰਾ ਕੁਝ ਆਪਦੇ ਹੱਥੀਂ ਕਰਕੇ ਭਾਜੀ ਮੈਨੂੰ ਮੇਰੇ ਤੋਂ ਉਲਟ ਪਰਚਾ ਕਰਾਤਾ। ਹੁਣ ਜਿਹੜਾ ਇੰਸਟਾਗ੍ਰਾਮ ਹੈ ਤੁਹਾਡਾ ਡਰੈਗਨ ਵਾਲਾ, ਉਹ ਇਹਨਾਂ ਕੋਲੇ ਚੱਲ ਰਿਹਾ? ਇਹ ਇਹਨਾਂ ਕੋਲੇ ਚੱਲਦਾ। ਜਿਹੜਾ ਆਪਣੀ ਦੂਜੀ ਇੰਸਟਾ ਭਾਜੀ ਉਹ ਵੀ ਇਹਦੇ ਕੋਲੇ ਚੱਲਦੀ ਆ। ਫੋਨ ਸੈਪਰੇਟ ਡਰੈਗਨ ਡਾਟ ਕੁਛ ਇਦਾਂ ਕਰਕੇ। ਹਾਂਜੀ ਹਾਂਜੀ ਭਾਜੀ, 2 ਇੰਸਟਾ ਚੱਲਦੀਆਂ ਮੇਰੇ ਕੋਲੇ, ਮਤਲਬ ਕਿ ਇਹਨੇ ਜਿਹੜੀਆਂ ਪਹਿਲਾਂ ਸੀ ਨਾ ਇਹਨਾਂ ਕੋਲੇ ਚੱਲਦੀਆਂ। ਇਹ ਮੈਨੂੰ ਕਹਿੰਦੇ ਕਿ ਤੇਰੇ ਕੋਲ ਚੱਲਦੀਆਂ। ਮੈਂ ਕਿਹਾ ਭਾਜੀ ਮੇਰੇ ਕੋਲੇ ਨਾ ਤਾਂ ਉਹ ਨੰਬਰ, ਨਾ ਕੋਈ ਮੇਰੇ ਕੋਲ ਉਹ ਸਿਮ ਹੈਗੀ, ਨਾ ਮੇਰੇ ਕੋਲ ਫੋਨ ਹੈਗਾ। ਜਦੋਂ ਇਹਨਾਂ ਬਾਹਰ ਜਾਣਾ ਸੀ, ਫੋਨ ਵੀ ਇਹਦੇ ਕੋਲੇ ਸੀ, ਅਮਨਦੀਪ ਕੋਲੇ। ਇਹਨੂੰ 2 ਫੋਨ ਲੈ ਕੇ ਦਿੱਤੇ ਸੀ ਭਾਜੀ ਹਨਾ, ਉਹਦੇ ਵਿੱਚ ਹੀ ਭਾਜੀ ਇੰਸਟਾ ਚੱਲਦੀ ਸੀ। ਇਹ ਬਾਹਰੋਂ ਭਾਜੀ ਮਤਲਬ ਕਿ ਜੋ ਕਰਿਆ ਇਹਨਾਂ ਪਲੈਨਿੰਗ ਦੇ ਹਿਸਾਬ ਨਾਲ ਪਰਚਾ ਕਰਾਇਆ ਮੇਰੇ ਤੇ। ਇਹਨਾਂ ਨੇ ਬਾਹਰੋਂ ਭਾਜੀ ਅਪਲੋਡ ਕਰ ਦਿਆ ਕਰਨੀ ਵੀਡੀਓ, ਇੱਥੇ ਚਲਾ ਦਿਆ ਕਰਨੀ। ਹੁਣ ਭਾਜੀ ਨੰਬਰ ਤਾਂ ਮੇਰਾ ਲੱਗਿਆ, ਪੁਲਿਸ ਤਾਂ ਫਿਰ ਮੇਰੇ ਵੱਲ ਹੀ ਆਉਣੀ ਹੈ ਹਨਾ, ਇਹਦੇ ਵੱਲ ਤਾਂ ਨਹੀਂ ਜਾਣੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਸਿਮ ਵੀ ਵਾਪਸ ਕਰ ਦਿਓ। ਪੰਚਾਇਤ ਦੇ ਵਿੱਚ ਵੀ ਇਹਨੂੰ ਕਿਹਾ ਸੀ ਸਿਮ ਵੀ ਵਾਪਸ ਕਰ ਦਿਓ ਤੁਸੀਂ, ਮੇਰਾ ਫੋਨ ਵੀ ਵਾਪਸ ਕਰ ਦਿਓ। ਇਹਨਾਂ ਭਾਜੀ ਨਹੀਂ, ਇਹਨਾਂ ਨਹੀਂ ਕਰਿਆ ਭਾਜੀ। ਬਿਲਕੁਲ ਬਿਲਕੁਲ। ਹਾਂਜੀ,
ਤੇ ਜਿਸ ਤਰ੍ਹਾਂ ਕਿ ਇਸ ਨੌਜਵਾਨ ਦੀਆਂ ਸਾਰੀ ਵਾਰਤਾਲਾਪ ਸੁਣੀ। ਇਸ ਨੌਜਵਾਨ ਦਾ ਵਿਆਹ ਹੁੰਦਾ 2020 ਦੇ ਵਿੱਚ, ਤੇ ਇਹਦੀ ਜਿਹੜੀ ਨੌਜਵਾਨ ਦੀ ਘਰ ਵਾਲੀ ਹੈ ਅਮਨਦੀਪ ਕੌਰ, ਉਹ ਕੈਨੇਡਾ ਭੇਜਿਆ ਜਾਂਦਾ ਹੈ। 30 ਤੋਂ 32 ਲੱਖ ਰੁਪਏ ਦੇ ਇਹਨਾਂ ਕੋਲੇ ਐਵੀਡੈਂਸ ਮੌਜੂਦ ਨੇ। ਪੰਚਾਇਤਾਂ ਹੁੰਦੀਆਂ ਨੇ, ਕੋਰਟ ਕਚਹਿਰੀ ਥਾਣੇ ਦੇ ਵਿੱਚ ਜਾਇਆ ਜਾਂਦਾ ਆ 6 ਤੋਂ 7 ਵਾਰ, ਜਿਵੇਂ ਕਿ ਇਹ ਹਰਮਨ ਦੱਸ ਰਿਹਾ ਹੈਗਾ ਵੀ ਫੈਸਲੇ ਹੋਏ 3 ਦੇ ਵਿੱਚ ਉਹ ਪਹੁੰਚੇ ਨਹੀਂ। ਪਰ ਕਹਾਣੀ ਹੈ ਜਿਹੜੀ ਉਲਟੀ ਇਸ ਨੌਜਵਾਨ ਤੇ ਪੈ ਗਈ, ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਇਹ ਬੋਲਿਆ ਉਹ ਚੀਜ਼ਾਂ ਬਾਰੇ ਵੀ ਯਾਰ ਮੇਰੇ ਨਾਲ ਧੱਕਾ ਹੋ ਰਿਹਾ ਹੈ, ਤਾਂ ਉਲਟਾ ਇਹਦੇ ਤੇ ਪਰਚਾ ਹੋ ਗਿਆ। ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਦਾ, ਜਿਹੜੇ ਨੌਜਵਾਨਾਂ ਨਾਲ ਇਦਾਂ ਹੁੰਦਾ ਹੈਗਾ ਉਹ ਹੁਣ ਪਲੀਜ਼ ਇੱਕ ਗੱਲ ਦਾ ਖਿਆਲ ਰੱਖਿਆ ਕਰਨ, ਕੋਈ ਵੀ ਇਹੋ ਜਿਹਾ ਸਟੈਪ ਨਾ ਲਓ ਜਿਹੜਾ ਕਾਨੂੰਨ ਤੋਂ ਬਾਹਰ ਹੋਵੇ। ਇਸ ਨੌਜਵਾਨ ਤੋਂ ਵੀ ਚਲੋ ਮੰਨਦੇ ਆ, ਪਰ ਉਸ ਟਾਈਮ ਸਿਚੁਏਸ਼ਨ ਦੇਖੋ ਇਹੀ ਹੁੰਦੀ ਹੈ, ਬੰਦਾ ਇਮੋਸ਼ਨਲ ਹੁੰਦਾ, ਜੇ ਬੰਦਾ ਬੋਲੇ ਨਾ ਤਾਂ ਕਰੇ ਵੀ ਕੀ। ਪਰ ਲੀਗਲ ਤੌਰ ਤੇ ਉਹ ਕਹਾਣੀ ਹੈ ਜਿਹੜੀ ਉਲਟ ਪੈ ਜਾਂਦੀ ਹੈ। ਵਕੀਲ ਤੋਂ ਸਲਾਹ ਲਓ, ਕਿਸੇ ਵਧੀਆ ਮੀਡੀਆ ਵਾਲੇ ਬੰਦੇ ਤੋਂ ਸਲਾਹ ਲਓ ਕਿ ਸਾਡੇ ਨਾਲ ਆਹ ਕੁਝ ਵਾਪਰਿਆ। ਆਪਣਾ ਪੱਖ ਹੈ ਜਿਹੜਾ ਲੀਗਲੀ ਰੱਖੋ, ਜੇ ਮੀਡੀਆ ਦੇ ਵਿੱਚ ਵੀ ਰੱਖਣਾ ਕਿਸੇ ਵਧੀਆ ਮੀਡੀਆ ਪਰਸਨ ਕੋਲੇ ਜਾ ਕੇ ਆਪਣਾ ਪੱਖ ਰੱਖੋ, ਤਾਂ ਕਿ ਕਹਾਣੀ ਉਲਟ ਤੁਹਾਡੀ ਨਾ ਪੈ ਜਾਓ। ਪਰਿਵਾਰ ਦੇ ਹਾਲਾਤ ਮਾੜੇ ਨੇ, ਇਹ ਨਹੀਂ ਹੈਗਾ ਕਿ ਇਹ ਨੌਜਵਾਨ ਝੂਠ ਬੋਲਦਾ, ਇਹਦੇ ਕੋਲੇ ਸਾਰੇ ਪ੍ਰੂਫ ਨੇ ਬਕਾਇਦਾ। ਦਾਜ ਦੇਣ ਤੇ ਪਰਚਾ ਦਿੱਤਾ ਗਿਆ, ਉਹ ਕਹਿੰਦੇ ਇਹ ਝੂਠਾ, ਪੁਲਿਸ ਨਹੀਂ ਦੇਖਦਾ ਵੀ ਝੂਠਾ ਹੀ ਹੋਊਗਾ, ਕਿਉਂਕਿ ਇੱਕ ਤਾਂ 30-40 ਲੱਖ ਪੈਸੇ ਲਾਈ ਬੈਠੀ ਹੈ। ਤੇ ਅੱਜ ਇਸ ਨੌਜਵਾਨ ਦਾ ਹਾਲਾਤ ਇਹ ਨੇ ਵੀ ਕਰਜ਼ਾਈ ਹੋ ਗਿਆ, ਪੈਸੇ ਚੜ ਗਏ, ਕਿੱਲਾ ਵੀ ਵਿਕ ਗਿਆ, ਮਾਂ-ਬਾਪ ਨੇ ਕੰਪੈਨ ਵੀ ਭਾਜੀ ਵਿਕ ਗਈ ਹੈ। ਕੰਪੈਨ ਵੀ ਭਾਜੀ ਸਾਧਨ ਸੀ ਰੋਟੀ ਦਾ, ਉਹ ਵੀ ਵਿਕ ਗਿਆ ਭਾਜੀ। ਇੱਕ ਉਹਦੇ ਸਿਰ ਚਲੋ ਆਈ ਚਲਾਈ ਭਾਜੀ ਚੱਲਦੀ ਸੀ, 1.5-2 ਲੱਖ ਰੁਪਇਆ ਰਲਦਾ ਹੀ ਹੈ ਨਾ ਭਾਜੀ 6 ਮਹੀਨਿਆਂ ਦਾ, ਉਹ ਵੀ ਭਾਜੀ ਵਿਕ ਗਈ। ਹੁਣ ਭਾਜੀ ਜੇ ਹੁਣ ਮੰਨ ਲਓ ਕਿ ਕੋਈ ਕਰਜ਼ਾ ਵੀ ਨਹੀਂ ਭਾਜੀ ਦਿੰਦਾ, ਹੁਣ ਤੇ ਇਹੋ ਜਿਹੇ ਹਾਲਾਤ ਹੋਏ ਪਏ, ਕਿਸੇ ਨੂੰ ਪੁੱਛ ਲੈਣਾ ਕੋਈ 50,000 ਰੁਪਇਆ ਅਗਲੇ ਨੂੰ ਇਹ ਹੈਗਾ ਮੋੜਨੇ ਨਹੀਂ ਅਗਲੇ ਨੂੰ, ਇਹ ਦਿਸਦਾ ਭਾਜੀ ਕਿ ਇਹਦੇ ਅੱਗੇ ਥੱਲੇ ਲੱਗਿਆ ਕਿੱਥੋਂ ਮੋੜੂਗਾ ਭਾਜੀ ਪੈਸੇ ਨਹੀਂ। ਇਹ ਨਹੀਂ ਹੈਗਾ ਕਿ ਕੋਈ ਕੰਮ ਹੀ ਚਲਾ ਲਈਏ ਭਾਜੀ, ਇੰਨਾ ਸਿਸਟਮ ਭਾਜੀ ਖਰਾਬ ਹੋਇਆ। ਇੱਕ ਹਰਮਨ ਦਿਮਾਗੀ ਤੌਰ ਤੇ ਇਹ ਚਲੋ ਮਤਲਬ ਨਾ ਪੈਸੇ ਦਾ ਲੈਣ ਦੇਣ ਹੋ ਗਿਆ, ਦਿਮਾਗ ਤੇ ਵੀ ਪਰੇਸ਼ਾਨੀ ਖੜੀ ਕਰਦੇ ਨੇ, ਵਿਆਹ ਦੀ ਵੀ ਪਰੇਸ਼ਾਨੀ। ਭਾਜੀ ਮੇਰਾ ਸਰੀਰ ਹੀ ਨਾ, ਮੈਨੂੰ ਕਈ ਬੰਦੇ ਦੇਖ ਕੇ ਇਹ ਗੱਲ ਕਹਿਣ ਡੈ ਪਏ ਕਿ ਤੂੰ ਕੁਝ ਖਾਣ ਤੇ ਨਹੀਂ ਡੈ ਪਿਆ, ਭਾਈ ਸਰੀਰ ਸੁੱਕਦਾ ਜਾਂਦਾ ਟੈਨਸ਼ਨ ਦੇ ਨਾਲ, ਨਾ ਰਾਤ ਨੀਂਦ ਆਉਂਦੀ ਆ, ਦਿਮਾਗ ਨੂੰ ਇੱਥੋਂ ਨਾ ਰੈਸਟ ਨਹੀਂ ਮਿਲਦੀ, ਚੱਲੀ ਜਾਂਦਾ ਭਾਈ ਦਿਮਾਗ 'ਚ ਬਸ। ਜੇ ਕਿਸੇ ਨੇ ਆਵਾਜ਼ ਹਾਰਨ, ਚਾਹੇ ਸਾਡੇ ਤਾਇਆ ਜੀ ਉਹਦੇ ਵੱਲ ਵੀ ਮਾਰਦਾ, ਤਬਕਦੇ ਰਹਿੰਦੇ ਆ, ਕੋਈ ਆਣ ਕੇ ਆਵਾਜ਼ ਤਾਂ ਨਹੀਂ ਮਾਰਦਾ ਪਿਆ, ਕਿ ਹਾਰਨ ਤਾਂ ਨਹੀਂ ਮਾਰਦਾ, ਕੋਈ ਪੈਸੇ ਵਾਲਾ ਤੇ ਖੜਾ, ਬਸ ਐਂ ਅੰਦਰ ਵੜ ਕੇ ਭਾਜੀ ਦਿਨ ਕੱਟਣ ਵਾਲੀ ਗੱਲ ਆ। ਬਿਲਕੁਲ ਬਿਲਕੁਲ। ਤੇ ਕੋਈ ਹੋਰ ਗੱਲ ਹਰਮਨ, ਕੋਈ ਇਸ ਕੇਸ ਬਾਰੇ ਕੋਈ ਵੀ ਗੱਲ ਤੇਰੇ ਦਿਲ 'ਚ ਹੋਵੇ ਜੋ ਤੂੰ ਮੀਡੀਆ ਦੇ ਅੱਗੇ ਰੱਖਣਾ ਚਾਹੁੰਦਾ ਹੋਵੇਂ, ਵੀ ਚਲੋ ਇਨਸਾਫ ਦੀ ਤਾਂ ਅਸੀਂ ਵੀ ਕਹਿੰਦੇ ਆ ਵੀ ਐਸਐਸਪੀ ਸਾਹਿਬ ਕੋਲੇ ਤੁਸੀਂ ਹਨਾ ਪੇਸ਼ ਹੋ, ਦਰਖਾਸਤ ਤੁਹਾਡੀ ਗਈ ਹੋਈ ਆ, ਹੋਪਸ ਹੋ ਕੇ ਤੁਹਾਡੇ ਨਾਲ ਵੀ ਇਨਸਾਫ ਹੋਵੇ। ਮੈਂ ਤਾਂ ਭਾਜੀ ਐਸਐਸਪੀ ਸਾਹਿਬ ਨੂੰ, ਸਾਡੇ ਤਰਨਤਾਰਨ ਵਾਲੇ ਨੂੰ ਹੱਥ ਜੋੜ ਕੇ ਕਹਿਣਾ, ਮੈਨੂੰ 2 ਸਾਲ ਹੋ ਚੱਲੇ ਧੱਕੇ ਖਾਂਦਿਆਂ, ਮੈਂ ਤਾਂ ਪੈਰੀ ਹੱਥ ਲਾਉਣ ਵਾਸਤੇ ਵੀ ਤਿਆਰ ਹਾਂ ਐਸਐਸਪੀ ਸਾਹਿਬ ਦੇ, ਚਲੋ ਮੇਰੇ ਨਾਲ ਵੱਡੇ ਆ, ਮੈਨੂੰ ਇਨਸਾਫ ਦੇ ਦੇਣ ਬਸ। ਅਜੇ ਤੱਕ ਇਨਸਾਫ ਨਹੀਂ ਭਾਜੀ ਮਿਲਿਆ ਮੈਨੂੰ। 2 ਸਾਲਾਂ ਦੇ ਵਿੱਚ ਇੱਕ ਵੀ ਵਾਰ ਇਹ ਨਹੀਂ ਗੱਲ ਕਹੀ ਗਈ ਕਿ ਤੇਰਾ ਕੋਈ ਹੱਲ ਕਰਾਂਗੇ। ਮੇਰਾ ਜਿੰਨੇ ਪੈਸੇ ਲੱਗੇ ਮੇਰੇ ਮੋੜ ਆਉਣ ਭਾਜੀ, ਮੈਂ ਬਸ ਕਿ ਇਹ ਗੱਲ ਕਹਿਣਾ ਕਿ ਮੇਰਾ ਖਹਿੜਾ ਛੁੱਟ ਜੇ, ਮੈਂ ਆਪਦੀ ਜ਼ਿੰਦਗੀ ਚਾਹੇ ਮਾੜੀ ਜੀ ਲਾਂ ਚਾਹੇ ਚੰਗੀ ਜੀ ਲਾਂ, ਮੈਂ ਆਪਦਾ ਕੋਈ ਕਰਜ਼ਾ ਹੀ ਲਾ ਲਾਂ, ਕਮ ਸੇ ਕਮ ਇੰਨਾ ਹੀ ਆ ਮੇਰੇ ਲਈ। ਜੀਂਦਿਆਂ ਭਾਜੀ ਸਾਹ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਕਮ ਸੇ ਕਮ ਕੋਈ ਮਰੇ ਨੂੰ ਇਹ ਤਾਂ ਨਾ ਕਹੂਗਾ ਕੰਜਰ ਲੈ ਕੇ ਮਰ ਗਿਆ। ਕਰਜ਼ਾ ਹੀ ਲੈ ਜੇ ਭਾਜੀ, ਮੈਨੂੰ ਇੰਨਾ ਹੀ ਬਹੁਤ ਆ ਕਿ ਮੇਰਾ ਕਰਜ਼ਾ ਲੈ ਜੇ, ਬਸ ਕਰਜ਼ਾ ਨਹੀਂ ਜੀਣ ਦਿੰਦਾ। ਰੋਟੀ ਭਾਜੀ ਮੈਂ 4 ਨਾਲ ਵੀ ਖਾ ਕੇ ਸਾਰਾ ਪਰਿਵਾਰ ਗੁਜ਼ਾਰਾ ਕਰ ਲਾਂਗੇ। ਬਿਲਕੁਲ। ਤੇ ਇਹ ਸੀਗਾ ਇਹ ਪੂਰਾ ਕੇਸ ਹਰਮਨਦੀਪ ਸਿੰਘ ਦਾ। ਇਹ ਤਰਨਤਾਰਨ ਤੋਂ ਨੇਗੇ, ਤੇ ਲੜਕੀ ਦਾ ਜਿਹੜਾ ਪਰਿਵਾਰ ਆ ਫਿਰੋਜ਼ਪੁਰ ਵਾਲੀ ਸਾਈਡ ਤੋਂ। ਤੇ ਅਸੀਂ ਵੀ ਇਹ ਅਪੀਲ ਕਰਦੇ ਹਾਂ ਇਸ ਨੌਜਵਾਨ ਦਾ ਪੂਰਾ ਪੱਖ, ਜਿਹੜੇ ਦਰਸ਼ਕ ਇੱਥੇ ਤੱਕ ਪਹੁੰਚ ਗਏ ਨੇ ਸੁਣਦੇ ਕਿ ਇਹ ਹਾਲਾਤ ਨੇਗੇ ਪੰਜਾਬ ਦੇ ਨੌਜਵਾਨਾਂ ਦੇ, ਮਤਲਬ ਪੈਸੇ ਵੀ ਲਾਉਂਦੇ ਨੇਗੇ ਦਿਲ ਸਾਫ਼ ਰੱਖ ਕੇ। ਇਹਨੇ ਨਹੀਂ ਸੋਚਿਆ ਹੋਣਾ ਕਿ ਇਹਦੇ ਨਾਲ ਇਹ ਵਾਪਰੂਗੀ। ਚਲੋ ਜਿਹੜੀਆਂ ਕਹਿੰਦਾ ਵੀ ਗਲਤੀਆਂ ਹੋਈਆਂ ਉਹ ਤੋਂ, ਉਹ ਇਹਨਾਂ ਨੂੰ ਪਤਾ ਵੀ ਕਿਵੇਂ ਇਹਨਾਂ ਨੇ ਹੈਂਡਲ ਕੀਤੀਆਂ, ਉਸ ਤੋਂ ਬਾਅਦ ਵੀ ਇਹ ਅੱਗੇ ਵਧੇ। ਪਰ ਅੱਜ ਦੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇਗੇ, ਤੇ ਅਸੀਂ ਇਹ ਅਪੀਲ ਵੀ ਕਰਦੇ ਹਾਂ ਕਿ ਇਸ ਨੌਜਵਾਨ ਨਾਲ ਵੀ ਇਨਸਾਫ ਹੈ ਜਿਹੜਾ ਕੀਤਾ ਜਾਵੇ। ਤੇ ਬਾਕੀ ਇਸ ਅੱਜ ਦੀ ਇਸ ਇੰਟਰਵਿਊ ਬਾਰੇ, ਅੱਜ ਦੇ ਇਸ ਨੌਜਵਾਨ ਦੇ ਪੱਖ ਬਾਰੇ ਤੁਹਾਡੇ ਕੀ ਵਿਚਾਰ ਨੇਗੇ, ਕਮੈਂਟ ਸੈਕਸ਼ਨ ਓਪਨ ਹੈ, ਜ਼ਰੂਰ ਦਿਓ। ਤੇ ਅੱਜ ਦੀ ਇਸ ਇੰਟਰਵਿਊ ਦੇ ਵਿੱਚ, ਇਸ ਪੱਖ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।